ਮੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ, ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। 9:11 ਹੋਏ ਨੇ ਅਤੇ 9 June ਹੈ ਵਰਾ 2021 ਦਾ, ਬੁੱਧਵਾਰ ਹੈ। 27 ਜੇਠ, ਨਾਨਕਸ਼ੇ ਸੰਮਤ 553, ਨਿੱਘਾ ਹਾਰਦਿਕ ਸਵਾਗਤ ਹੈ ਜੀ। ਅਹਿਲਨ ਵਸਹਿਲਨ, ਚੱਲਾਂਗੇ ਪੰਜਾਬ ਨੂੰ ਅਤੇ ਗੱਲਾਂ ਕਰਾਂਗੇ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ। ਗੈਂਗਸਟਰ ਜੈਪਾਲ ਭੁੱਲਰ ਕਲਕੱਤੇ ਪੁਲਿਸ ਨੇ ਮਾਰਤਾ ਜਾ ਕੇ, ਸੁਨੇਹਾ ਉਹਨਾਂ ਨੇ ਦਿੱਤਾ ਵੀ ਜੇ ਸਾਡੇ ਵੱਲ ਆਉਂਗੇ ਨਾ ਇਉਂ ਕਰਾਂਗੇ। ਹਾਂ, ਲੋਕਾਂ ਵੱਲ ਕਰੀ ਚੱਲੋ ਜਿਹੜਾ ਕੋਈ ਕਰਨਾ। ਇਸ ਸੁਨੇਹੇ ਦਾ ਖਾਸ ਇੱਕ ਅਸਰ ਪੈਣਾ ਹੁਣ ਬਾਹਰ, ਵੀ ਵਰਦੀ ਵੱਲ ਨਹੀਂ ਝਾਕਣਾ, ਬਾਕੀ ਜਿਹੜਾ ਕੁਛ ਮਰਜ਼ੀ ਕਰੀ ਚੱਲੋ। ਨਾਲ ਹੀ ਅੱਜ ਪੰਜਾਬ ਤੋਂ ਗੱਲਬਾਤ ਹੋਏਗੀ ਜਲੰਧਰ ਤੋਂ ਰਾਜੂ ਚੌਧਰੀ ਜੀ ਨਾਲ, ਅਤੇ ਨਾਲ ਹੀ ਉਸ ਨੂੰ ਇੱਥੇ ਆਪਾਂ ਅੱਗੇ ਤੋਰਾਂਗੇ। ਉਹ ਗੱਲ ਇਹ ਹੈ ਕਿ ਬੱਚਿਆਂ ਨੂੰ ਜਿਨ੍ਹਾਂ ਨੂੰ ਖਾਸ ਤਵੱਜੋ ਦੀ ਜ਼ਰੂਰਤ ਹੈ, ਬੱਚੇ ਜਿਹੜੇ ਸਪੈਸ਼ਲ ਨੀਡਸ ਦੇ ਨਾਲ ਨੇ, ਜਿਨ੍ਹਾਂ ਨੂੰ ਕਈ ਕਮਿਊਨਿਟੀਜ਼ ਦੇ ਵਿੱਚ ਜਿਹੜਾ ਤਿਸਕਾਰ ਦੇ ਨਾਲ ਵੇਖਿਆ ਜਾਂਦਾ ਹੈ, ਉਹਨਾਂ ਨੂੰ ਅਲੱਗ ਅਲੱਗ ਬਿਮਾਰੀ ਹੈ, ਕੋਈ ਵੀ ਕਾਰਨ ਹੋ ਸਕਦਾ, ਬੱਚੇ ਨੂੰ ਆਟਿਜ਼ਮ ਹੋ ਸਕਦਾ ਅਤੇ ਸਰੈਬਰਲ ਹੋ ਸਕਦਾ, ਅਲਕੋਹਲਿਕ ਸਪੈਕਟ੍ਰਮ ਹੋ ਸਕਦੇ ਨੇ, ਹੀਅਰਿੰਗ ਲੋਸ ਹੋ ਸਕਦਾ। ਇਹ ਜਵਾਕ 'ਚ ਕਮੀ ਕੋਈ ਨਹੀਂ ਹੈ, ਪਰ ਕੁਦਰਤ ਦੀਆਂ ਕੋਈ ਚੀਜ਼ਾਂ ਜਿਹਦੇ ਨਾਲ ਉਹ ਫਿਰ ਐਕਟ ਕਰਦੇ ਆ, ਅਤੇ ਉਹਨਾਂ ਨੂੰ ਕਿਵੇਂ ਸਾਂਭਣਾ, ਪੰਜਾਬ ਦੇ ਵਿੱਚੋਂ ਗੱਲ ਤੋਰਾਂਗੇ, ਫਿਰ ਇੱਥੇ ਲੈ ਕੇ ਆਵਾਂਗੇ। 604-204-0600 ਆਉਣੇ ਆ ਨੰਬਰ ਹੈਗਾ, 604-729-1224 ਵਟਸਐਪ ਟੈਕਸਟ ਲਈ ਤੁਹਾਡੇ ਲਈ ਨੰਬਰ ਹੈ। ਲਾਈਵ ਜਾਣਾ 600 AM ਸ਼ੇਰੇ ਪੰਜਾਬ ਰੇਡੀਓ 'ਤੇ, ਅਤੇ ਤੁਸੀਂ ਜਿਹੜਾ ਹੁਣ ਸੁਣ ਵੀ ਸਕਦੇ ਹੋ ਅਤੇ ਫੇਸਬੁੱਕ 'ਤੇ ਤੁਸੀਂ ਲਾਈਵ ਵੇਖ ਸਕਦੇ। ਮੀਆਂ ਨੀ ਕਿੱਕਰਾਂ ਦੇ ਫੁੱਲਾਂ ਦੇ ਮੈਂ ਕੋਕਰੂ ਬਣਾ ਲਵਾਂ, ਤੁੱਕਿਆਂ ਨੂੰ ਧਾਗੇ 'ਚ ਪਰੋ ਕੇ ਨਹੀਂ ਮੈਂ ਗਲ ਵਿੱਚ ਪਾ ਲਵਾਂ। ਅੰਮੀਏ ਨੀ ਕਿੱਕਰਾਂ ਦੇ ਫੁੱਲਾਂ ਦੇ ਮੈਂ ਕੋਕਰੂ ਬਣਾ ਲਵਾਂ, ਤੁੱਕਿਆਂ ਨੂੰ ਧਾਗੇ 'ਚ ਪਰੋ ਕੇ ਨਹੀਂ ਮੈਂ ਗਲ ਵਿੱਚ ਪਾ ਲਵਾਂ। ਸਫੈਦੇ ਦੇ ਮੈਂ ਕੱਚੇ ਕੱਚੇ ਸੱਕ ਨੂੰ ਉਤਾਰ ਕੇ ਨਹੀਂ ਮੈਂ ਫੇ ਚੁੰਨੀ ਦੀਆਂ ਲੜਾਂ ਨੂੰ ਸ਼ਿੰਗਾਰ ਕੇ ਨਹੀਂ ਮੈਂ ਗੁੱਤਾਂ ਵਿੱਚ ਸਖੀ ਤੋਂ ਗੰਦਾ ਲਵਾਂ। ਅੰਮੀਏ ਨਹੀਂ ਕਿੱਕਰਾਂ ਦੇ ਫੁੱਲਾਂ ਨੂੰ ਮੈਂ ਕੋਕਰੂ ਬਣਾ ਲਵਾਂ। ਉਹਨਾਂ ਤੂੰ ਰੁੱਤਾਂ ਦਾ ਖਿਆਲ ਰੱਖ ਲਈ, ਜਦੋਂ ਬਾਂਸ ਨੂੰ ਲੱਗਦੇ ਨੇ ਫੁੱਲ ਅੰਮੀਏ, ਸੂਫ ਦੀ ਸੁੱਥਣ 'ਤੇ ਡੋਰੇ ਮੈਂ ਲਗਾ ਲੂੰ, ਰੱਖੀ ਚੇਤੇ ਵਿੱਚ ਨਾ ਜਾਮੀ ਭੁੱਲ ਅੰਮੀਏ, ਅਤੇ ਨਾਲ ਸਿਲਕ ਦਾ ਸੂਟ ਵੀ ਸਵਾ ਲਵਾਂ। ਅੰਮੀਏ ਨੀ ਕਿੱਕਰਾਂ ਦੇ ਫੁੱਲਾਂ ਦੇ ਮੈਂ ਕੋਕਰੂ ਬਣਾ ਲਵਾਂ। ਲੋਗੜੀ ਦੇ ਫੁੱਲਾਂ ਨੂੰ ਮੈਂ ਗੁੱਟ 'ਤੇ ਸਜਾ ਲੂੰਗੀ, ਲਾਚੀਆਂ ਨੂੰ ਕੁੱਟ ਕੇ ਮੈਂ ਅਤਰ ਬਣਾ ਲੂੰਗੀ, ਲੈ ਕੇ ਪੰਜੀਆਂ ਦਾ ਲੌਂਗ ਨੀ ਮੈਂ ਕੋਕੇ 'ਚ ਜੜਾ ਲਵਾਂ। ਅੰਮੀਏ ਨੀ ਕਿੱਕਰਾਂ ਦੇ ਫੁੱਲਾਂ ਦੇ ਮੈਂ ਕੋਕਰੂ ਬਣਾ ਲਵਾਂ। ਅੰਮੀਏ ਨੀ ਕਿੱਕਰਾਂ ਦੇ ਫੁੱਲਾਂ ਦੇ ਮੈਂ ਕੋਕਰੂ ਬਣਾ ਲਵਾਂ। ਪਰਮ ਨਿਮਾਣਾ ਨਵਾਂ ਮੁੰਡਾ ਲਿਖਦਾ, ਅਤੇ ਰੋਮਨ ਨੇ ਲੱਭਿਆ, ਕਹਿੰਦੇ ਆਹ ਵੀ ਮੁੰਡਾ ਸੁਣਾਉਣਾ। ਸਰ ਨਵਕਿਰਨ ਸਿੰਘ ਜੀ ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸ਼ੇਰੇ ਪੰਜਾਬ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ, ਪੰਜਾਬ ਪੁਲਿਸ ਨੇ ਫਿਰ ਜਦ ਹੱਡਾਂ ਨੂੰ ਸੇਕ ਲੱਗਿਆ, ਦੱਸਤਾ ਨਾ ਵੀ ਕਿਵੇਂ ਗੈਂਗਸਟਰ ਕਿੱਥੇ ਰਹਿੰਦੇ ਆ ਅਤੇ ਕਿੱਥੇ ਜਾ ਕੇ ਜੈਪਾਲ ਭੁੱਲਰ ਦਾ ਐਨਕਾਊਂਟਰ ਹੋਇਆ। ਵੀ ਆਮ ਲੋਕਾਂ ਦੇ ਤੁਸੀਂ ਵੱਲ ਕੱਢ ਦਿਓ, ਸਾਨੂੰ ਕੋਈ ਡਰ ਨਹੀਂ, ਸਾਡੇ ਵੱਲ ਨਾ ਝਾਕਿਓ, ਦੇਖੋ ਕਿਵੇਂ ਐਕਟਿਵ ਹੋਈ ਅਤੇ 15 ਦਿਨਾਂ ਦੇ ਵਿੱਚ ਜਿਹੜਾ 20 ਵਰ੍ਹਿਆਂ ਤੋਂ ਮੁੰਡਾ ਪੰਜਾਬ ਦੇ ਵਿੱਚ ਇੱਧਰ ਉੱਧਰ ਅਤੇ ਸੈਂਕੜੇ 'ਚ ਕੇਸ ਨੇ, ਕੋਲੇ ਫਿਰਦਾ ਸੀ ਅਤੇ ਭੱਜਦਾ ਸੀ ਕਦੇ ਕਿਤੋਂ ਕਦੇ ਕਿਤੋਂ, ਅਖੀਰ ਉਸਨੂੰ ਮਾਰ ਕੱਤਿਆ। ਕੀ ਖਬਰ ਹੈ ਜੀ ਜੈਪਾਲ ਭੁੱਲਰ ਦੀ? ਜੀ ਜੀ ਗਿੱਲ ਸਾਹਿਬ, ਦੇਖੋ ਜਿਹੜਾ ਇਹ ਮਸਲਾ ਗਾ ਵਾਕਈ ਇਸੇ ਤਰੀਕੇ ਨਾਲ ਹੋਇਆ ਕਿ 15 ਮਈ ਨੂੰ ਜਗਰਾਓਂ ਦੇ ਵਿਖੇ CIA ਸਟਾਫ 'ਚ ਕੰਮ ਕਰਦੇ 2 ASI ਭਗਵਾਨ ਸਿੰਘ ਤੇ ASI ਬਲਵਿੰਦਰਜੀਤ ਸਿੰਘ, ਉਹਦੀ ਕਤਲ ਹੋ ਗਿਆ ਸੀ। ਔਰ ਉਸ ਕਤਲ ਦੇ ਵਿੱਚ ਪੁਲਿਸ ਨੇ 4-5 ਜਣਿਆਂ ਦਾ ਮੁੱਖ ਤੌਰ ਦੇ ਉੱਤੇ ਨਾਂ ਗਾ ਜਿਹੜਾ ਉਹ ਸਾਹਮਣੇ ਲਿਆਂਦਾ ਸੀ, ਜਿਹਦੇ 'ਚ ਜੈਪਾਲ ਸਿੰਘ ਭੁੱਲਰ ਤੇ ਜਸਪ੍ਰੀਤ ਸਿੰਘ ਮੁੱਖ ਰੂਪ ਦੇ ਵਿੱਚ ਸੀਗੇ। ਜੈਪਾਲ ਭੁੱਲਰ ਨੂੰ ਮੇਨਲੀ ਟ੍ਰੇਸ ਕੀਤਾ ਗਿਆ ਸੀ ਕਿਉਂਕਿ ਜੈਪਾਲ ਭੁੱਲਰ ਏ ਕੈਟਾਗਰੀ ਦਾ ਗੈਂਗਸਟਰ ਦੱਸਿਆ ਜਾਂਦਾ। ਔਰ ਜੈਪਾਲ ਭੁੱਲਰ ਦੇ ਉੱਤੇ ਹੋਰ ਵੀ ਬਹੁਤ ਸਾਰੇ ਕੇਸ ਨੇ, ਨਸ਼ਾ ਤਸਕਰੀ ਸਮੇਤ ਕਤਲ, ਲੁੱਟ ਖੋ ਤੇ ਹੋਰ ਅਨੇਕਾਂ ਕੇਸ ਨੇ। ਖੁਦ ਇੱਕ ਪੁਲਿਸ ਅਫਸਰ ਦਾ ਮੁੰਡਾ ਗਾ ਜੈਪਾਲ ਭੁੱਲਰ। ਔਰ ਗਿੱਲ ਸਾਹਿਬ, ਹੁਣ ਤੱਕ ਵਾਕਈ ਇਸ ਮਸਲੇ ਦੇ ਵਿੱਚ, ਕਿਉਂਕਿ ਇਹਦੇ 'ਚ ਕੋਈ ਗੱਲ ਹੁਣ ਲੁਕੀ ਛੁਪੀ ਹੈ ਹੀ ਨਹੀਂ ਕਿ ਗੈਂਗਸਟਰ ਪੈਦਾ ਕਿਵੇਂ ਹੁੰਦੇ ਨੇ,
ਇਹ ਇੱਕ ਗੱਠਜੋੜ ਹੈ, ਪੁਲਿਸ ਸਿਆਸੀ ਗੁੰਡਾ ਗੱਠਜੋੜ, ਤਿੰਨ ਤਰ੍ਹਾਂ ਦਾ ਗੱਠਜੋੜ ਹੈ ਜਿਹਦੇ ਚ ਪੁਲਿਸ ਤੇ ਸਿਆਸਤਦਾਨ ਨੇ ਜਿਹੜੇ ਪੰਜਾਬ ਦੇ ਅੱਲੜ ਉਮਰ ਦੇ ਨੌਜਵਾਨਾਂ ਨੂੰ ਵਰਤਦੇ ਨੇ, ਉਹਨਾਂ ਨੂੰ ਵਰਗਲਾ ਕੇ ਕ੍ਰਾਈਮ ਵਾਲੇ ਪਾਸੇ ਲਿਆਉਂਦੇ ਨੇ, ਔਰ ਉਸ ਤੋਂ ਬਾਅਦ ਜਦੋਂ ਹੱਥਾਂ ਚੋਂ ਨਿਕਲਦੇ ਨੇ ਫਿਰ ਉਹਨਾਂ ਨੂੰ ਨਾਮੀ ਗੈਂਗਸਟਰ ਲਾਣਦੇ ਨੇ, ਉਹਨਾਂ ਦੇ ਨਾਂ ਦੇ ਉੱਤੇ ਨਾਮ ਲਾਣੇ ਜਾਂਦੇ ਨੇ। ਕਿੰਨੇ ਗੱਲਾਂ ਨੇ ਜਿਹਦੇ ਵਿੱਚ ਵੱਖ ਵੱਖ ਸਿਆਸਤਦਾਨਾਂ ਨੇ ਪਹਿਲਾਂ ਆਪਦੇ ਪੋਸਟਰ ਲਵਾਉਣ ਦੇ ਲਈ ਵਰਤੇ, ਉਸ ਤੋਂ ਬਾਅਦ ਬੂਥ ਕੈਪਚਰਿੰਗ ਲਈ, ਉਸ ਤੋਂ ਬਾਅਦ ਨਜਾਇਜ਼ ਕੰਮ ਕਰਾਉਣ ਦੇ ਲਈ, ਔਰ ਉਸ ਤੋਂ ਬਾਅਦ ਉਹਨਾਂ ਨੂੰ ਗੈਂਗਸਟਰ ਬਣਾਤਾ, ਉਹਨਾਂ ਦੇ ਨਾਂ ਤੇ ਫਿਲਮਾਂ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਉਸ ਪਾਸੇ ਪ੍ਰੇਰਿਤ ਵੀ ਕਰਤਾ ਵੀ ਆਹ ਰਾਹ ਤੁਰੋ। ਤਾਂ ਹੁਣ ਜਿਹੜਾ ਇਹ ਮਸਲਾ ਹੈਗਾ ਜਗਰਾਉਂ ਦੇ ਵਿੱਚ, ਦੇਖੋ ਦੋ ਪੁਲਿਸ ਅਫਸਰਾਂ ਦੀ ਮੌਤ ਹੁੰਦੀ ਆ, ਔਰ ਇਹ ਮਸਲਾ ਇਹ ਬਣਦਾ ਕਿ ਪੁਲਿਸ, ਕਿਉਂਕਿ ਗਿੱਲ ਸਾਹਿਬ ਇੱਕ ਮਸਲਾ ਇਹ ਵੀ ਆ, ਮਸਲੇ ਦੀ ਜਾਂਚ ਹੋਣੀ ਚਾਹੀਦੀ ਸੀ, ਪੁਲਿਸ ਅਫਸਰ ਉੱਥੇ ਕੀ ਕਰਨ ਗਏ, ਔਰ ਜੇ ਮੁਕਾਬਲਾ ਹੁੰਦਾ ਹੈ ਤਾਂ ਪੁਲਿਸ ਮੁਲਾਜ਼ਮਾਂ ਦੀ ਹੀ ਮੌਤ ਕਿਉਂ ਹੁੰਦੀ ਹੈ, ਗੈਂਗਸਟਰਾਂ ਵਾਲੇ ਪਾਸੇ ਕੋਈ ਕਿਉਂ ਨਹੀਂ ਮਰਦਾ, ਤੇ ਕੀ ਮਸਲਾ ਚੱਲਦਾ ਸੀਗਾ, ਕੀ ਉਹ ਕੋਈ ਆਪਸ ਵਿੱਚ ਗੱਲਬਾਤ ਕਰਨ ਗਏ ਸੀ ਜਾਂ ਕਿਉਂ ਸੀ, ਕਿਉਂਕਿ ਇਹਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ। ਹੁਣ ਉੱਥੋਂ ਗੱਲ ਸ਼ੁਰੂ ਹੁੰਦੀ ਹੈ ਕਿ ਜੇ ਤਾਂ ਉਹ ਜਿਉਂਦੇ ਫੜੇ ਜਾਣ ਫਿਰ ਤਾਂ ਮਸਲਾ ਸਾਹਮਣੇ ਆ ਜਾਣਾ ਸੀ ਕਿ ਭਾਈ ਆਹ ਗੱਲਬਾਤ ਹੈ। ਹੁਣ ਉਹਨਾਂ ਦਾ ਐਨਕਾਊਂਟਰ ਹੋ ਗਿਆ, ਉਹ ਮਾਰੇ ਗਏ, ਤਾਂ ਸਾਰੇ ਮਸਲਾ ਗਾ ਜਿਹੜਾ ਉਹ ਚੁੱਪ ਚੁਪੀਤਿਆਂ ਪੰਜਾਬ ਪੁਲਿਸ ਨੇ ਬੜੇ ਸੌਖੇ ਢੰਗ ਦੇ ਨਾਲ ਲਮੇੜ ਲਿਆ। ਹੁਣ ਪਤਾ ਇਹ ਲੱਗਿਆ ਗਾ ਕਿ ਕੋਲਕਾਤਾ ਦੇ ਵਿੱਚ ਇਹ ਲੁਕੇ ਹੋਏ ਦੱਸੇ ਜਾਂਦੇ ਨੇ, ਔਰ ਉੱਥੇ ਪੰਜਾਬ ਦੀ ਪੁਲਿਸ ਪਹੁੰਚੀ, ਔਰ ਅੱਜ ਦੁਪਹਿਰੇ 3:30 ਦੇ ਕਰੀਬ ਬੰਗਾਲ ਪੁਲਿਸ ਦੀ ਟੀਮ ਦੇ ਨਾਲ ਰਲ ਕੇ ਕਲਕੱਤਾ ਦੇ ਨਿਊ ਟਾਊਨ ਇਲਾਕੇ ਦੇ ਵਿੱਚ ਜੈਪਾਲ ਭੁੱਲਰ ਤੇ ਜਸਪ੍ਰੀਤ ਸਿੰਘ ਕਹਿੰਦੇ ਮੌਜੂਦ ਸੀਗੇ, ਔਰ ਉੱਥੇ ਮੁਕਾਬਲਾ ਹੋਇਆ, ਜਿਸ ਮੁਕਾਬਲੇ ਦੇ ਵਿੱਚ ਇਹਨਾਂ ਦੀ ਮੌਤ ਆ ਜਿਹੜੀ ਉਹ ਹੋ ਗਈ, ਔਰ ਦੱਸਿਆ ਜਾਂਦਾ ਬੰਗਾਲ ਪੁਲਿਸ ਦਾ ਇੱਕ ਇੰਸਪੈਕਟਰ ਫੱਟੜ ਵੀ ਹੋਇਆ। ਹੁਣ ਦੇਖੋ ਮੈਨੂੰ ਤਾਂ ਸਵਾਲ ਆ ਗਿੱਲ ਸਾਹਿਬ ਕਿ ਇਸ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ, ਇਸ ਪੁਲਿਸ ਮੁਕਾਬਲੇ ਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਕੀ ਇਹ ਪੁਲਿਸ ਮੁਕਾਬਲਾ ਸੱਚਾ ਹੈ। ਪਿਛਲੇ ਦਿਨਾਂ 'ਚ ਯੂਪੀ ਦਾ ਇੱਕ ਗੈਂਗਸਟਰ MLA ਵੀ ਆ, ਹਾਲਾਂਕਿ ਉਹ ਇਸ ਵਕਤ ਉਹ ਇਹੀ ਉਹਦਾ ਪਰਿਵਾਰ ਕਹਿੰਦਾ ਸੀ ਵੀ ਇਹਨੂੰ ਭਾਈ ਜਦੋਂ ਇੱਥੋਂ ਲਿਜਾਣਗੇ ਰਸਤੇ 'ਚ ਮਾਰ ਸਕਦੇ ਨੇ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਮੁਕਾਬਲਾ ਹੋਇਆ ਸੀ ਪਿਛਲੇ ਦਿਨਾਂ ਦੇ ਵਿੱਚ, ਔਰ ਉਸ ਤੋਂ ਬਾਅਦ ਜਿਹੜਾ ਗੈਂਗਸਟਰ ਸੀਗਾ ਉਹਨੇ ਆਪਣੇ ਆਪ ਨੂੰ CCTV ਫੁਟੇਜ ਦੇ ਵਿੱਚ ਜਾ ਕੇ ਇੱਕ ਮੰਦਿਰ ਦੇ ਸਾਹਮਣੇ ਪੇਸ਼ ਕੀਤਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਭਾਈ ਆਹ ਦੇਖੋ ਫੜਿਆ ਗਿਆ, ਔਰ ਉਸ ਤੋਂ ਬਾਅਦ ਵੀ ਉਹਦਾ ਮੁਕਾਬਲਾ ਗਾ ਜਿਹੜਾ ਬਣਾਇਆ ਗਿਆ, ਉਹਦੇ 'ਤੇ ਬਹੁਤ ਸਾਰੇ ਸਵਾਲ ਉੱਠੇ। ਹੁਣ ਇਹਦੇ 'ਤੇ ਵੀ ਸਵਾਲ ਉੱਠਣੇ ਸੁਭਾਵਕ ਨੇ, ਬਹੁਤ ਸਾਰੇ ਲੋਕਾਂ ਨੂੰ ਗਿੱਲ ਸਾਹਿਬ ਲੱਗਦਾ ਹੁੰਦਾ ਇੱਕ ਵਾਰ ਰੇਪ ਹੋਇਆ, ਰੇਪ ਤੋਂ ਬਾਅਦ ਦੋਸ਼ੀਆਂ ਨੂੰ ਗੋਲੀਆਂ ਮਾਰ ਦਿੱਤੀਆਂ, ਬਹੁਤ ਸਾਰੇ ਚੌਂਕਾਂ 'ਚ ਚੁਰਾਹਿਆਂ 'ਚ ਲੱਡੂ ਵੰਡੇ ਗਏ। ਹਾਲਾਂਕਿ ਉਦੋਂ ਵੀ ਸਵਾਲ ਉਠਾਉਣੇ ਬਣਦੇ ਸੀ ਕਿ ਅਦਾਲਤਾਂ ਦਾ ਕੰਮ ਹੈ ਸਜ਼ਾ ਦੇਣਾ, ਪੁਲਿਸ ਦਾ ਕੰਮ ਨਹੀਂ ਹੈ। ਜਦੋਂ ਪੁਲਿਸ ਨੂੰ ਤੁਸੀਂ ਇਹ ਰਾਈਟ ਦਿਓਗੇ ਕਿ ਕਿਸੇ ਨੂੰ ਗੋਲੀ ਮਾਰ ਦੇ, ਹੁਣ ਇਸ ਮਸਲੇ ਦੇ ਵਿੱਚ ਵੀ ਬਹੁਤ ਸਾਰੇ ਲੋਕ ਕਹਿ ਸਕਦੇ ਨੇ ਵੀ ਪੁਲਿਸ ਨੇ ਦੇਖੋ ਜੀ ਉਹ ਗੈਂਗਸਟਰਾਂ ਨੇ ਦੋ ਪੁਲਿਸ ਮੁਲਾਜ਼ਮਾਂ ਦੀ ਹੱਤਿਆ ਕੀਤੀ ਸੀਗੀ ਔਰ ਪੁਲਿਸ ਨੇ ਉਹਨਾਂ ਨੂੰ ਐਨਕਾਊਂਟਰ 'ਚ ਮਾਰਤਾ, ਇਸ ਲਈ ਬੜਾ ਵਧੀਆ ਕੰਮ ਕੀਤਾ। ਲੇਕਿਨ ਸਵਾਲ ਇਹ ਹੈ ਕਿ ਪੁਲਿਸ ਦੇ ਉੱਤੇ ਸਵਾਲ ਖੜੇ ਹੋਣੇ ਚਾਹੀਦੇ ਨੇ, ਇਹ ਜੈਪਾਲ ਭੁੱਲਰ ਨੂੰ ਅੱਜ ਤੱਕ ਕਿਉਂ ਨਹੀਂ ਫੜਿਆ ਗਿਆ। ਦੂਸਰਾ ਇਹ ਕਿ ਇਹ ਪੁਲਿਸ ਨੂੰ ਕਿਹਨੇ ਹੱਕ ਦਿੱਤਾ ਵੀ ਪੁਲਿਸ ਗੋਲੀਆਂ ਮਾਰ ਦੇ, ਔਰ ਜਦੋਂ ਮੁਕਾਬਲਾ ਹੁੰਦਾ ਉਦੋਂ ਵੀ ਪੁਲਿਸ ਨੂੰ ਇਹ ਇੰਸਟਰਕਸ਼ਨ ਹੁੰਦੀ ਹੈ ਕਿ ਗੋਡੇ 'ਚ ਤੋਂ ਥੱਲੇ ਗੋਲੀ ਮਾਰਨੀ ਹੈ, ਔਰ ਗੈਂਗਸਟਰ ਹੀ ਕਿਉਂ ਮਰੇ। ਦੂਸਰਾ ਇਹ ਕਿ ਉਹ ਤਾਂ ਲੁੱਕ ਛੁੱਪ ਕੇ ਫਿਰਦੇ ਸੀਗੇ, ਔਰ ਉਹ ਕਿਵੇਂ ਦੂਜੇ ਸੂਬੇ 'ਚ ਜਾ ਕੇ ਐਡਾ ਵੱਡਾ ਜਿਹੜਾ ਮਤਲਬ ਅੰਜਾਮ ਦੇਣਗੇ ਘਟਨਾ ਨੂੰ, ਤੋ ਇਹਦੇ 'ਤੇ ਬਹੁਤ ਸਾਰੇ ਸਵਾਲ ਉੱਠਣੇ ਸੁਭਾਵਕ ਨੇ ਗਿੱਲ ਸਾਹਿਬ, ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ। ਪੰਜਾਬ ਪੁਲਿਸ ਨੂੰ ਜਿਹੜੇ ਮੁਕਾਬਲੇ ਨਕਲੀ ਕਰਨੇ ਬਹੁਤ ਆਉਂਦੇ ਆ, ਉਹਨਾਂ ਨੂੰ ਪਤਾ ਹੈ ਵੀ ਸਾਡੇ ਝਰੀਟ ਨਹੀਂ ਆਉਂਦੀ, ਦੂਜੇ ਬੰਨੇ 47 ਪਈਆਂ 57 ਪਈ ਹੈ, ਡਰਮ ਵਾਲੀਆਂ ਪਈਆਂ, ਸਾਡੇ ਨਹੀਂ ਫੁੱਲ ਦੀ ਲੱਗੀ। ਡੇਰਾ ਮੁਖੀ ਦੀਆਂ ਮੁਸ਼ਕਲਾਂ ਵੀ ਜਦੇ ਵਧੀਆਂ ਜਦ ਸਰਕਾਰ ਨੂੰ ਹਰਿਆਣੇ 'ਚ ਲੱਗ ਗਿਆ ਵੀ ਇਹਦੇ ਵੱਡੇ ਵੱਡੇ ਬੋਰਡ ਲੱਗਣ ਲੱਗ ਗਏ ਅਤੇ ਇਹ ਪਾਰਟੀ ਬਣਾਈ ਖੜਾ, ਸਾਨੂੰ ਵਕਤ ਪਾਓ, ਨਹੀਂ ਉਹਨੂੰ ਵੱਧਦਾ ਫੁੱਲਦਾ ਸਿਰਸੇ ਦੇ ਵਿੱਚ ਸਾਰੇ ਉਹਨਾਂ ਦੇ ਸਾਹਮਣੇ ਹੀ ਸੀ, ਕੋਈ ਨਹੀਂ। ਹੁਣ ਜਿਹੜੀ ਪੂਰੀ ਦਿੱਲੀ ਦੇ 5-star ਇਸ ਹਸਪੀਟਲ ਦੇ ਵਿੱਚ, ਹਸਪਤਾਲ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ, ਮੀਟਿੰਗਾਂ ਹੋਣਗੀਆਂ, ਸਾਰਾ ਕੁਝ ਤੈਅ ਹੋ ਰਿਹਾ, ਅਤੇ ਛਤਰਪਤੀ ਪੱਤਰਕਾਰ ਦੇ ਮੁੰਡੇ ਨੇ ਰੌਲਾ ਪਾ ਲਿਆ ਵੀ ਇਹ ਕੀ ਕਰਨ ਲੱਗੇ ਹੋ ਤੁਸੀਂ, ਕੀ ਖਬਰ ਹੈ ਜੀ ਇਹ? ਜੀ ਜੀ ਗੱਲ ਸਾਹਿਬ, ਵਾਕਈ ਇਹ ਮਸਲਾ ਵੀ ਇਸੇ ਰੂਪ ਦਾ ਗਾ ਕਿ ਸਿਆਸਤ ਪਹਿਲਾਂ ਬਾਬੇ ਪੈਦਾ ਕਰਦੀ ਆ, ਬਾਬੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਬਾਕਸਿਆਂ ਦੇ ਵਿੱਚ ਪਾਉਂਦੇ ਨੇ, ਔਰ ਉਸ ਤੋਂ ਬਾਅਦ ਸਰਕਾਰਾਂ ਨੂੰ ਹਮਾਇਤ ਦਿੰਦੇ ਨੇ, ਸਰਕਾਰਾਂ ਬਣਾਉਂਦੇ ਨੇ, ਤੇ ਆਪਸ ਦੇ ਵਿੱਚ ਇਹਨਾਂ ਦਾ ਵੀ ਗੱਠਜੋੜ ਇੱਕ ਬੜਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਹੈਗਾ। ਤੇ ਇਹ ਜਿਹੜੀ ਹੁਣ ਭਾਜਪਾ ਦੀ ਸਰਕਾਰ ਹੈ ਇਹਨੂੰ ਤਾਂ ਮਤਲਬ ਹੈ ਹੀ ਇਸ ਰੂਪ ਦੀ ਵੀ ਜੋਗੀ ਬਾਬੇ ਰਾਮਦੇਵ ਵਰਗੇ ਤੇ ਹੋਰ ਬੜੇ ਮਤਲਬ ਇਹਨਾਂ ਨੇ ਤਾਂ ਮੂਹਰੇ ਲਿਆਂਦੇ, ਔਰ ਕਈਆਂ ਨੂੰ ਤਾਂ ਕੈਬਨਿਟ ਮੰਤਰੀ ਦਾ ਰੈਂਕ ਵੀ ਦਿੱਤਾ। ਸੋ ਹੁਣ ਜਿਹੜਾ ਗੁਰਮੀਤ ਰਾਮ ਰਹੀਮ ਆ, ਕੋਰੋਨਾ ਰਿਪੋਰਟ ਆ ਜਿਹੜੀ ਉਹਦੀ ਉਹ ਨੈਗੇਟਿਵ ਆ ਚੁੱਕੀ ਆ, ਔਰ ਉਹਨੂੰ ਜੇਲ੍ਹ ਭੇਜਣਾ ਚਾਹੀਦਾ, ਜੇਲ੍ਹ ਦੇ ਵਿੱਚ ਵੀ ਹੋਸਪਿਟਲ ਹੁੰਦਾ, ਉੱਥੇ ਉਹਦਾ ਟ੍ਰੀਟਮੈਂਟ ਹੋ ਸਕਦਾ, ਉਹਨੂੰ ਕਿਉਂ ਇੱਕ BAP ਹਸਪਤਾਲ ਦੇ ਵਿੱਚ ਰੱਖਿਆ ਹੋਇਆ, ਇਹਨੂੰ ਲੈ ਕੇ ਸਵਾਲ ਉੱਠ ਰਹੇ ਨੇ।
और मरहूम पत्रकार रामचंद्र छत्रपति उहदे पुत्र अंशुल छत्रपति ने पंजाब ते हरियाणा हाई कोर्ट के चीफ जस्टिस साहब नूं एक पत्र लिखा। पत्र लिख के उन्हें कहा कि डेरा मुखी गुरमीत राम रहीम की बीमारी की मोनिटरिंग की जाए। ये ही उन्हें मंग की आ कि जिहड़ा उहदा इलाज हो रहा उहदी सीसीटीवी फुटेज लई जाए। और अंशुल छत्रपति ने इल्जाम लाया कि डेरा मुखी नूं बीमारी के बहाने रायतां दित्तियां जा रही ने। वह कहिंदा हनीप्रीत नूं डेरा मुखी की अटेंडेंट बनाउण दा की मसला है और क्यों बनाया गया सीगा। उन्हें हरियाणा सरकार ते हस्पताल प्रशासन के उत्ते बहुत सारे सवाल खड़े किए ने। अंशुल छत्रपति ने कहा कि डेरा मुखी कदे मां की बीमारी का बहाना ला के बाहर आ जांदा, कदे आप की बीमारी का बहाना ला के बाहर आ जांदा। वह कहिंदा असल दे विच इहनूं पैरोल दित्ती जा रही है, आने वाले समय के विच इहनूं लंबी छुट्टी का एक माहौल आ, एक आधार आ जिहड़ा उह तैयार किया जा रहा है। तो उन्हें चिट्ठी लिखी है गिल साहब, वाकई इहदे उत्ते जिहड़ा चीफ जस्टिस साहब नूं स्टैंड लेना चाहिए। लगता है कि सरकार ते पुलिस आ जिहड़ी ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਖੇਡ ਖੇਡਣ ਜਾ ਰਹੀ ਆ ਜੀ। ਅੱਛਾ, ਤੋਮਰ ਕਹਿੰਦਾ, ਤੋਮਰ ਵੀ ਨਹੀਂ ਕੁਛ ਆਫ ਦਾ ਰੈਕਰਡ, ਕੱਲ੍ਹ ਮੈਂ ਇੱਕ ਬੀਜੇਪੀ ਦੇ ਨੇਤਾ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦਾ ਯਾਰ ਬਈ ਮੋਦੀ ਉਹਨੀ ਸਭ ਕੁਛ ਮੰਨਣ ਨੂੰ ਤਿਆਰ ਨੇ, ਵੀ ਬਾਹਰਲੀ ਜੇਲ ਦਿਓ ਰੱਖ ਦਿਓ ਅਤੇ ਵਿੱਚ ਜਿਹੜਾ ਕੋਈ ਮਰਜ਼ੀ ਬਦਲ ਦਿਓ, ਅਤੇ ਤਿੰਨ ਚਾਰ ਵਾਰ ਵਾਅਦੇ ਕਰਕੇ ਯੂਨੀਅਨ ਲੀਡਰ ਨਹੀਂ ਪਹੁੰਚੇ, ਖਾਸ ਤੌਰ 'ਤੇ ਰਾਜੇਵਾਲ ਵੱਲ ਉਂਗਲ ਉਹ ਕਰਦਾ ਸੀ। ਚਲੋ ਇਹਦੇ ਤੱਥ ਕੋਈ ਨਹੀਂ ਹੈ, ਕੋਈ ਕਾਰਨ ਵੀ ਹੋ ਸਕਦਾ। ਤੋਮਰ ਕਹਿੰਦਾ ਅਸੀਂ ਸਭ ਕੁਝ ਮੰਨਣ ਨੂੰ ਤਿਆਰ ਹਾਂ ਕਾਨੂੰਨਾਂ ਤੋਂ ਬਿਨਾਂ, ਗੱਲ ਨੇੜੇ ਲੱਗੂਗੀ, ਹੁਣ ਵੋਟਾਂ ਨੇੜੇ ਆ ਰਹੀਆਂ ਨੇ, ਭਾਜਪਾ ਨੇ ਪੰਜਾਬ ਦਾ ਦੇ ਵਿੱਚ ਮੂੰਹ ਮੱਥਾ ਸਮਾਰਨਾ, MLA'ਆਂ ਦੇ ਨਾਂ ਲੈਣੇ ਨੇ। MLA ਕਹਿੰਦੇ ਅਸੀਂ MLA ਤੁਸੀਂ ਕਹਿੰਦੇ ਹੋ, ਅਸੀਂ ਪਿੰਡ 'ਚ ਬਣਨ ਜੋਗੇ ਨਹੀਂ, ਸ਼ਹਿਰਾਂ 'ਚ ਤਾਂ ਫਿਰ ਲਾਂਗੇ ਦੁਕਾਨਾਂ 'ਤੇ, ਪਿੰਡ 'ਚ ਨਹੀਂ ਅਸੀਂ ਪੰਗਾ ਲੈ ਸਕਦੇ। ਅਤੇ BJP ਦੇ ਨੇਤਾ ਬੋਲਣ ਲੱਗ ਗਏ ਅਗੇਂਸਟ। ਸੋ ਤੁਹਾਨੂੰ ਲੱਗਦਾ ਕਿਤੇ ਤੋਮਰ ਦਾ ਕਹਿਣਾ ਕਿਸੇ ਪਾਸੇ ਨੂੰ ਗੱਲ ਲੱਗੇਗੀ? ਜੀ ਜੀ ਗਿੱਲ ਸਾਹਿਬ, ਦੇਖੋ ਕਿਸਾਨ ਆਗੂਆਂ ਨੇ ਆਪ ਚਿੱਠੀ ਲਿਖੀ, 9 ਮੈਂਬਰੀ ਇੱਕ ਚਿੱਠੀ ਲਿਖੀ ਉਹਨਾਂ ਨੇ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਗੱਲਬਾਤ ਕਰਨੀ ਚਾਹੀਦੀ। ਉਹਨਾਂ ਨੇ ਨਹੋਰਾ ਵੀ ਮਾਰਿਆ ਵੀ ਦੁਨੀਆਂ ਦੀ ਸਭ ਤੋਂ ਵੱਡੀ ਜਮਹੂਰੀਅਤ ਦੇ ਤੁਸੀਂ ਮੁਖੀ ਹੋ ਮੋਦੀ ਸਾਹਿਬ, ਔਰ ਕਿਸਾਨਾਂ ਦੀ ਤੁਸੀਂ ਗੱਲ ਨਹੀਂ ਸੁਣ ਰਹੇ, ਕਿਸਾਨਾਂ ਨਾਲ ਤੁਸੀਂ ਗੱਲਬਾਤ ਨਹੀਂ ਕਰ ਰਹੇ। ਉਸ ਤੋਂ ਬਾਅਦ ਚੌਂ ਪਾਸਿਓਂ ਆਵਾਜ਼ ਵੀ ਉੱਠਣ ਲੱਗੀ ਕਿ ਸਰਕਾਰ ਗੱਲਬਾਤ ਕਿਉਂ ਨਹੀਂ ਕਰ ਰਹੀ। ਇਸੇ ਦਰਮਿਆਨ ਗਿੱਲ ਸਾਹਿਬ ਅੱਜ ਦੋ ਬਿਆਨ ਨੇ ਜਿਹੜੇ ਉਹ ਆਏ, ਇੱਕ ਤਾਂ ਖੇਤੀਬਾੜੀ ਮੰਤਰੀ ਦਾ ਬੜਾ ਟੇਢਾ ਜਿਹਾ ਬਿਆਨ ਆਇਆ। ਉਹ ਕਹਿੰਦਾ ਗੱਲਬਾਤ ਲਈ ਅਸੀਂ ਤਿਆਰ ਹਾਂ, ਅਸੀਂ ਤੁਹਾਨੂੰ ਔਫਰ ਦਿੱਤੀ ਹੋਈ ਹੈ ਤੇ ਤੁਸੀਂ ਆ ਕੇ ਸਾਨੂੰ ਕੋਈ ਮਸੌਦਾ ਲੈ ਕੇ ਆਓ, ਤੁਸੀਂ ਸਾਨੂੰ ਦੱਸੋ, ਅਸੀਂ ਗੱਲਬਾਤ ਲਈ ਤਿਆਰ ਹਾਂ। ਤੇ ਨਾਲ ਦੀ ਨਾਲ ਜਿਹੜੀ ਖੇਤੀਬਾੜੀ ਮਾਮਲਿਆਂ ਬਾਰੇ ਕਮੇਟੀ ਚੱਲਦੀ ਹੈ, ਨੀਤੀ ਆਯੋਗ ਆ ਜਿਹੜਾ, ਉਹਦੇ ਖੇਤੀਬਾੜੀ ਮੈਂਬਰ ਨੇ ਡਾਕਟਰ ਰਮੇਸ਼ ਚੰਦ, ਉਹਨੇ ਵਿਵਾਦਿਤ ਬਿਆਨ ਦਿੱਤਾ। ਉਹ ਕਹਿੰਦਾ ਸਰਕਾਰ ਉਦੋਂ ਹੀ ਗੱਲਬਾਤ ਤੁਹਾਡੇ ਨਾਲ ਸ਼ੁਰੂ ਕਰੂ ਜੇ ਪ੍ਰਦਰਸ਼ਨਕਾਰੀ ਜਿਹੜੇ ਕਿਸਾਨ ਨੇ ਉਹ 3 ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਬਜਾਏ ਸਿਰਫ ਕਮੀਆਂ ਦੀ ਗੱਲ ਕਰਨ। ਔਰ ਰਮੇਸ਼ ਚੰਦ ਜੋ ਸਰਕਾਰ ਦਾ ਸਲਾਹਕਾਰ ਦੀ ਭੂਮਿਕਾ ਨਿਭਾ ਰਿਹਾ ਹੈ, ਔਰ 22 ਜਨਵਰੀ 2021 ਤੱਕ ਸਰਕਾਰ ਤੇ ਕਿਸਾਨਾਂ ਦੇ ਦਰਮਿਆਨ ਜਿਹੜੀਆਂ 11 ਮੀਟਿੰਗਾਂ ਹੋਈਆਂ ਨੇ ਉਹਦੇ ਬਾਰੇ ਵੀ ਬੜੀ ਮਤਲਬ ਡੂੰਘਾਈ ਦੇ ਨਾਲ ਉਹਨੂੰ ਸਾਰਾ ਕੁਛ ਪਤਾ ਹੈ। ਜੇ ਉਹ ਇਹ ਬਿਆਨ ਦੇ ਰਿਹਾ, ਜਿਹੜੀ ਗੱਲ ਉਹ ਕਹਿ ਰਿਹਾ ਉਹ ਸਰਕਾਰ ਦਾ ਬੰਦਾ ਗਾ ਔਰ ਸਰਕਾਰੀ ਗੱਲ ਕਰ ਰਿਹਾ ਹੈਗਾ, ਤਾਂ ਸਰਕਾਰ ਦੀ ਮਨਸ਼ਾ ਸਾਫ਼ ਹੁੰਦੀ ਹੈ ਇਹਦੇ ਤੋਂ। ਇਹਦੇ ਤੋਂ ਲੱਗਦਾ ਗਾ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ, ਉਹ ਅਸਲ ਦੇ ਵਿੱਚ ਇਸ ਬਿੱਲ ਨੂੰ ਆਪਣੀ ਇੱਕ ਈਗੋ ਦਾ ਹਉਮੇ ਦਾ ਇੱਕ ਮਸੌਦਾ ਬਣਾਈ ਬੈਠੀ ਹੈ। ਉਹਨਾਂ ਨੂੰ ਇਹ ਲੱਗਦਾ ਗਾ ਜਿਹੜੀ ਗੱਲ ਗਿੱਲ ਸਾਹਿਬ ਤੁਸੀਂ ਕਹੀ ਆ ਕਿ ਇਹਦੇ 'ਚ ਅਸੀਂ ਸੋਧਾਂ ਸਾਰੀਆਂ ਕਰ ਦਾਂਗੇ, 99% ਕਰ ਦਾਂਗੇ, ਪਰ ਵਾਪਸ ਨਹੀਂ ਲੈਂਦੇ। ਸੋ ਹਉਮੇ ਈਗੋ ਸਰਕਾਰ ਨੂੰ ਛੱਡਣੀ ਚਾਹੀਦੀ ਆ, ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਆ। ਦੂਜੇ ਬੰਨੇ ਅੱਜ 72 ਰੁਪਏ ਪ੍ਰਤੀ ਕੁਇੰਟਲ ਮਗਰ ਜਿਹੜਾ ਉਹ ਝੋਨੇ ਦੇ ਭਾਅ ਦੇ ਉੱਤੇ ਵਾਧਾ ਦੇ ਦਿੱਤਾ ਗਾ, ਤਾਂ ਇਹ ਜਿਹੜਾ 72 ਰੁਪਏ ਤਾਂ ਬਹੁਤ ਥੋੜਾ ਹੈ। ਇਹ ਤਾਂ ਕਿਸਾਨਾਂ ਦੀ ਆਮਦਨ 2022 ਤੱਕ ਦੁੱਗਣੀ ਕਰਨ ਦੀ ਗੱਲ ਕਰਦੇ ਸੀ, 2022 ਤਾਂ ਆ ਗਿਆ ਲਓ, ਔਰ ਦੁੱਗਣੀ ਕਿਵੇਂ ਹੋਊਗੀ 72 ਰੁਪਏ ਦੇ ਨਾਲ? ਉਹ ਤੋਂ ਬਾਅਦ ਤਾਂ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵੱਧ ਗਈਆਂ, ਜਿੰਨਾ ਪੈਟਰੋਲ ਇੱਕ ਮੋਟਰਸਾਈਕਲ ਦੇ ਖੇਤ ਦੇ ਗੇੜਿਆਂ 'ਚ ਮੱਚਣਾ 72 ਰੁਪਈਆਂ ਨਾਲ, ਤਾਂ ਉਹ ਨਹੀਂ ਪੂਰਾ ਹੋਣਾ ਪ੍ਰਤੀ ਕੁਇੰਟਲ ਦੇ ਵਾਧੇ ਨਾਲ। ਸੋ ਇਹ ਸਰਕਾਰ ਕਿਤੇ ਨਾ ਕਿਤੇ ਅਸਲ ਦੇ ਵਿੱਚ ਟਾਈਮ ਟਪਾਉਣਾ ਚਾਹੁੰਦੀ ਹੈ ਗਿੱਲ ਸਾਹਿਬ, ਇਉਂ ਲੱਗਦਾ ਹੈਗਾ, ਡੰਗ ਟਪਾਈ ਕਰ ਰਹੀ ਹੈ ਵੀ ਅੰਦੋਲਨ ਲੰਬ ਜੂ, ਇਹਨੂੰ ਲੰਬਾ ਚਮਕਾ ਲਓ, ਅੱਜ ਦਾ ਦਿਨ ਲੰਘ ਗਿਆ, ਕੱਲ੍ਹ ਨੂੰ ਦੇਖਾਂਗੇ। ਇਹ ਸਰਕਾਰਾਂ ਦੇ ਕੰਮ ਇੱਦਾਂ ਦੇ ਥੋੜ੍ਹੀ ਹੁੰਦੇ ਨੇ, 6 ਮਹੀਨੇ ਅੰਦੋਲਨ ਇਸ ਤਰੀਕੇ ਦੇ ਨਾਲ ਲੰਘੇ ਜੀ। ਬੰਬੇ ਹਾਈ ਕੋਰਟ ਦੇ ਵਿੱਚ MP ਬਣਨ ਵਾਲੀ ਨਵਨੀਤ ਕੌਰ ਰਾਣਾ ਦੇ ਜਾਲੀ ਸਰਟੀਫਿਕੇਟ ਦਾ ਨਾ ਜਾਤੀ ਸਰਟੀਫਿਕੇਟ ਹੈ, ਉਹਦਾ ਕੀ ਰੌਲਾ ਜੀ? ਜੀ ਜੀ ਗੱਲ ਸਾਹਿਬ, ਵਾਕਈ ਜਾਤੀ ਸਰਟੀਫਿਕੇਟ ਇਹਨੇ ਜਾਲੀ ਤਿਆਰ ਕੀਤਾ ਬੰਬੇ ਹਾਈ ਕੋਰਟ ਦੇ ਅਨੁਸਾਰ। ਅਮਰਾਵਤੀ ਤੋਂ ਇਹ ਆਜ਼ਾਦ ਜਿੱਤੀ ਹੈ ਨਵਨੀਤ ਕੌਰ ਰਾਣਾ। ਇਹ ਗੱਲ ਸਾਹਿਬ ਅਸਲ ਵਿੱਚ ਹੈਗੀ ਹੈ ਪੰਜਾਬੀ ਕੁੜੀ, ਇਹ ਫਿਲਮਾਂ 'ਚ ਸੀਗੀ, ਪੰਜਾਬੀ ਕਈ ਫਿਲਮਾਂ ਦੇ ਵਿੱਚ, ਉਸ ਤੋਂ ਬਾਅਦ ਇਹ ਤਾਮਿਲ ਫਿਲਮਾਂ ਦੇ ਵਿੱਚ ਚਲੀ ਗਈ, ਔਰ ਉਸ ਤੋਂ ਬਾਅਦ ਇਹ ਸਾਊਥ ਦੀਆਂ ਜਿਹੜੀਆਂ ਫਿਲਮਾਂ ਦੇ ਵਿੱਚ ਉਹਦੀ ਹੀਰੋਇਨ ਬਣ ਗਈ। ਫਿਰ ਇਹ ਉੱਥੋਂ ਇਹਦਾ ਕਾਫੀ ਵੱਡਾ ਨਾਂ ਬਣਿਆ, ਔਰ ਉਸ ਤੋਂ ਬਾਅਦ ਇਹਦਾ ਮੈਰਿਜ ਹੋਈ ਇੱਕ MLA ਦੇ ਨਾਲ, ਉਹਦਾ ਨਾਂ ਰਾਣਾ ਗਾ, ਜਿਸ ਤੋਂ ਬਾਅਦ ਨਵਨੀਤ ਕੌਰ ਰਾਣਾ ਬਣੀ। ਨਵਨੀਤ ਕੌਰ ਰਾਣਾ
आजाद उम्मीदवार के तौर चोन लड़ी और जित गई और जिथों इन्हें चोन लड़ी वह सीट थी रिजर्व एस सी कैटागरी के लिए और इन्हें मतलब जोड़ा सर्टिफिकेट लाया वह सर्टिफिकेट एस सी कैटागरी का लाया और अदालत के मसला चलिया गया। अदालत ने तहकीकात करके बंबे हाई कोर्ट ने कहा गा कि राणा का जोड़ा सर्टिफिकेट है और रद्द किया जाता छे हफ्तों के सर्टिफिकेट जमा कराया जाए 2 लाख का जुर्माना भरन का हुक्म दिता है। अदालत ने अपने हुक्म के कहा कि नवनीत कौर राणा ने यह सर्टिफिकेट झूठे कागजात दिखा के पास कराया। दूजे बने नवनीत कौर ने कहा वो कहती मैं भारत की नागरिक हाँ और अदालत के फैसले का सत्कार कर दी हाँ सुप्रीम कोर्ट जाऊंगी मैं उम्मीद है वो कहती मैं उतों इंसाफ आ गया जोड़ा वो मिलेगा। अमरावती सीट तो 2019 की इलैक्शन के आजाद एम पी जीती सी पुंजे कांग्रेस की जी हमायत हासिल थी जिस करके मैंबर पार्लीमेंट है जी बनी। सो नवनीत कौर राणा उन्हां 8 औरतों के जिहड़ियां महाराष्ट्र के एम पी बनिया सीगियां और इहदा ब्याह गा जिहड़ा वो राणा दे नाल होया सी शेमा दरिया ते लड़ गया पेचा ये पंजाबी फिल्मां सी जिहदे विच इह काफ़ी फेमस हुई सी। जी गिल साहब आखिरी खबर 30 सैकंड च सुनायो जी। सिट दे कोल प्रकाश सिंह बादल उन्हां दे प्रिंसीपल सकत्तर ते निजी सहायक कौन कौन सी जिन्हां दी पुछगिछ हुई है जी। जी जी गिल साहब वड्डी खबर है जी ये कि प्रकाश सिंह बादल दे दफ्तर तक जिहड़ी स्पैशल इन्वेस्टिगेशन टीम आ वो पहुंच गई आ। प्रकाश सिंह बादल जदों मुख्यमंत्री सी उदों उन्हां दे प्रिंसीपल सैकटरी सीगे गगनदीप सिंह बराड़ निजी सकत्तर सीगे उन्हां दे गुरचरण सिंह इन्हां दोनों तो पुछगिछ की है स्पैशल इन्वेस्टिगेशन टीम ने। सबका पार्लीमानी सकत्तर मनतार बराड़ तो फरीदकोट डिवीजन के सबका कमिश्नर बी के मीना इन्हां सारिया तो पुछ पड़ताल की आ। सो सब तो वड्डी गल है कि प्रकाश सिंह बादल दे उस समय के जिहड़े प्रिंसीपल सकत्तर ते निजी सहायक तो जिहड़ी पुछगिछ है वह की गई है। दफ्तर तक जा पहुंची स्पैशल इन्वेस्टिगेशन टीम जे कांग्रेस के विधायकों ने कांग्रेस के मंत्रियों ने इदा ही प्रैशर बनाई रखा कांग्रेस की केंद्रीय लीडरशिप से तो मैं लगता दफ्तर तो गाह भी स्पैशल इन्वेस्टिगेशन टीम पैर पुट सकती है। जी गिल साहब धन्यवाद जी। कल सवेरे गलबात फिर होएगी 9:15 बजे। थैंक यू शुक्रिया जी गिल साहब तुहाडा ते सारे स्रोतियां का बहुत बहुत धन्यवाद जी। सर नवकिरण सिंह पत्ती गलबात कर रहे थे पंजाब 104-204-0600 ते पहली गलबात दे बारे तुसीं कोई गलबात कदे भी करनी होवे प्लीज़ मैं बेनती करदा है कि नवकिरण सिंह पत्ती उन्हां दी कोई खबर दे बारे तुसीं गल करनी होवे खबरां तो बाद जदे शामिल होया करो। जिहड़ा एफ बी आई ने ना आस्ट्रेलिया दी पुलिस दे नाल रल के प्रोजेक्ट जिहड़ा आयरन हॉर्स जिहड़ा इहदियां गल्लां बड़ियां हो रही हैं ते नवीं जानकारी होर उभर के सामने आ रही है। होया की सी कि ब्लैक मार्केट दे विच्चों इनक्रिप्टड फोन खरीद के जिहड़े ब्लैक मार्केट डार्क वैब ते विकदे है वह खरीद के उन्हां दे विच अपना एक ऐप जिहड़ा एनम उसका नाम सी वह सैट करके ते बस अपराधी कहिंदे वी सब तो वधिया जिहड़ा इह बहुत सिक्योर्ड ते इनक्रिप्टड जिहड़ा यह ऐप है बस फिर आउण लगियां फोटोआं ते जिहदे विच शिपमेंट किवें जाणी आ हशीश कित्थे जाणी आ कोकीन कित्थे जाणी आ 800 जणे फड़ ले हुण तक जिहदे विच साउथ अमेरिका तो लैके मिडल ईस्ट तक ते एशिया तक इहदे विच 27 यूरोपियन यूनियन दीआं कंट्रीज़ सी ते आस्ट्रेलिया सी ते अमेरिका सी। एफ बी आई ने यह इनक्रिप्टड प्लेटफॉर्म जिहड़ा बनाया 2008 च गल होई जां आस्ट्रेलिया एफ बी आई नाल मिली आस्ट्रेलिया पुलिस ते एफ बी आई 2018 च 3 वरे लाए ते हर एक जिहड़ा इहदा अपराधी सी अंडरवर्ल्ड दा एनम नूं जिहड़ा कम्यूनीकेशन लई कहण लिया वे सब तो वधिया है ते 17 दे करीब टोटल कंट्रीज़ ये ने जिथों अपराधी 22 टन सुखा 8 टन कोकेन 2 टन मैथामफेटामीन एमफेटामीन 250 हथियार 55 कारा लग्जरी व्हीकल 48 मिलियन कैश ते क्रिप्टो करंसी दे विच मतलब लक्के तोड़ता 9000 ला एनफोर्समेंट दे अफीसर्स जिहड़े 3 साल हो गए 27 मिलियन मैसेजेस नूं उन्हां ने 3 करोड़ पौने 3 करोड़ दे करीब सुनेहे जिहड़े ऐप दे राहीं पिछले 18 महीने चो आए जिहड़े वट्सएप ते टैक्सट मैसेज वांगू 45 भाषावां दे विच गल करदे सी ते
ਜਿਹੜਾ ਜਿਹਦੇ ਵਿੱਚ ਫੋਟੋਆਂ ਨੇ ਸੈਂਕੜੇ ਟਨ ਕੋਕੀਨ ਦੀਆਂ ਜਿਹੜੀਆਂ ਬਹੁਤ ਪਹੁੰਚ ਗਈਆਂ, ਇਹ ਤਾਂ ਸਿਰੇ 'ਤੇ ਆ ਕੇ ਫੜੇ ਨੇ, ਪਤਾ ਨਹੀਂ ਕਿੰਨੀਆਂ ਕਿੰਨੀਆਂ ਪਹੁੰਚੀਆਂ। ਪਹਿਲਾਂ ਜਾਣ ਦਿੰਦੇ ਨੇ ਸ਼ਿਪਮੈਂਟ ਫਰੂਟਾਂ ਦੇ ਵਿੱਚ, ਅਤੇ ਹਜ਼ਾਰਾਂ ਹੀ ਕਿਲੋ ਕੋਕੀਨ ਆ ਜਿਹੜੀ ਉਹ ਖਾਣੇ ਵਾਲੇ ਡੱਬਿਆਂ ਦੇ ਵਿੱਚ, ਅਤੇ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੇ 4.25 ਟਨ ਡਰੱਗ, 100 ਦੇ ਕਰੀਬ ਹਥਿਆਰ, 35 ਮਿਲੀਅਨ ਕੈਸ਼, ਅਤੇ ਪਰਿਵਾਰਾਂ ਨੂੰ ਮਾਰਨ ਦੀ ਬਣਿਆ ਬਣਾਇਆ ਇੱਕ 5 ਜਣਿਆਂ ਦਾ ਪਰਿਵਾਰ ਕੈਫੇ 'ਚ ਮਾਰਨਾ, ਅਤੇ ਬੱਚਤ ਰਹਿ ਗਈ ਬਈ ਜ਼ਿਆਦਾ ਕੋਕੀਨ ਅਤੇ ਹਾਈ ਜਿਹੜੇ ਹਾਈ ਜਿਹੜੀਆਂ ਜ਼ਿਆਦਾ ਨਸ਼ੇ ਵਾਲੀਆਂ ਚੀਜ਼ਾਂ ਉੱਧਰ ਨੂੰ ਘੁੰਮਦੇ ਰਹਿੰਦੇ ਆ, ਫੀਮ ਵੱਲ ਨੂੰ ਨਹੀਂ ਆਏ, ਨਹੀਂ ਤਾਂ ਟਨ ਸਰੀ 'ਚ ਵੀ ਆਈ ਹੈ। ਫੋਟੋਆਂ ਫਾਟੋਆਂ ਕੀ ਪਤਾ ਗਾਹਾਂ ਕੋਈ ਗੱਲ ਨਿਕਲੇ ਆਵੇ, ਪਰ ਅੱਜ ਤੱਕ ਤਾਂ ਹਲੇ ਨਿਕਲੇ ਨਹੀਂ। 800 ਜਣੇ ਅੱਜ ਤੱਕ ਤਾਂ ਹਲੇ ਦੱਸਿਆ ਵੀ ਨਹੀਂ ਪੁਲਿਸ ਨੇ, ਦੱਸੇਗੀ, ਪਤਾ ਨਹੀਂ ਕਦ ਵਈ ਕਿਹੜੇ ਬੰਦੇ ਫੜੇ ਆ, ਕਿਹਦਾ ਸਮਾਨ ਆਇਆ, ਕਿਹੜੀ ਜਗ੍ਹਾ ਆਇਆ। ਅਤੇ ਸੋ ਇਹ ਜਿਹੜੀ ਮਤਲਬ ਬਹੁਤ ਵੱਡੀ ਇਹ ਇੱਕ ਜਿਹੜਾ ਬਲੋ ਹੈ ਅੰਡਰਵਰਲਡ ਦੇ ਲਈ, ਅਤੇ ਕਾਰਨ ਇਸਦਾ ਜਿਹੜਾ ਇਹੀ ਹੈ ਵੀ ਦੁਨੀਆ ਦੇ ਵਿੱਚ ਇਹ ਜਿਹੜੀਆਂ ਬਾਹਰਲੇ ਦੇਸ਼ਾਂ ਦੀਆਂ ਫੋਰਸਿਸ ਨੇ, ਜਿਹੜੀਆਂ FBI ਵਰਗੀ ਜਿਹੜੀ ਔਰਗਨਾਈਜੇਸ਼ਨ ਹੈ, ਅਤੇ ਕਿੰਨਾ ਕੰਮ ਕਰਨਾ ਪੈਂਦਾ, ਕਿੰਨਾ ਸਬਰ ਰੱਖਣਾ ਪੈਂਦਾ, ਕੀ ਕੁਛ ਵੇਖਦੇ ਰਹੇ ਉਹ, ਅਤੇ ਅਖੀਰ ਉਹਨਾਂ ਨੇ ਇਹ ਇੱਕ ਦਿਨੇ ਹੀ ਇਕੱਠੀ ਰੇਡ ਕੀਤੀ। ਤੁਸੀਂ ਦੇਖੋ ਇਹ ਭਰਮ ਜਿਹੜਾ ਅੰਡਰਵਰਲਡ ਵਾਲਿਆਂ ਦਾ ਵੀ ਇਨਕ੍ਰਿਪਟਡ ਜੀ, ਇਹ ਜੀ ਖੁੱਲ੍ਹਦੀ ਨਹੀਂ, ਇਹ ਯੂਟਿਊਬ ਦੇ ਮੈਸੇਜ ਨਹੀਂ, ਅਤੇ ਜੇ ਅਤੇ ਬੋ, ਉਹ ਹੁਣ ਦੂਰ ਦੀਆਂ ਗੱਲਾਂ ਰਹਿ ਗਈਆਂ, ਪਰ ਹਲੇ ਵੀ ਡਾਰਕ ਵੈਬ ਵਰਗੀ ਵੈਬਸਾਈਟ 'ਤੇ ਸਾਰਾ ਕੁਝ ਵਿਕ ਰਿਹਾ, ਗੰਜ ਤੋਂ ਲੈ ਕੇ ਅਤੇ ਉਹਦੇ ਜਾ ਕੇ ਉਹਦੇ ਪਤਾ ਹੀ ਨਹੀਂ ਕਿੰਨੀਆਂ ਲੇਅਰਸ ਨੇ, 25-30 ਲੇਅਰਸ ਦੇ ਰਾਹੀਂ ਜਾ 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 ਜਿੱਥੇ ਬੰਦਾ ਪਹੁੰਚਦਾ, ਅਤੇ ਫਿਰ ਉਹਦਾ ਉਹ ਉੱਥੇ ਉਹਨੂੰ ਜਾ ਕੇ ਜਿਹੜਾ ਐਕਸੈਸ ਕਰਦਾ। ਸਭ ਤੋਂ ਵੱਡੀ ਗੱਲ ਜਿਹੜੀ ਕ੍ਰਿਪਟੋ ਕਰੰਸੀ ਆ, ਬਿਟਕੋਇਨ ਅਤੇ ਜੇ ਬੋ, ਹੁਣ ਗੱਲ ਇਹ ਆ ਬਈ ਕੁਛ ਵੀ ਮੂਵ ਨਹੀਂ ਹੋਣਾ, ਮੂਵ ਨਹੀਂ ਹੋਣਾ ਕੁਛ, ਹੁਣ ਤਾਂ ਬਿਟਕੋਇਨ ਹੈ ਇੱਕ ਤੁਹਾਡੇ ਬਟੂਏ 'ਚ ਆ ਗਿਆ, ਜਿਹੜਾ ਡਿਜੀਟਲ ਹੀ ਹੈ, ਬਸ ਇੱਕ ਲਿਖਿਆ ਹੀ ਹੋਇਆ ਇੱਕ ਬਿਟਕੋਇਨ ਤੇਰਾ, ਅਤੇ ਉਹਦਾ ਅੱਜ 25,000 ਆ, 30,000 ਆ, 28,000 ਆ, 20,000 ਆ, ਜਿੰਨਾ ਵੀ ਮੁੱਲ ਹੈ, ਅਤੇ ਉਰਦੂ ਹੀ ਲੱਗੇ ਹੋਏ ਨੇ ਉਹ, 2 ਨੰਬਰ ਦਾ ਪੈਸਾ ਘੱਟ ਜਾਵੇ ਵੱਧ ਜਾਵੇ, ਉਹਦੇ ਹੁਣ ਕਾਰਡ ਬਣਨ ਲੱਗ ਗਏ, ਉਹਦੇ ਵੀਜ਼ੇ ਕਾਰਡ ਬਣਨ ਲੱਗ ਗਏ, ਉਹਦੀਆਂ ਮਸ਼ੀਨਾਂ ਬਣਨ ਲੱਗ ਗਈਆਂ, ਉਹਦੇ ਤੋਂ ATM ਟਾਈਪ ਮਨੀ ਨਿਕਲਣ ਲੱਗ ਗਈ, ਅਤੇ ਉਹਨੂੰ ਕਿੱਥੇ ਫੜਨਗੇ, ਅਤੇ ਕਿਵੇਂ ਸਾਰੇ ਦੁਨੀਆ ਦੇ ਸਾਹਮਣੇ, ਔਰ ਇਸ ਨੂੰ ਜੇ ਕਹੀਏ ਵੀ ਸਰਕਾਰਾਂ ਬੰਦ ਕਰ ਦੇਣਗੀਆਂ, ਸਰਕਾਰਾਂ ਦੇ ਕੰਟਰੋਲ 'ਚ ਕੁਛ ਨਹੀਂ, ਹਾਂ ਕੋਈ ਦਿਨ ਆ ਜੂ ਇਸ ਨੂੰ ਅਡੋਪਟ ਜ਼ਰੂਰ ਕਰ ਲੈਣਗੀਆਂ। ਜੇ ਦੇਖਿਆ ਜਾਵੇ ਆਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਤੁਹਾਡੇ ਸਾਹਮਣੇ, ਅਤੇ ਕੈਨੇਡਾ ਵਰਗੇ ਦੇਸ਼ ਦੇ ਵਿੱਚ ਸੁੱਖਾ ਲੀਗਲ, ਮੈਰਾਵਾਨਾ ਲੀਗਲ, ਅਤੇ ਤੁਸੀਂ ਵੇਖਿਓ ਕਿਸੇ ਪਾਰਕ 'ਚ ਸਰੀ ਦੇ ਵਿੱਚ ਜਾ ਕੇ ਬਾਹਰਲੇ ਬੰਨੇ ਜਿਹੜੀਆਂ ਕਾਰਾਂ ਲੱਗੀਆਂ ਹੁੰਦੀਆਂ ਨੇ ਆਪਣੇ ਯੰਗਸਟਰ, 70-80% ਆਪਣੇ ਮੁੰਡੇ ਹੁੰਦੇ ਨੇ, ਜਿੱਥੇ ਕਾਰਾਂ 5-7 ਨਿਊ ਸਾਈਨ ਵਾਲੀਆਂ ਖੜ੍ਹੀਆਂ, ਕੋਲਬਰੁੱਕ 'ਤੇ ਹੱਥ ਨੇ ਜਾ ਕੇ ਦੇਖ ਲਿਓ, ਅਤੇ ਹੋਰ ਪਾਰਕਾਂ 'ਚ ਵੇਖ ਲਿਓ, ਅਤੇ ਉਹ ਜਦ ਤੁਹਾਡੇ ਸਾਹਮਣੇ ਸ਼ਰਿਆਂ ਪੀਂਦੇ ਆ, ਉਸ ਸਮੇਂ ਉਹ ਸਿਗਰਟ ਨੂੰ ਮੁੱਠੀ ਜਿਹੀ 'ਚ ਤਾਂ ਲੈ ਲੈਂਦੇ, ਸ਼ਰਮ ਮੰਨਦੇ ਆ ਤੁਹਾਡਾ ਚਿਹਰਾ ਮੋਹਰਾ ਵੇਖ ਕੇ, ਪਰ ਬਰੋਲੇ ਜਿਹੜੇ ਉੱਡਦੇ ਆ, ਅਤੇ ਦੁੱਖ ਦੀ ਕਹਾਣੀ ਸਭ ਤੋਂ ਵੱਡੀ ਇਹ ਆ, ਉਹ ਇਹਨੂੰ ਨਸ਼ਾ ਨਹੀਂ ਮੰਨ ਰਿਹਾ, ਐਡਿਕਸ਼ਨ ਦੀ ਮਾਂ ਹੈ ਇਹ ਨਸ਼ਾ, ਇਹ ਆ ਜਿਹੜਾ ਇਹਦੇ ਜਦ ਤੁਸੀਂ ਇੱਥੋਂ ਖੜਨਾ ਨਹੀਂ, ਠੀਕ ਹੈ ਦਵਾਈ ਦੇ ਤੌਰ 'ਤੇ ਇਸ ਨੂੰ ਭੰਗ ਨੂੰ ਵਰਤਿਆ ਜਾਂਦਾ ਦਰਦਾਂ ਵਾਲੇ, ਅਤੇ ਬਹੁਤ ਜਿਹੜੇ ਨੇ ਇਸ ਤੋਂ ਮੁਕਤ ਹੁੰਦੇ ਨੇ, ਜਿੱਥੋਂ ਸ਼ੁਰੂ ਹੋਇਆ ਮੈਡੀਸਨਲ ਦੇ ਤੌਰ 'ਤੇ ਹੀ ਸ਼ੁਰੂ ਹੋਈ ਗੱਲ ਹੈ, ਅਤੇ ਪ੍ਰਧਾਨ ਮੰਤਰੀ ਹੋਣੀ ਮਤਲਬ ਉਹ ਕਹਿੰਦੇ ਮੈਂ ਤਾਂ ਇਹ ਬਹੁਤ ਪਸੰਦੀਦਾ ਨੌਜਵਾਨੀ 'ਚ ਮੈਂ ਵੀ ਛਕਦਾ ਰਿਹਾ, ਸੂਟਾਂ ਲਾਉਂਦਾ ਰਿਹਾ, ਅਤੇ ਹੁਣ ਕਿਹੜਾ ਕੁਛ ਲਿਖਤ ਪੜ੍ਹਤਾ ਵੀ ਹੁਣ ਨਹੀਂ ਲੱਗਦਾ, ਹੁਣ ਤਾਂ ਵੱਧ ਪ੍ਰੈਸ਼ਰ ਹੋਏਗਾ, ਕਿਹੜਾ ਕਿਸੇ ਨੂੰ ਕਿਉਂ, ਹੁਣ ਤਾਂ ਨਾਲੇ ਉਈਓ ਲੀਗਲ ਹੋ ਗਿਆ, ਹੁਣ ਤਾਂ ਇਸ਼ੂ ਹੀ ਕੋਈ ਨਹੀਂ। ਸੋ ਇਹ ਕਿਹੜਾ ਕਦੇ ਹੋਇਆ ਸੀ ਬਈ ਕਦੇ ਲੀਗਲ ਹੋਏਗਾ, ਅਤੇ ਹੁਣ ਅਤੇ ਇਸ ਤੋਂ ਬਾਅਦ ਬਲੈਕ ਮਾਰਕੀਟ ਤਾਂ ਰੁਕੀ ਨਹੀਂ, ਲੜਾਈ ਓਕਣੇ ਚੱਲ ਰਹੀ ਹੈ ਬਾਹਰ, ਬੱਚੇ ਜਿਹੜੇ ਨੇ ਨੌਜਵਾਨ ਜਿਹੜੇ ਨੇ ਆਪਸ ਵਿੱਚ ਮਰ ਰਹੇ ਨੇ ਗੈਂਗ ਵਾਰ ਦੇ ਵਿੱਚ, ਅਤੇ ਮੈਂ ਕਿਸ ਦਿਨ ਹੁਣ ਇਹ ਸ਼ੋਅ ਕਰਨਾ ਵੀ ਇੱਥੇ ਦੀ ਗੈਂਗ ਲਾਈਫ ਅਤੇ ਪੰਜਾਬ ਦੀ ਗੈਂਗ ਲਾਈਫ, ਉਹਨਾਂ ਦੇ ਫਰਕ ਦੋਨਾਂ ਦਾ ਆਪਸ ਵਿੱਚ। ਸ਼ਰਿਆਮ ਇੱਕ ਲਾ ਇਨਫੋਰਸਮੈਂਟ ਦਾ ਮੁੰਡਾ
ਮਿਸਟੇਕਨ ਆਈਡੈਂਟੀਟੀ ਦੇ ਵਿੱਚ ਹੀ ਮਾਰਿਆ ਹੋਣਾ ਰੰਧਾਵਾ, ਪਤਾ ਲੱਗ ਜੂ ਛੇਤੀ ਕੀਤੇ ਅਤੇ ਮਾਰ ਕੇ ਨਿਕਲ ਗਏ ਅਗਲੇ, ਨਹੀਂ ਲੱਭਦੇ। ਉੱਥੇ ਪੁਲਿਸ ਵੱਲ ਚਲਾਈ ਗੋਲੀ, ਉਹਨਾਂ ਨੇ 15 ਦਿਨ ਨਹੀਂ ਪੀਤੇ। ਫੋਟੋਆਂ ਦੇਖੋ ਜੈਪਰ ਭੁੱਲਰ ਦੀਆਂ ਗੋਲੀਆਂ ਲੱਗੀਆਂ ਕਿਵੇਂ ਹੋਈਆਂ ਨੇ, ਅਤੇ ਉਹਦੇ ਅੰਦਰੋਂ ਉਹਨੇ ਬਾਹਰ ਨੂੰ ਨਹੀਂ ਚਲਾਈ ਇੱਕ ਵੀ, ਕਿਉਂ ਉਹਨਾਂ ਕੋਲ ਹੈ ਨਹੀਂ ਸੀ ਗਨਸ। ਅਤੇ ਮਲਟੀ ਸਟੋਰੀ ਬਿਲਡਿੰਗ ਆ ਜਿਹਦੇ ਵਿੱਚ ਜਾ ਕੇ ਹਾਈ ਰਾਈਜ ਦੇ ਵਿੱਚ ਉਹ ਮਾਰੇ ਨੇ, ਅਤੇ ਮਤਲਬ ਇਹ ਹੈ ਜਿਹੜੇ ਬੰਦੇ ਫੜੇ ਉਹਨਾਂ ਤੋਂ ਜਾਣਕਾਰੀ ਲਈ, ਜਾਣਕਾਰੀ ਲੈ ਕੇ ਰੇਡ ਕੀਤੀ, ਫੜੇ, ਫੜਨ ਤੋਂ ਬਾਅਦ ਬਸ ਉੱਥੇ ਹੀ ਨਿਬੇੜ ਕੇ ਆਏ ਨੇ, ਪੰਜਾਬ ਨੂੰ ਨਹੀਂ ਲੈ ਕੇ ਆਏ। ਆਹ ਗੱਲ ਹੋਈ। ਅਤੇ ਐਲ ਸਲਵਾਡੋਰ ਦੇ ਵਿੱਚ ਬਿਟਕੋਇਨ ਨੂੰ ਜੀ ਲੀਗਲ ਟੈਂਡਰ ਜਿਹੜਾ ਉਹ ਬਣਾ ਦਿੱਤਾ, 84 ਚੋਂ 62 ਨੇ ਅਪਰੂਵ ਕਰ ਦਿੱਤਾ ਬਿੱਲ ਵੀ ਬਿਟਕੋਇਨ ਲੀਗਲ। ਇਹ ਸਾਊਥ ਅਮੈਰੀਕਨ ਕੰਟਰੀਜ਼ ਦੇ ਵਿੱਚੋਂ ਡਰੱਗ ਤੁਰਦੀ ਹੈ, ਕੋਲੰਬੀਆ ਦੇ ਵਿੱਚ ਪਣਡੁੱਬੀਆਂ ਦੇ ਵਿੱਚ ਟਨਾਂ ਦੇ ਵਿੱਚ ਆਉਂਦੀ ਹੈ ਅਤੇ ਉਹ ਕੰਟੀਨਿਊ ਆਉਂਦੀ ਹੈ। ਅਤੇ ਹੁਣ ਇੱਥੇ ਬਿਟਕੋਇਨ ਜਾਂ ਲੀਗਲ ਹੋ ਗਿਆ, ਹੋਰ ਸੌਖ ਹੋ ਜੂਗੀ। ਵਪਾਰਕ ਸੰਦੇਸ਼ ਆ ਕੇ ਨੈਤਨਯਾਹੂ ਦੀ ਗੱਲ ਸੁਣਾਉਣਾ ਹੈ ਵੀ ਲਾਸਟ ਮਿਨਟ ਤੱਕ ਇਹ ਕਿੰਗ ਬੀਬੀ ਹੈ ਜਿਹੜਾ ਇਹ ਕਿਉਂ ਪਾਵਰ 'ਚ ਰਹਿਣਾ ਚਾਹੁੰਦਾ ਅਤੇ ਕਿੱਡਾ ਵੱਡਾ ਖਿਡਾਰੀ ਹੈ ਇਜ਼ਰਾਇਲ ਦੀ ਰਾਜਨੀਤੀ ਦਾ। ਆਖਰੀ ਦਮ ਤੱਕ ਕੋਸ਼ਿਸ਼ ਕਰ ਰਿਹਾ ਕਿਉਂਕਿ 120 ਤੇ ਦੇ ਵਿੱਚੋਂ 61 ਬਣਦੇ ਨੇ ਜਿਹੜੇ ਆਪੋਜੀਸ਼ਨ 'ਚ ਨੇ, ਉਹਨਾਂ 'ਚੋਂ ਬੰਦਾ ਭੰਨਣ ਨੂੰ ਫਿਰਦਾ, ਕੀਮਤਾਂ ਪਾ ਰਿਹਾ ਕਿ ਮੰਨ ਜਾਓ ਇੱਧਰ ਆ ਜਾਓ। ਪਾਵਰ ਨਹੀਂ ਛੱਡ ਰਿਹਾ, 12 ਵਰੇ ਪ੍ਰਾਈਮ ਮਿਨਿਸਟਰ ਰਹਿਣ ਤੋਂ, 4 ਇਲੈਕਸ਼ਨਾਂ ਜਿਹੜੀਆਂ 2 ਸਾਲਾਂ 'ਚ ਹੋਣ ਤੋਂ ਬਾਵਜੂਦ ਵੀ ਜਿੱਤਿਆ ਵੀ ਨਹੀਂ, ਪਰ ਫਿਰ ਵੀ ਆਖਰੀ ਜਿਹੜਾ ਧੋਬੀ ਪਟੜਾ ਮਾਰਨ ਨੂੰ ਫਿਰਦਾ ਬਈ ਮੂਹਰਲੇ 2-3 ਦਿਨਾਂ ਦੇ ਵਿੱਚ ਕਿਤੇ ਕੋਈ ਬੰਦਾ ਮੈਂ ਗੰਢ ਲਵਾਂ ਅਤੇ ਗੱਲ ਬਣ ਜਾਏ। ਵਪਾਰਕ ਸੰਦੇਸ਼ ਇਜ਼ਰਾਈਲ ਦੀ ਰਾਜਨੀਤੀ ਦੇ ਵਿੱਚ ਇੱਕ ਸ਼ਬਦ ਅੱਜ ਕੱਲ੍ਹ ਘੁੰਮ ਰਿਹਾ, ਟ੍ਰੇਟਰਸ, ਗਦਾਰ, ਜਿਨ੍ਹਾਂ ਨੂੰ ਕਹਿ ਰਿਹਾ ਨੈਤਨਯਾਹੂ ਦੀ ਪਾਰਟੀ, ਜਿਹੜੇ ਵਿਰੋਧੀ ਨੇ, ਜਿਹੜੇ ਰਲ ਕੇ ਸਾਡੇ ਬੰਦੇ ਨੂੰ, ਪਾਵਰ ਨੂੰ, ਹਾਲਾਂਕਿ ਆਪੋਜੀਸ਼ਨ 'ਚ ਜਿਨ੍ਹਾਂ ਨੇ ਜਾਣਾ ਹੈ ਉਹ ਬਹੁਤ ਇਦੋਂ ਵੀ ਐਕਸਟ੍ਰੀਮ ਰਾਈਟ ਵਿੰਗ ਹੈ। ਨੈਫਟਾਲੀ ਬੈਨਟ ਹੈ ਜਿਹੜਾ, ਉਹ ਐਡਾ ਰਾਈਟ ਵਿੰਗ ਆਈਡੀਓਲੋਜੀ ਦਾ ਬੰਦਾ, ਉਹ ਇਦੋਂ ਨੈਤਨਯਾਹੂ ਤੋਂ ਵੀ ਖਤਰਨਾਕ ਹੈ। ਹਾਂ, ਪਰ ਉਹਦੇ ਵਿੱਚ 2 ਬੰਦੇ ਹੋਰ ਨੇ, ਅਰਬ ਪਾਰਟੀ ਵੀ ਹੈ ਇੱਕ, ਹੋ ਸਕਦਾ ਹੈ, ਮਤਲਬ ਐਡਾ ਫਾਇਰ ਬ੍ਰੈਂਡ ਪੋਲੀਟੀਸ਼ੀਅਨ ਹੈ ਅਤੇ ਸਦਾ ਹੀ ਕੰਟਰੋਵਰਸੀ 'ਚ ਰਿਹਾ ਬੈਨਟ, ਅਤੇ ਅਗਰੈਸਿਵ ਲਾਈਨ ਆ ਬਹੁਤ ਉਹਦੀ ਇਰਾਨ ਦੇ ਅਗੇਂਸਟ, ਰਾਈਟ ਵਿੰਗ ਉਹਦੀਆਂ ਸਾਰੀਆਂ ਪੋਲਿਸੀਜ਼ ਨੇ, ਮਲਟਾਈ ਮਿਲੀਨਰ ਆ ਅਤੇ ਜਿਹੜਾ ਪੈਸਾ ਬਹੁਤ ਆ, ਪੈਸਾ ਤਾਂ ਖੈਰ ਯਹੂਦੀ ਲੋਕਾਂ ਕੋਲ ਵੈਸੇ ਹੀ ਬਹੁਤ ਹੈ, ਅਤੇ ਆਕੂਪਾਈਡ ਵੈਸਟ ਬੈਂਕ 'ਤੇ ਉਹ ਕਹਿੰਦਾ ਨਾ ਨਾ ਕਲੋਨੀਆਂ ਬਣਾਉਣੀਆਂ ਨੇ ਐਨ ਕਲੀਅਰਲੀ। ਉਹਦੇ ਤੋਂ ਉਹਨਾਂ ਨੂੰ ਇਕੱਠਿਆਂ ਵੇਖ ਕੇ, ਉਹਨਾਂ ਵੱਲ ਤੁਰੇ ਬੰਦਿਆਂ ਨੂੰ ਵੇਖ ਕੇ ਨੈਤਨਯਾਹੂ ਆਖਰੀ ਕੋਸ਼ਿਸ਼ ਕਰ ਰਿਹਾ ਵੀ ਕਿਵੇਂ ਨਾ ਕਿਵੇਂ 12 ਸਾਲ ਪਾਵਰ 'ਚ ਰਹਿ ਕੇ ਇਹ ਲਿਸਟ ਕਿਤੇ ਖਤਮ ਹੁੰਦੀ ਆ ਰਾਜਨੀਤੀ ਦੀ। ਇਹ ਤਾਂ ਐਡੀ ਬਿਮਾਰੀ ਹੈ ਕਈ ਨਾ ਭਾਈਚਾਰੇ 'ਚ, ਉਹ ਇਹ ਤਨਖਾਹਾਂ ਤਾਂ ਹੈ ਨਹੀਂ ਯਾਰ ਇਹਨਾਂ ਦੀਆਂ, ਤਾਂ $80,000 ਇਹਨਾਂ ਨੂੰ 1.5 ਲੱਖ ਮਿਲਦਾ, 1.5 ਲੱਖ ਨਾਲ ਕੀ ਬਣਦਾ, 1.5 ਲੱਖ। ਟੱਬਰ ਨੂੰ ਦੇਖਿਓ ਜਿਹੜੇ ਸਵੇਰੇ ਨਾ ਲੰਚ ਜਿਹਨੂੰ ਕਹਿੰਦੇ ਨੇ ਰਾਤ ਦਾ ਬਣਾ ਕੇ ਰੱਖਿਆ, ਲੰਚ ਲੈ ਕੇ ਜਦ ਭੱਜਦੇ ਨੇ ਨਾ 2 ਡੱਬੇ, ਦੂਰੇ ਹੋ ਕੇ ਆਥਣੇ, ਘਰ ਵਾਲੇ ਨੂੰ ਅੱਖਾਂ ਕੱਢਦੀ ਹੈ ਆਪਸ ਵਿੱਚ, ਘਰ ਵਾਲੀ ਨੂੰ, ਉਹ ਕਹਿੰਦਾ ਮੇਰਾ ਆਹ ਨਹੀਂ ਬਣਾਇਆ, ਆਹ ਨਹੀਂ ਬਣਾਇਆ, ਉਹ ਕਹਿੰਦੀ ਮਸਾਂ ਤਾਂ ਮੇਰੀ ਢੂਹੀ ਸਿੱਧੀ ਹੋਈ ਆ, ਮਸਾਂ ਮੈਂ ਆ ਕੇ ਘਰੇ ਡਿੱਗੀ ਹਾਂ, ਤੈਨੂੰ ਕਿਹੜੇ ਹੁਣ 4 ਖੂੰਜੇ ਪਰੌਂਠੇ ਬਣਾਉਂਦੇ ਆ ਰਾਤ ਨੂੰ, ਉਹ ਮਸਾਂ 60,000 ਬਣਾਉਂਦੇ ਆ, ਅਤੇ 60,000 ਵਾਲਾ ਬੰਦਾ ਅੱਜ ਤਾਂ ਹਾਲੇ ਕੌਂਡੋ ਕੂੰਡੋ 'ਚ ਵੜਦਾ, 4-5 ਸਾਲਾਂ ਨੂੰ ਬੇਸਮੈਂਟ ਵੀ ਨਹੀਂ ਅਫੋਰਡ ਹੋਣੀ 60,000 ਕਮਾਉਣ ਵਾਲਾ, ਔਰ 60,000 ਕਮਾਉਣ ਵਾਲੇ 70% ਹੋਣਗੇ ਤੁਹਾਡੇ 'ਚੋਂ, ਸਾਡੇ 'ਚੋਂ, ਅਸੀਂ ਵੀ ਤੁਹਾਡੇ ਨਾਲ ਹੀ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਇਹ ਨਹੀਂ ਹੈ ਵੀ ਬਣਦੇ ਪੈਸੇ ਕਿੰਨੇ ਨੇ, ਗੱਲ ਇਹ ਹੈ ਇੱਕ ਪਾਵਰ ਆ ਜਿਹੜੀ ਵੀ ਦਸਤਖਤ ਹੁੰਦੇ ਨੇ ਜਿਹੜੇ ਬੰਦੇ ਊੜਾ ਆੜਾ ਇਸ ਤਰ੍ਹਾਂ ਲਿਖਦੇ ਆਏ ਨੇ ਜਿਵੇਂ ਕੀੜਾ ਲਵੇੜ ਕੇ ਛੱਡਿਆ ਹੁੰਦਾ, ਨਕਲਾਂ ਨਾਲ ਕਰਕੇ ਆਏ ਨੇ ਡਿਗਰੀਆਂ, ਉਹਨਾਂ ਨੂੰ ਪੁੱਛ ਕੇ ਤਾਂ ਦੇਖੋ ਤਾਕਤ ਕੀ ਹੈ, ਓਪਨਲੀ ਪਬਲਿਕਲੀ ਐਕਸੈਪਟ ਜਿਨ੍ਹਾਂ ਨੇ ਕੀਤਾ ਵੀ ਨਕਲ ਮਾਰ ਕੇ ਪੜ੍ਹਾਈ ਕੀਤੀ ਹੈ। ਇਹ ਬਹੁਤ ਔਖਾ ਕੰਮ ਹੈ, ਇਹ ਸਵਾਦ ਆ ਜਿਹੜਾ ਤੁਸੀਂ ਉੱਧਰ ਪਿੱਛੇ ਦੇਖ ਲਓ, 90+ ਹੈ ਪ੍ਰਕਾਸ਼ ਸਿੰਘ ਬਾਦਲ ਹੋਣੀ,
ਤੇ ਐਤਕੀ 22 'ਚ ਪਤਾ ਹੀ ਨਹੀਂ, ਫੇਰ ਵੀ ਕਿਤੇ ਕੋਈ ਬੱਸ ਕਰ ਲੈਣ ਇਕੱਠੀ ਜਿਹਦੇ ਵਿੱਚੋਂ ਕੁਰਸੀ ਬਾਹਰ ਨੂੰ ਨਿਕਲੇ ਅਤੇ ਕਾਕਾ ਜੀ ਸਰਦਾਰ ਜੀ ਅਤੇ ਜੀ ਤੁਸੀਂ ਕਰ ਲਓ ਜੀ, ਪੱਤਰਕਾਰ ਮੂਹਰੇ ਪੁੱਛੂਗਾ ਉਹ ਜੀ ਬੇਅਦਬੀ ਕਾਂਡ ਦੇ ਵਿੱਚ ਮਤਲਬ ਕੀ ਹੋਊਗਾ, ਕਹੀ ਤੁਸੀਂ ਛੱਡੋ ਜੀ ਇਹ ਗੱਲਾਂ, ਤੁਸੀਂ ਹਰ ਰੋਜ਼ ਨਾ ਕਰਿਆ ਕਰੋ, ਤੁਸੀਂ ਐਂ ਦੱਸੋ ਜੀ ਪੰਜਾਬ ਦਾ ਕੀ ਹਾਲ, ਆਹ ਪੁੱਛੋ। ਅਤੇ ਦੂਜਾ ਉਹ ਅਰੂਸਾ ਦਾ ਸੀਤਾਫਲ ਕੱਟੀ ਜਾਂਦਾ 78 ਸਾਲ ਦੀ ਉਮਰ 'ਚ, ਗਿਆ ਸਾ ਆਇਆ ਸਾ, ਪਤਾ ਨਹੀਂ ਕੀ ਹੋਈ ਜਾਂਦਾ ਉੱਥੇ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਆਹ ਉਮਰ, ਅਗਲਾ ਕਹਿੰਦਾ ਬ੍ਰਹਮ ਜਿਹੜਾ ਆਸ਼ਰਮ ਆ ਅਤੇ ਜੇ ਅਤੇ ਬਹੁਤ ਨੌ ਨੇ, ਬਈ ਅਗਲਾ ਕਹਿੰਦਾ 75 ਇਹ 75 ਤੋਂ ਚੌਥੇ ਹੁਣ ਫੋਰਥ ਕੁਆਟਰ 'ਚ ਬੈਠੇ ਆ, ਪਰ ਕਿਸੇ ਨੇ ਜਿਉਂਦੇ ਜੀ ਜਦ ਤੱਕ ਹੱਡ ਮਾਸ ਤੁਰਦਾ ਕਹਿ ਸਕਦੇ ਆ ਉਹ ਵੀ ਮੈਂ ਭਾਈ ਬਸ ਹੁਣ ਬਸ ਪਾਠ ਪੂਠ ਕਰਾਓ, ਮੈਂ ਅਨੰਦਪੁਰ ਸਾਹਿਬ ਮੈਨੂੰ ਰੂਮ ਦੇ ਲੈ ਦਿਓ, ਘਰ ਲੈ ਦਿਓ ਇੱਕ, ਨਾ ਉਹ ਤਾਂ 7 ਸਟਾਰ ਹਲੇ ਘਰ ਬਣ ਰਹੇ ਨੇ। ਇਹ ਬਹੁਤ ਵੱਡੀ ਇੱਕ ਇੱਕ ਇਸ਼ੂ ਹੈ ਬਈ, ਇਹ ਛੱਡਣਾ ਬਹੁਤ ਔਖਾ ਹੈ, ਪਾਵਰ ਬਹੁਤ ਛੱਡਣੀ ਔਖੀ। ਡਾਲਰ ਤਾਂ 70-80 ਹਜ਼ਾਰ ਹੀ ਹੈ ਜੇ ਦੇਖਿਆ ਜਾਵੇ, MLA 70-80 ਹਜ਼ਾਰ ਮਿਲਦਾ, 5-6 ਹਜ਼ਾਰ ਦੇ ਨਾਲ ਘਰੋਂ ਬੇਘਰ ਰਹਿਣਾ, ਕਿਸੇ ਨੇ ਵਿਕਟੋਰੀਆ ਜਾਣਾ, ਕਿਸੇ ਨੇ ਐਡਮਿੰਟਨ ਜਾਣਾ, ਕਿਸੇ ਨੇ ਵਿਨੀਪੈਗ ਜਾਣਾ, ਪਰ ਤਾਕਤ ਬਹੁਤ ਹੈ। ਦਫ਼ਤਰ 'ਚ 3-4 ਬਾਹਰਲੇ ਬੰਨੇ ਕੰਮ 'ਤੇ ਬੰਦੇ ਨੇ ਭੱਜੇ ਫਿਰਦੇ ਨੇ, ਮਿਸਟਰ ਏ ਮਿਸਟਰ ਵੀ ਸਮਵਨ ਇਜ਼ ਵੇਟਿੰਗ ਫੋਰ ਯੂ, ਥਰੂ ਕਰ ਲਾਈਨ ਮਾੜੀ ਜੀ ਚਾਹ ਕਾੜੀ ਜੀ ਪੀ ਕੇ, ਹਾਂ ਜੀ ਕਰ ਦਿਆ ਫਿਰ ਕਰ ਦਿੰਦੇ ਹਾਂ, ਕੋਈ ਗੱਲ ਏ ਨਹੀਂ, ਕਰ ਦਿੰਦੇ ਹਾਂ ਪੇਪਰ ਭੇਜ ਦਿਉ, ਹੁਣੇ ਦਸਤਖਤ ਕਰ ਦਿੰਦੇ ਹਾਂ, ਵੀਜ਼ਾ ਮਿਲ ਜੂਗਾ, ਬੱਲੇ ਬੱਲੇ ਹੈ। ਅਤੇ ਉਹਦੇ ਬਾਅਦ ਵਰਾਇਟੀ ਜਿਹੜੀ, ਜੇ ਤੁਸੀਂ ਕਹੇ ਵੀ ਪੰਜਾਬੀਆਂ 'ਚ ਰਾਜਨੀਤੀਆਂ ਨਹੀਂ, ਨੈਤਨਯਾਹੂ ਤਾਂ ਪੰਜਾਬੀ ਨਹੀਂ ਨਾ ਹੈ, 12 ਵਰ੍ਹੇ ਜਿਹੜਾ ਪ੍ਰਧਾਨ ਮੰਤਰੀ ਰਹਿ ਗਿਆ, ਕਿੱਥੇ ਛੱਡਣਾ ਹੀ ਚਾਹੁੰਦਾ ਹੈ। ਕੱਲ੍ਹ ਸਾਊਥ ਅਮੈਰੀਕਾ ਦੇ ਟੂਰ 'ਤੇ ਕੈਮੇਲਾ ਹੈਰਿਸ ਗਈ ਹੋਈ ਸੀ, ਜਹਾਜ਼ ਤੋਂ ਏਅਰਫੋਰਸ 1 ਤਾਂ ਰਾਸ਼ਟਰਪਤੀ ਦਾ, ਇਹਦੇ ਵਾਲੇ ਦਾ ਨਾਂ 2 ਹੋਣਾ ਸ਼ਾਇਦ, ਉਤਰਨਾ ਚੜ੍ਹਨਾ, ਜਿਹੜੇ ਸੀਕਰਟ ਸਰਵਿਸਿਜ਼ ਏਜੰਟਸ ਫਿਰਦੇ ਨੇ ਤੁਰੇ, ਹੱਥ ਮਿਲਾਉਣ ਤੋਂ ਪਹਿਲਾਂ ਬੰਦੇ ਦਾ ਹੱਥ ਚੈੱਕ ਕਰਦੇ ਨੇ ਕਿ ਵੀ ਕਿਤੇ ਕੋਈ ਕੁਛ ਲਾਇਆ ਤਾਂ ਨਹੀਂ ਹੋਇਆ। ਇਹ ਪਾਵਰ ਆ ਜਿਹੜੀ, ਇਹ ਬਹੁਤ ਵੱਡੀ ਆ। ਨੈਤਨਯਾਹੂ ਹੁਣ ਆਖਰੀ ਕਹਾਣੀ 'ਚ ਹੈ, ਹੁਣ ਗੁੱਤੀ 'ਤੇ ਖੜਾ ਪੂਰਾ ਐਨ, ਅਤੇ ਉਹ ਕਹਿੰਦਾ ਖੇਡਣ ਨਹੀਂ ਦੇਣੇ ਬਸ। 12 ਵਰ੍ਹੇ ਰਾਜਨੀਤੀ ਕਰਨ ਤੋਂ ਬਾਅਦ ਅਤੇ ਰਿਸ਼ਵਤ ਦੇ ਸ਼ਰਿਆਂ ਆਪਣੇ ਅਹੁਦੇ ਦੀ ਦੁਰਵਰਤੋਂ ਦੇ ਚਾਰਜਸ ਨੇ, ਪਰ ਨਾ ਇਹ ਨਹੀਂ ਕਹਾਣੀ। ਹੁਣ ਉਹਨਾਂ ਨੂੰ ਖੰਡਾਉਣ ਦੇ ਚੱਕਰ 'ਚ ਹੈ, 1-2 ਬੰਦਿਆਂ ਦੀ ਘਾਟ ਹੈ, ਅਤੇ ਨੈਫਟੈਲੀ ਕੋਲ ਕਾਟ ਨੇ 120 ਤੋਂ, ਅਤੇ ਇੱਕ ਬੰਦਾ ਖਸਕਾ ਲਿਆ ਮੂਹਰਲੇ 2-4 ਦਿਨਾਂ ਦੇ ਵਿੱਚ, ਗੱਲ ਗਈ ਪੈ ਗਈ ਬੱਲੋ, ਪਤਾ ਨਹੀਂ ਆਖਰੀ ਸਮੇਂ ਤੱਕ ਕੀ ਹੋ। ਹਾਲੇ ਤਾਂ ਸਾਊ ਹੈ, ਨਹੀਂ ਤਾਂ ਚੱਕ ਕੇ ਅਗਲੇ ਬਾਲਾਸਰ ਫਾਰਮ ਵੀ ਲੈ ਜਾਂਦੇ ਨੇ। ਲੰਡਨ ਦੇ ਵਿੱਚ ਕੱਲ੍ਹ ਜਗਾ ਦੇ ਮੋਮਬੱਤੀਆਂ ਹੋਈਆਂ, ਸ਼ਹਿਰ ਜਿਹੜਾ ਇਕੱਠਾ ਹੋਇਆ, ਬਹੁਤ ਲੋਕਾਂ ਨੇ ਮੁਸਲਿਮ ਭਾਈਚਾਰੇ ਨੂੰ ਇਹ ਦੱਸਿਆ, ਨਹੀਂ ਤੁਸੀਂ ਇਕੱਲੇ ਨਹੀਂ, ਅਸੀਂ ਨਾਲ ਹਾਂ ਤੁਹਾਡੇ। ਦੁੱਖ ਦੇ ਜਿਹੜੇ ਦੁੱਖ ਜਦ ਆਉਂਦਾ ਨਾ, ਜਦ ਉਹ ਮਾਨਸਿਕ ਤੌਰ 'ਤੇ ਉਹਦੇ ਫੈਕਟਰਸ ਨੇ, ਉਸਦਾ ਟੈਨਿਓਰ ਹੈ, ਆਪਾਂ ਭਾਈਚਾਰੇ ਦੇ ਵਿੱਚ ਦੇਖ ਲਓ, ਪਰਿਵਾਰ ਦੇ ਵਿੱਚ ਮੌਤ ਕਿਸੇ ਦੀ ਹੁੰਦੀ ਹੈ, ਪਹਿਲੇ 24 ਘੰਟੇ ਹੋਰ ਨੇ, 24 ਘੰਟੇ ਤੋਂ ਬਾਅਦ ਦੋਲੇ ਜਦ ਵਿਛ ਜਾਂਦੇ ਨੇ ਉਹ ਸਮਾਂ ਹੋਰ ਹੈ, 48 ਘੰਟੇ, ਉਦੋਂ 24 ਘੰਟੇ ਅਗਲੇ ਆ ਜਿਹੜੇ ਬੋਡੀ ਜਿਹੜੀ ਹੈ ਫਿਊਨਲ ਹਾਲ 'ਚ ਆ ਜਾਂਦੀ ਹੈ 72 ਘੰਟੇ, ਉਦੋਂ ਅਗਲੇ ਜਿਹੜੇ ਨੇ 24 ਘੰਟੇ ਨਲਾ ਧੋ ਆਉਂਦੇ ਆ, ਕੱਪੜੇ ਪਾਏ ਆਉਂਦੇ ਆ, ਮੁੜੇ ਆਉਂਦੇ ਆ ਦੇਖ ਕੇ ਇੱਕ ਵਾਰ, ਉਦੋਂ ਅਗਲੇ 24 ਘੰਟੇ ਜਿਹੜੇ ਨੇ ਮੰਨ ਲਓ ਸੰਸਕਾਰ ਦੇ ਨੇ, ਸੰਸਕਾਰ ਰੋਣਾ ਧੋਣਾ ਹੁੰਦਾ ਫਿਰ ਸਰੀਰ ਨੂੰ ਵੇਖ ਕੇ, ਬਸ ਨਿਕਲਦੀ ਸਾਰ ਗੁਰਦੁਆਰਾ ਸਾਹਿਬ ਅਰਦਾਸ ਅਤੇ ਲੰਗਰ, ਅਤੇ 120ਵੇਂ ਘੰਟੇ 7ਵੇਂ 8ਵੇਂ ਦਿਨ ਜ਼ਿੰਦਗੀ ਤੁਰ ਪੈਂਦੀ ਹੈ ਬਸ ਉਸੇ ਤਰ੍ਹਾਂ। ਉਹਦਾ ਕਮਰਾ ਬੰਦੇ ਦਾ, ਉਹਦਾ ਬੈੱਡ ਦੇਖਾਂਗੇ, ਯਾਦ ਕਰਾਂਗੇ, ਜਵਾਕ ਯਾਦ ਕਰਨਗੇ, ਮਾਪੇ ਯਾਦ ਕਰਨਗੇ, ਜਿਸ ਤਰ੍ਹਾਂ ਹੋਏਗਾ ਉਹ ਰਹੇਗਾ ਬਸ, ਉਹ ਫਿਰ ਉਹ ਚਾਰ ਦੀਵਾਰੀ ਦੇ ਵਿੱਚ ਰਹਿ ਜਾਏਗਾ। ਇਸੇ ਤਰ੍ਹਾਂ ਹੀ ਹੁੰਦਾ, ਫੀਅਰ ਜਿਹੜਾ ਦੁੱਖ ਹੈ, ਇਹਦੇ ਕੁਛ ਅੰਕੜੇ ਨੇ। ਇਹ ਤਾਂ ਬਹੁਤ ਠੀਕ ਹੈ, ਸਭ ਨੇ ਇਕੱਠੇ ਹੋਣਾ, ਗੱਲਾਂ ਹੋਣੀਆਂ ਨੇ, ਜਿਹੜੇ 10 ਵਰ੍ਹੇ ਦੇ ਨੇ ਅੰਦਰੋਂ ਨਿਕਲਣਾ, ਪਤਾ ਨਹੀਂ ਕਿਹੜੀਆਂ ਮੁਸ਼ਕਲਾਂ 'ਚ ਨਿਕਲੂ, ਕੀ ਹੋਊਗਾ ਸਰੀਰ 'ਤੇ, ਜ਼ਿੰਦਗੀ ਜਿਹੜੀ ਉਹਦੀ ਹੈ, ਉਹ ਹੈ ਹੁਣ ਇਸ਼ੂ। ਅਤੇ ਇਸ਼ੂ ਉਹਨਾਂ ਨੂੰ ਹੈ ਜਿਨ੍ਹਾਂ ਨੇ ਸਾਰਾ ਕੁਛ ਅਜ਼ਲਾਂ ਦਾ
पीढ़ियां दा जद दा पंजाब बनिया ते जद दा पिछलियां 20-21 सदियां दा उन्हां चों वो घर बार चाहे वह कच्चे कच्चियां इट्टां सी चाहे कुछ सी छड के आए ते जिंदगी एड्डी महंगी इत्थे ज्यूई करो जी क्रडेंशियल लियाओ जी उत्थे वालियां PhD नूं मास्टर्स मन्नांगे मास्टर नूं बैचलर मंगांगे बैचलर नूं ग्रेड 12 मन्नांगे पढ़ो जी जवाक भी पैदा करो ते नाल सांभो भी ते रात नूं कम दिने कम सर्टिफिकेशन कराओ फिर नौकरियां दवांगे नौकरियां दे समय देखांगे कि समा कहजा सारियां चीज़ां तो बाद जद इह जिहा जुल्म हुंदा है वह जुल्म दी इंतहा जिहड़ी है वह यह है कि बंदे नूं बाहरी कपड़ियां दे तौर ते देख के तुसी मार देना ते ओ देश जिहड़ा दुनिया दा मनुखी हक्कां दा वड्डा देश होवे। एक इस तरह दी प्रार्थना सभा दा इंतजाम सरी च भी हो रहा है ते रात मेरी गल होई सी शुक्रवार नूं जिहड़ा कैंडल विजल हॉलैंड पार्क दे विच जिहड़ा किंग जॉर्ज से ते सरी प्लेस मॉल दे नेड़े जिहड़ी सेंट्रल सिटी दे नेड़े ते होर इसकी जानकारी कल नूं दवांगे फाइनल हो जाए समा फाइनल हो जाए पर टेंटेटिवली शुक्रवार हो रहा। लोकल कम्यूनिटी नूं एक सुनेहा है कि उठ खड़ो हुण घरां दे विच्चों छड़ दिओ पिछलग किसे दा होना किसे ने तुहानूं कख नहीं देना तुसीं अपनी आप किस्मत दे जिम्मेवार बनो ते सुनेहा दो इस कट्ठ दे विच जिहड़ा भी राजनीतिक बंदा आए भाई मित्रा इत्थे कट्ठ च कह कि क्वेबेक का जिहड़ा सैकुलर ला जिथों ये शुरू होया स्यापा उहदे हक च जां अगेंस्ट आ रिगार्डलैस एनी पार्टी अज गल करके जा फिर पता लगू कौन कित्थे खड़दा। व्यापारक संदेशों तो बाद चलांगे जलंधर राजू चौधरी जी मेरे नाल गल अज बात करनगे कि भारत पंजाब दे विच जिहड़े जवाक स्पैशल तवज्जो जिन्हां दी स्पैशल नीड्स वाले बच्चे ने इत्थे भी फिर आपां गल तोरांगे जिहड़े इत्थे जवाकां दे अलग अलग नौ ने उत्थे भी ऑटिज़म दे विच ज़्यादा बच्चे साढ़े मुश्किल दे विच ने सडन जिहड़ा उह रिएक्ट करदा जवाक उठ खड़दा रात नूं रोण लग जांदा खांदा नहीं चुप करदा कदे कदे बोलदा है ते मापिआं लई बहुत औखा ते उहदे चेहरे मूहरे तों तुसीं वेख नहीं सकदे। ऑटिज़म दे विच खास तौर ते तुसीं बच्चे दे चेहरे मूहरे तों तुहानूं नहीं पता लगदा ते होर बच्चिआं दे किसी चेहरे मूहरे तों तुहानूं पता लग जांदा वी इह मुश्किल दे विच नक्क तों मूँह तों ते इहदे बारे गल्लबात होएगी। हुणे एक व्यापारक संदेश लै लवां ते राजू चौधरी जी गल्लबात करनगे। राजू चौधरी जी मेरे नाल ने ओहो टीचर ने जिहड़े स्पैशल नीड्स जिहड़े बच्चे ने जां डिसेबल्ड उत्थे बच्चे कहा जांदा है सेंटर सरकार वालों समग्रा शिक्षा अभियान उदों कहिंदे ने समग्रा शिक्षा अभियान इनकलूसिव एजुकेशन फॉर डिसेबल्ड उस दे टीचर ने जलंधर दे विच मेरी क्रियोसिटी होई कि उत्थे जिहड़े बच्चे ने साडे जिहड़े डिसेबल जिन्हां नूं कहा जांदा है डिसेबिलिटी नाल पैदा हुंदे आ इत्थे अलग अलग नाउ ने इत्थे सरकार वालों बड़ी मदद खास तौर पर ऑटिज़म दे विच जां ते सरेब्रल जे ते पैलसी ते होर फेटल अलकोहलिक स्पैक्ट्रम डिसऑर्डर ने ते हीरिंग लॉस आ इंटलैक्चुअल डिसेबिलिटी है अलग अलग नाउ ने ते राजू चौधरी जी नाल गलबात करदे आ ते उत्थे जलंधर दा जिहड़ा इंस्टीट्यूट है इहनां दा उहदे विच किहड़ियां किहड़ियां सहूलतां ने। चौधरी साहब स्वागत जी तुहाडा सति श्री अकाल। हैलो राजू चौधरी जी राजू चौधरी जी हैलो हैलो हाँ जी सर सत श्री अकाल जी सब तो पहला सवेरे पंजाब टीम नू सत श्री अकाल चौधरी साहब धन्यवाद बहुत बहुत आवाज मेरी ठीक क्लियर आ रही है तुहाडे तक जी सर जी अच्छा। आवाज आ रही है जी गिल जी हाँ जी मैं गलबात तुहाडे इस इंस्टीट्यूट बारे कर रहा सा ते पहला तो अपने बारे थोड़ा जिहा दस्सियो जी फिर आप जलंधर वाले इस इंस्टीट्यूट बारे आप अगे गल करदे हां जी। मैं जी मेरा नाम राजू चौधरी है जी मैं जलंधर दे विच एज ए डिस्ट्रिक्ट स्पेशल एजुकेटर काम कर रहा हाँ जी जिस दे विच
ਜਿਹੜਾ ਕਿ ਸਾਡਾ ਕੰਪੋਨੈਂਟ ਹੈ ਜਿਵੇਂ ਕਿ ਤੁਸੀਂ ਬੋਲਿਆ ਇਨਕਲੂਸਿਵ ਐਜੂਕੇਸ਼ਨ ਫਾਰ ਡਿਸੇਬਲਡ ਜੀ, ਇਹਦੇ ਵਿੱਚ ਇਹ ਮੇਨਲੀ ਗਵਰਨਮੈਂਟ ਸੈਕਟਰ ਦੇ ਵਿੱਚ ਹੀ ਇਹਦਾ ਸੈਟਅਪ ਕੀਤਾ ਗਿਆ ਹੈ, ਜਿਸ ਦੇ ਵਿੱਚ ਅਸੀਂ ਵੱਖ ਵੱਖ 21 ਤਰ੍ਹਾਂ ਦੀ ਜਿਹੜੀ ਅਪੰਗਤਾਵਾਂ ਹੈ ਉਹਨਾਂ ਨੂੰ ਡੀਲ ਕਰਦੇ ਹਾਂ। ਅੱਛਾ ਜੀ, ਇਹਦੇ ਵਿੱਚ ਜਿਹੜਾ ਸਾਡਾ ਮੇਨ ਮੋਟਿਵ ਇਹ ਹੁੰਦਾ ਹੈ ਕਿ ਵੱਧ ਤੋਂ ਵੱਧ ਬੱਚਾ ਦੀ ਆਈਡੈਂਟੀਫਿਕੇਸ਼ਨ ਕਰਕੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੇ ਹੈ ਲਾਭ ਆਪਾਂ ਉਹਨਾਂ ਤੱਕ ਪਹੁੰਚਾ ਸਕੀਏ ਤੇ ਉਹਨਾਂ ਨੂੰ ਨੋਰਮਲ ਬੱਚਾ ਦੇ ਨਾਲ ਹੀ ਸਿੱਖਿਆ ਦੇ ਕੇ ਤੇ ਉਹਨਾਂ ਨੂੰ ਨੋਰਮਲ ਮਾਹੌਲ ਦੇ ਵਿੱਚ ਲਿਆ ਕੇ ਉਹਨਾਂ ਨੂੰ ਆਪਾਂ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੋ ਮਾਪਿਆਂ ਨੂੰ ਇਹ ਵੀ ਨਾ ਲੱਗੇ ਕਿ ਸਾਡਾ ਬੱਚਾ ਨੋਰਮਲ ਬੱਚਿਆਂ ਨਾਲੋਂ ਅਲੱਗ ਹੈ। ਅੱਛਾ ਚੌਧਰੀ ਸਾਹਿਬ, ਜਲੰਧਰ ਦੇ ਵਿੱਚ ਜਿਹੜਾ ਤੁਹਾਡਾ ਇੰਸਟੀਟਿਊਟ ਹੈ ਜੀ, ਇਹ ਮਤਲਬ ਸਕੂਲਾਂ ਦੇ ਵਿੱਚ ਤੁਸੀਂ ਇੱਕ ਸੈਟਅਪ ਹੈ ਜਾਂ ਅਲੱਗ ਇੰਸਟੀਟਿਊਟ ਹੈ ਤੁਹਾਡਾ? ਸਰ ਸਾਡਾ ਜਿਹੜਾ ਹੈਗਾ ਸਰਕਾਰੀ ਸਕੂਲਾਂ ਦੇ ਵਿੱਚ ਕਲਸਟਰ ਪੱਧਰ ਤੇ ਜਿਹੜੇ ਵੱਖ ਵੱਖ ਕਲਸਟਰਾਂ ਦੇ ਵਿੱਚ ਰਿਸੋਰਸ ਰੂਮਸ ਬਣਾਏ ਹੋਏ ਹੈ ਜਿਹੜੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਹੈਗੇ ਹੈ। ਉਹਦੇ ਵਿੱਚ ਬੱਚਿਆਂ ਨੂੰ ਜਿਹੜਾ ਵੀ ਬੱਚਾ ਚਿਲਡਰਨ ਵਿਦ ਸਪੈਸ਼ਲ ਨੀਡ ਸਾਡੇ ਕੋਲ ਆਈਡੈਂਟੀਫਾਈ ਹੋਇਆ ਹੈ, ਅਸੀਂ ਉਹਨੂੰ ਸਭ ਤੋਂ ਪਹਿਲਾਂ ਉਹਨੂੰ ਗੌਰਮੈਂਟ ਸਕੂਲ ਦੇ ਵਿੱਚ ਇਨਰੋਲ ਕਰਾਉਂਦੇ ਹਾਂ। ਅੱਛਾ ਜੀ, ਤੇ ਉਸ ਰਿਸੋਰਸ ਰੂਮ ਦੇ ਵਿੱਚ ਬੱਚੇ ਨੂੰ ਰਿਸੋਰਸ ਰੂਮ ਸਪੋਰਟ ਦੇ ਕੇ 2 ਮਹੀਨੇ 4 ਮਹੀਨੇ 6 ਮਹੀਨੇ ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਨੋਰਮਲ ਕਲਾਸ ਦੇ ਵਿੱਚ ਮੇਨ ਸਟ੍ਰੀਮ ਕਰ ਦਿੰਦੇ ਹਾਂ, ਜਿਹੜਾ ਕਿ ਸਾਰੀ ਸਿੱਖਿਆ ਜਿਹੜੀ ਦਿੱਤੀ ਜਾਂਦੀ ਹੈ ਉਹ ਸਪੈਸ਼ਲ ਐਜੂਕੇਟਰਾਂ ਰਾਹੀਂ ਹੀ ਦਿੱਤੀ ਜਾਂਦੀ ਹੈ। ਅੱਛਾ ਚੌਧਰੀ ਸਾਹਿਬ, ਇਸ ਦੇ ਵਿੱਚ ਜਿਹੜੇ ਤੁਸੀਂ ਇੰਸਟ੍ਰਕਟਰ ਹੋ, ਤੁਹਾਡੀ ਜਿਹੜੀ ਪੜ੍ਹਾਈ ਹੈ ਉਹ ਸਾਡੇ ਇੱਥੇ ਤੁਹਾਡੇ ਆਪਣੇ ਪੰਜਾਬ ਦੇ ਵਿੱਚ ਇਹ ਜਿਹੜੇ ਬੱਚੇ ਜਿਹੜੇ ਖਾਸ ਚਿਲਡਰਨ ਵਿਦ ਸਪੈਸ਼ਲ ਨੀਡਸ ਨੇ ਜਿਹੜੇ ਇਹਨਾਂ ਦੇ ਤੁਸੀਂ ਇਹਨਾਂ ਨੂੰ ਐਜੂਕੇਟ ਕਰਦੇ ਹੋ, ਉਹ ਸਟਾਫ ਕਿੰਨਾ ਕੁ ਹੈ ਜਾਂ ਸਾਨੂੰ ਮੁਸ਼ਕਲ ਹੈ ਇਸ ਦੀ? ਹਰਜਿੰਦਰ ਜੀ, ਜਿਹੜੀ ਪੰਜਾਬ ਦੇ ਵਿੱਚ ਜਿਹੜੀ ਸਪੈਸ਼ਲ ਐਜੂਕੇਟਰਸ ਦੀ ਜਿਹੜੀ ਹੈ ਬਹੁਤ ਹੀ ਘਾਟ ਹੈ। ਇੱਥੇ ਕੀ ਹੈ ਕਿ ਜ਼ਿਆਦਾਤਰ ਅਦਰ ਸਟੇਟਸ ਤੋਂ ਜਿਹੜੇ ਸਪੈਸ਼ਲ ਡਿਗਰੀ ਡਿਪਲੋਮਾ ਹੋਲਡਰਸ ਨੇ ਉਹ ਇੱਥੇ ਆ ਕੇ ਜੋਬ ਕਰ ਰਹੇ ਹੈ ਇਸ ਪ੍ਰੋਜੈਕਟ ਦੇ ਵਿੱਚ। ਪਾਰਟੀਕੁਲਰ ਜੇ ਆਪਾਂ ਪੰਜਾਬ ਦੀ ਜਾਂ ਜਲੰਧਰ ਦੀ ਗੱਲ ਕਰੀਏ ਤਾਂ ਸਾਡੇ ਕੋਲ ਜਿਹੜਾ ਹੈਗਾ ਮੇਨਲੀ ਜੇਕਰ ਅਸੀਂ ਬੱਚਾ ਦੀ ਲੋੜ ਦੇ ਅਨੁਸਾਰ ਸਟਾਫ ਦੇਖੀਏ ਤਾਂ ਉਹ ਹਜੇ ਅਵੇਲੇਬਲ ਨਹੀਂ ਹੈ, ਪਰ ਫਿਰ ਵੀ ਸਰਕਾਰ ਨੇ ਬਹੁਤ ਵੱਡਾ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਕਿ ਗੌਰਮੈਂਟ ਸੈਕਟਰ ਦੇ ਵਿੱਚ ਹੀ ਸਪੈਸ਼ਲ ਐਜੂਕੇਟਰਾਂ ਨੂੰ ਹਾਇਰ ਕਰਕੇ ਤੇ ਉਹਨਾਂ ਤੱਕ ਵੱਧ ਤੋਂ ਵੱਧ ਸਰਵਿਸਿਜ਼ ਦੇਣ ਲਈ ਸਪੈਸ਼ਲ ਐਜੂਕੇਟਰਸ ਨੂੰ ਡਿਪਲੂਟ ਕੀਤਾ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਦੀ ਹੈਲਪ ਲਈ ਕਲਸਟਰ ਪੱਧਰ ਤੇ ਇਨਕਲੂਸਿਵ ਐਜੂਕੇਸ਼ਨ ਵਲੰਟੀਅਰਸ ਵੀ ਅਪੁਆਇੰਟ ਕੀਤੇ ਹੋਏ ਆ ਤਾਂ ਜੋ ਬੱਚਿਆਂ ਨੂੰ ਰੈਗੂਲਰ ਤੌਰ ਤੇ ਜਿਹੜੀ ਹੈ ਸੇਵਾਵਾਂ ਮਿਲ ਸਕਣ। ਅੱਛਾ ਚੌਧਰੀ ਸਾਹਿਬ, ਬਿਮਾਰੀਆਂ ਜਿਹੜੀਆਂ ਨੇ ਜਿੱਥੇ ਇੱਥੇ ਜਿਵੇਂ ਸਾਡੇ ਔਟਿਜ਼ਮ ਬਹੁਤ ਹੈ, ਜਿਹੜੀ ਆਤਮ ਕੇਂਦਰਤਾ ਹੈ, ਇਹਦੇ ਆਲੇ ਦੁਆਲੇ ਬਹੁਤ ਬਿਮਾਰੀਆਂ ਘੁੰਮਦੀਆਂ, ਬੱਚੇ ਨੂੰ ਬੜੀਆਂ ਮੁਸ਼ਕਲਾਂ ਨੇ ਅਤੇ ਤਜ਼ਰਬਾ ਮਾਪਿਆਂ ਲਈ ਉਹ ਬਹੁਤ ਜ਼ਿਆਦਾ ਸ਼ੌਕਿੰਗ ਹੈ ਜਦ ਬੱਚੇ ਦਾ 3-4 ਸਾਲ ਤੋਂ ਬਾਅਦ ਇਹ ਪਤਾ ਲੱਗਦਾ ਹੈ। ਪਰ ਕੁਦਰਤ ਦੀਆਂ ਕੁਝ ਚੀਜ਼ਾਂ ਜਿਹਦੇ ਅਸੀਂ ਕੰਟਰੋਲ ਨਹੀਂ ਕਰਦੇ, ਮਾਪੇ ਰਿਸ਼ਟ ਪੁਸ਼ਟ ਨੇ। ਪਹਿਲਾਂ ਸਾਡੇ ਇੱਥੇ ਇੱਕ ਮਿੱਥ ਸੀ ਕਿ ਮਾਪੇ ਕੋਈ ਡਰੱਗ ਵਗੈਰਾ ਲੈਂਦੇ ਨੇ, ਕੋਈ ਸ਼ਰਾਬ ਪੀਂਦੇ ਨੇ, ਹਾਰਡ ਡਰੱਗਸ 'ਤੇ ਨੇ, ਉਹਨਾਂ ਦੇ ਬੱਚੇ ਇਸ ਤਰ੍ਹਾਂ ਹੁੰਦੇ, ਪਰ ਨਹੀਂ, ਇਹ ਚੀਜ਼ ਝੂਠ ਹੋ ਚੁੱਕੀ ਹੈ। ਅਤੇ ਪੰਜਾਬ ਦੇ ਵਿੱਚ ਕਿਹੜੀਆਂ ਕਿਹੜੀਆਂ ਆਮ ਤੌਰ 'ਤੇ ਬਿਮਾਰੀਆਂ ਬੱਚਿਆਂ ਨੂੰ ਜਿਹੜੀਆਂ ਡਿਸੇਬਿਲਿਟੀ ਵੱਲ ਲੈ ਕੇ ਜਾਂਦੀਆਂ ਨੇ ਉਹ ਕੀ ਨੇ ਜੀ? ਪੰਜਾਬ ਦੇ ਵਿੱਚ ਮੇਨਲੀ ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਵੱਲੋਂ RPWD ਐਕਟ 2016 ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਗਈ ਹੈ, ਜਿਸ ਦੇ ਵਿੱਚ ਟੋਟਲ ਜਿਹੜੀ ਹੈਗੀ ਹੈ 21 ਤਰ੍ਹਾਂ ਦੀ ਅਪੰਗਤਾਵਾਂ ਜਿਹੜੀ ਹੈਗੀ ਹੈ ਉਹਨਾਂ ਨੂੰ ਇੱਕ ਗਵਰਨਮੈਂਟ ਲੈਵਲ ਤੇ ਦਰਜਾ ਦਿੱਤਾ ਗਿਆ ਕਿ 21 ਤਰ੍ਹਾਂ ਦੀ ਅਪੰਗਤਾਵਾਂ ਨੂੰ ਆਪਾਂ ਡੀਲ ਕਰਾਂਗੇ। ਉਸ ਦੇ ਵਿੱਚ ਸੈਰੇਬ੍ਰਲ ਪਾਲਸੀ, ਔਟਿਜ਼ਮ, ਬਲਾਈਂਡ, ਲੋ ਵਿਜ਼ਨ, ਡਵਾਰਫਿਜ਼ਮ, ਸਿਕਲ ਸੈਲ ਡਿਜ਼ੀਜ਼, ਹੀਮੋਫੀਲੀਆ, ਥੈਲੇਸੀਮੀਆ, ਐਸਿਡ ਅਟੈਕ ਵਿਕਟਿਮ, ਲੋਕੋਮੋਟਰ ਇੰਪੇਅਰਡ, ਮਲਟੀਪਲ ਡਿਸੇਬਿਲਿਟੀ, ਲਰਨਿੰਗ ਡਿਸੇਬਲਡ, ਇਸ ਤਰ੍ਹਾਂ ਇਹ ਟੋਟਲ ਜਿਹੜੀ ਹੈਗੀ ਹੈ ਵੱਖ ਵੱਖ 21 ਤਰ੍ਹਾਂ ਦੀ ਜਿਹੜੀ ਹੈ ਅਪੰਗਤਾਵਾਂ ਨੇ ਜਿਹੜੀ ਕਿ ਅਸੀਂ ਸਾਰੀ ਦੀ ਸਾਰੀ ਡੀਲ ਕਰਦੇ ਹਾਂ। ਜਿਹੜੇ ਸਾਡੇ ਡਿਪਾਰਟਮੈਂਟ ਦੇ ਵਿੱਚ ਅਲੱਗ ਅਲੱਗ ਐਜੂਕੇਟਰਸ ਕੰਮ ਕਰ ਰਹੇ ਆ, ਜਿਵੇਂ ਕਿ
ਸਪੈਸ਼ਲ ਐਜੂਕੇਟਰ ਕੋਈ ਹੇਅਰਿੰਗ ਇੰਪੇਅਰਮੈਂਟ ਦੇ ਵਿੱਚ ਕਿਸੇ ਨੇ ਡਿਗਰੀ ਡਿਪਲੋਮਾ ਆਪਣਾ ਕੀਤਾ ਹੋਇਆ ਜੀ, ਕਿਸੇ ਨੇ ਇੰਟੈਲੈਕਚੁਅਲ ਡਿਸੇਬਿਲਟੀ ਜਿਹੜੇ ਕਿ ਪੁਰਾਣੀ ਟਰਮ ਸੀਗੀ ਮੈਂਟਲ ਰਿਟਾਰਡੇਸ਼ਨ, ਉਹਨਾਂ ਨੂੰ ਨਵੀਂ ਟਰਮ ਦੇ ਵਿੱਚ ਇੰਟੈਲੈਕਚੁਅਲ ਡਿਸੇਬਲਡ ਕਿਹਾ ਜਾਂਦਾ ਹੈ, ਤੇ ਕਈ ਪ੍ਰੋਫੈਸ਼ਨਲਸ ਉਹਦੇ ਹੈਗੇ ਹੈ। ਇਹਨਾਂ ਦੀ ਵੀ ਡਿਗਰੀ ਡਿਪਲੋਮਾ ਜਿਵੇਂ ਨੋਰਮਲ ਐਜੂਕੇਸ਼ਨ ਦੀ ਹੁੰਦੀ ਹੈ, ਉੱਦਾਂ ਹੀ ਸਪੈਸ਼ਲ ਐਜੂਕੇਸ਼ਨ ਦੇ ਲਈ ਵੀ ਇਹਨਾਂ ਦੇ ਡਿਗਰੀ ਡਿਪਲੋਮਾ ਹੁੰਦੇ ਆ ਜੀ, ਤੇ ਉਹਨਾਂ ਦੇ ਥਰੂ ਅਸੀਂ ਜਿਹੜਾ ਹੈ ਹਰੇਕ ਡਿਸੇਬਿਲਿਟੀ ਨੂੰ ਡੀਲ ਕਰਦੇ ਹਾਂ। ਤੇ ਇਹ ਜਿਹੜੀਆਂ ਬਿਮਾਰੀਆਂ ਦਾ ਤੁਸੀਂ ਨਾਂ ਲਿਆ ਜੀ, ਆਟਿਜ਼ਮ ਦਾ ਬਹੁਤ ਵੱਡਾ ਬਰਾਡ ਜਿਹੜਾ ਫੀਲਡ ਹੈ, ਅਤੇ ਸਰੈਬਰਲ ਦੇ ਵਿੱਚ ਮੁਸ਼ਕਲ ਆ ਬੱਚੇ ਨੂੰ ਤੁਰਨ ਦੀ, ਅਤੇ ਬਹੁਤ ਇਹ ਮਤਲਬ ਛੋਟੀ ਜਿਹੀ ਨੰਨੀ ਜਿਹੀ ਇੱਕ ਜਾਨ ਨੂੰ ਇਹ ਦੁੱਖਾਂ ਦੀ ਕਹਾਣੀ ਹੈ। ਆਟਿਜ਼ਮ ਦੇ ਵਿੱਚ ਬੱਚੇ ਨੂੰ ਸਾਂਭਣਾ ਮਾਪੇ ਟ੍ਰੇਨਡ ਚਾਹੀਦੇ ਨੇ, ਥਰੇਪੀਜ਼ ਬੜੀਆਂ ਨੇ, ਇੱਥੇ ਦੇ ਪ੍ਰੋਗਰਾਮ ਜਿਹੜੇ ਸਾਡੇ ਨੇ ਬਹੁਤ ਸਪੈਸ਼ਲ, ਉਹ ਐਜੂਕੇਟਰ ਨੇ ਸਾਡੇ ਸਕੂਲ ਜਿਹੜੇ ਨੇ ਉਹਦੇ 'ਚ ਬੱਚੇ ਜਿਹੜੇ ਡਿਸੇਬਿਲਿਟੀ ਵਾਲੇ ਨੇ ਉਹਨਾਂ ਦੇ ਟੀਚਰ, ਅਤੇ ਬਹੁਤ ਵੱਡੀ ਫੰਡਿੰਗ ਹੈ ਤੁਹਾਡੇ ਆਪਣੇ ਉੱਥੇ ਸਿਸਟਮ, ਗਵਰਨਮੈਂਟ ਜਿਹੜਾ ਐਜੂਕੇਸ਼ਨ ਦਾ ਸਿਸਟਮ ਆ ਆਲਮੋਸਟ ਜਿਹੜਾ ਫੇਲ ਹੋਣ ਦੇ ਕਿਨਾਰੇ ਆ, ਪ੍ਰਾਈਵੇਟ ਐਜੂਕੇਸ਼ਨ ਨੂੰ ਅਤੇ ਪ੍ਰਾਈਵੇਟ ਮੈਡੀਕਲ ਸਿਸਟਮ ਨੇ ਟੇਕ ਓਵਰ ਕਰ ਲਿਆ, ਅਤੇ ਲਿਮਿਟਡ ਰਿਸੋਰਸਿਸ ਨਾਲ ਚੌਧਰੀ ਸਾਹਿਬ ਫਿਰ ਇਸ ਨੂੰ ਕਿਵੇਂ ਕਰਦੇ ਹੋ ਜੀ ਤੁਸੀਂ? ਸਰ ਸਾਡੇ ਕੋਲ ਜਿਹੜਾ ਹੈਗਾ ਜੀ ਮੇਨਲੀ ਕਿ ਜਿਹੜਾ ਵੀ ਫੰਡ ਸੈਂਟਰ ਗੌਰਮੈਂਟ ਵੱਲੋਂ ਜਾਂ ਪੰਜਾਬ ਗੌਰਮੈਂਟ ਵੱਲੋਂ ਮਿਲਦਾ ਹੈ ਅਸੀਂ ਉਹਦੇ ਵਿੱਚ ਹੀ ਮੈਨੇਜ ਕਰਦੇ ਹਾਂ। ਇਹਦੇ ਵਿੱਚ ਬੱਚਿਆਂ ਨੂੰ ਜਿਹੜੀ ਅਸੀਂ ਸਰਵਿਸ ਦਿੰਦੇ ਹਾਂ ਜੀ ਉਹਦੇ ਲਈ ਕਈ ਵਾਰੀ ਸਾਨੂੰ ਸੋਸਾਇਟੀ ਦੇ ਵਿੱਚ ਦਾਨੀ ਸੱਜਣਾਂ ਦਾ ਸਹਿਯੋਗ ਵੀ ਲੈਣਾ ਪੈਂਦਾ ਹੈ, ਜਿਹੜੇ ਕਿ ਸਾਡੇ ਕਾਫੀ ਕੁਝ ਐਨ ਜੀ ਓਜ਼ ਹੈ, ਰੈੱਡ ਕਰਾਸ ਹੈ, ਰੋਟਰੀ ਕਲੱਬਸ ਹੈ, ਤੇ ਆਪਾਂ ਨਾਲ ਦੀ ਨਾਲ ਫੰਡਿੰਗ ਜਿਹੜੀ ਹੈਗੀ ਹੈ ਥੋੜੀ ਜਿਹੜੀ ਜੋ ਵੀ ਉਹ ਕਰ ਸਕਦੇ ਨੇ ਆਪਾਂ ਉਹਨਾਂ ਤੋਂ ਵੀ ਡੋਨੇਸ਼ਨਸ ਵਗੈਰਾ ਦੇ ਤੌਰ ਤੇ ਬੱਚਿਆਂ ਲਈ ਕੋਈ ਸਮਾਨ, ਕੋਈ LED ਸਮਾਰਟ ਰਿਸੋਰਸ ਰੂਮ ਬਣਾਉਣ ਲਈ ਜਾਂ ਉਹਨਾਂ ਦਾ ਕੋਈ ਫਰਨੀਚਰ ਜਾਂ ਕੋਈ ਕੋਈ ਵੀ ਜੋ ਕਿ ਇੱਛੁਕ ਬੰਦਾ ਕਹਿੰਦਾ ਵੀ ਮੈਂ ਆਹ ਚੀਜ਼ ਕਰ ਸਕਦਾ ਤਾਂ ਆਪਾਂ ਉਹਨਾਂ ਦੀ ਵੀ ਹੈਲਪ ਲੈਂਦੇ ਹਾਂ ਜੀ। ਜਿਹੜਾ ਗੌਰਮੈਂਟ ਜਿਹੜੀ ਫੰਡਿੰਗ ਕਰ ਰਹੀ ਹੈ ਜੇ ਆਪਾਂ ਕਹੀਏ ਕਿ ਉਹ ਪ੍ਰੋਪਰ ਉਨੀ ਨਹੀਂ ਹੁੰਦੀ ਜੀ ਕਿ ਸਾਨੂੰ ਜ਼ਿਆਦਾ ਫੰਡ ਦੀ ਲੋੜ ਹੁੰਦੀ ਹੈ, ਕਈ ਵਾਰੀ ਸਾਡੀ ਐਕਟੀਵਿਟੀ ਜਿਹੜੀ ਹੈਗੀ ਹੈ ਉਹ ਪੂਰੀ ਨਹੀਂ ਹੋ ਪਾਉਂਦੀ, ਪਰ ਫਿਰ ਵੀ ਜਿਹੜਾ ਕਿ ਅਸੀਂ ਸੋਸਾਇਟੀ ਦੇ ਵਿੱਚ ਜਿਹੜੇ ਬਹੁਤ ਵਾਰ ਬੰਦੇ ਹੈਗੇ ਆ ਉਹਨਾਂ ਦੀ ਹੈਲਪ ਨਾਲ ਅਸੀਂ ਕਾਫੀ ਜਿਹੜਾ ਆਪਣੀ ਐਕਟੀਵਿਟੀਜ਼ ਨੂੰ ਤੇ ਜਿਹੜਾ ਸਰਕਾਰ ਵੱਲੋਂ ਜਿਹੜੇ ਫੰਡ ਮਿਲ ਰਹੇ ਆ ਉਹਨੂੰ ਯੂਟੀਲਾਈਜ਼ ਕਰਦੇ ਹੋਏ ਅਸੀਂ ਕੰਮ ਕਰਦੇ ਹਾਂ ਜੀ। ਅੱਛਾ ਚੌਧਰੀ ਸਾਹਿਬ, ਗਿਣਤੀ ਕਿੰਨੀ ਕੁ ਆ ਬੱਚਿਆਂ ਦੀ? ਜੇ ਜਲੰਧਰ ਸ਼ਹਿਰ ਦੇ ਤੁਹਾਡੇ ਸਕੂਲਾਂ ਦੀ ਗੱਲ ਕਰਾਂ, ਕਿੰਨੇ ਸਕੂਲਾਂ ਦੇ ਵਿੱਚ ਇਹ ਸਹੂਲਤ ਹੈ ਤੇ ਕਿੰਨੇ ਕੁ ਜਵਾਕ ਹੈ ਜੀ? ਤੇ ਗਿਲ ਸਾਹਿਬ ਜੇ ਆਪਾਂ ਅੱਜ ਦੀ ਕਰੰਟ ਸਟੇਟਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਵੱਖ ਵੱਖ ਡਿਸੇਬਿਲਟੀਜ਼ ਦੇ ਕਰੀਬਨ 3,785 ਬੱਚੇ ਜਿਹੜੇ ਹੈਗੇ ਆ ਇਸ ਵੇਲੇ ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜੇ ਹੈ ਅਸੀਂ ਆਈਡੈਂਟੀਫਾਈ ਕਰ ਚੁੱਕੇ ਹੋਏ ਹਾਂ ਜੀ। ਅੱਛਾ ਜੀ, ਤੇ ਕਿੰਨੇ ਸਟਾਫ ਕਿੰਨਾ ਜੀ? ਤੇ ਇਹਨਾਂ ਬੱਚਿਆਂ ਲਈ ਸਾਡੇ ਕੋਲ ਸਿਰਫ ਤੇ ਸਿਰਫ ਜਿਹੜੇ ਹੈਗੇ ਆ 20 ਸਪੈਸ਼ਲ ਐਜੂਕੇਟਰਸ ਜਿਹੜੇ ਆ ਉਹ ਬਲਾਕਾਂ ਵਿੱਚ ਕੰਮ ਕਰ ਰਹੇ ਆ, ਤੇ 2 ਅਸੀਂ ਉਹਨਾਂ ਦੇ ਕੰਮ ਨੂੰ ਮੋਨੀਟਰ ਕਰਨ ਲਈ ਜਾਂ ਉਹਨਾਂ ਨੂੰ ਟ੍ਰੇਨਿੰਗ ਦੇਣ ਲਈ ਜਾਂ ਉਹਨਾਂ ਨੂੰ ਗਾਈਡ ਕਰਨ ਲਈ ਅਸੀਂ 2 ਡਿਸਟ੍ਰਿਕਟ ਲੈਵਲ ਤੇ ਕੰਮ ਕਰ ਰਹੇ ਹਾਂ, ਜਿਹੜਾ ਕਿ ਟਾਈਮ ਟੂ ਟਾਈਮ ਉਹਨਾਂ ਨੂੰ ਜੋ ਵੀ ਸਟੇਟ ਵੱਲੋਂ ਇੰਸਟਰਕਸ਼ਨਸ ਜਾਂ ਗਾਈਡਲਾਈਨਸ ਰਿਸੀਵ ਹੁੰਦੀ ਹੈ ਉਹਨਾਂ ਨੂੰ ਇੰਪਲੀਮੈਂਟ ਕਰਾਉਣ ਦੀ ਜਾਂ ਉਹਨਾਂ ਨੂੰ ਕੋਈ ਦੱਸਣਾ ਹੈ ਵੀ ਹਾਂ ਕਿਹੜਾ ਕਿਸੇ ਬੱਚੇ ਦਾ ਕਿਹੜਾ ਪਲਾਨ ਤਿਆਰ ਕਰਨਾ ਹੈ ਜਾਂ ਕਿਵੇਂ ਕਰਨਾ ਹੈ। ਆਪਾਂ ਡਿਸਟ੍ਰਿਕਟ ਲੈਵਲ 'ਤੇ 2 ਬੰਦੇ ਜਿਹੜੇ ਹੈਗੇ ਆ ਜੀ ਉਹ ਕੰਮ ਕਰ ਰਹੇ ਹਾਂ, ਤੇ ਸਾਡੇ ਕੋਲ ਵਲੰਟੀਅਰਸ ਜਿਹੜੇ ਹੈਗੇ ਜੀ ਟੋਟਲ ਇਸ ਵੇਲੇ ਜਿਹੜੇ 70 IE ਵਲੰਟੀਅਰਸ ਜਿਹੜੇ ਇਨਕਲੂਸਿਵ ਐਜੂਕੇਸ਼ਨ ਫੋਰ ਡਿਸੇਬਲਡ ਜਿਹੜੇ ਹੈਗੇ ਵਲੰਟੀਅਰਸ ਹੈ ਉਹ ਕੰਮ ਕਰ ਰਹੇ ਜੀ, ਸਾਡੀ ਹੈਲਪ ਕਰ ਰਹੇ ਆ। ਤੇ ਆਪਣੇ ਤਜਰਬੇ ਦੇ ਵਿੱਚੋਂ ਸਾਡੇ ਇੱਥੇ ਭਾਈਚਾਰੇ ਦੇ ਵਿੱਚ ਬੜੀ ਹੀਣਤਾ ਜੀ, ਇੱਕ ਤੁਸੀਂ ਇੱਥੇ ਵੀ ਮਹਿਸੂਸ ਕੀਤਾ ਹੋਊ, ਬੱਚੇ ਨੂੰ ਆਰਟਿਜ਼ਮ ਵਗੈਰਾ ਹੋ ਜਾਵੇ ਮਾਪੇ ਸ਼ੇਅਰ ਨਹੀਂ ਕਰਦੇ, ਅੱਛਾ ਜਵਾਕ ਦਾ ਚਿਹਰੇ ਮੋਹਰੇ ਤੋਂ ਭੋਰਾ ਪਤਾ ਨਹੀਂ ਲੱਗਦਾ ਇਹਨੂੰ ਆਰਟਿਜ਼ਮ ਹੈ। ਚਲੋ ਜਿਹੜੇ ਕੁਝ ਡਿਸੇਬਿਲਿਟੀ ਨੇ ਜਿਹਦੇ ਬੱਚੇ ਦੇ ਚਿਹਰੇ ਮੋਹਰੇ ਤੋਂ ਪਤਾ ਲੱਗ ਜਾਂਦਾ ਹੈ ਪਰ ਆਰਟਿਜ਼ਮ ਦੇ ਵਿੱਚ ਨਹੀਂ ਪਤਾ ਲੱਗਦਾ। ਆਪਣੇ ਤਜਰਬੇ ਦੇ ਵਿੱਚੋਂ ਚੌਧਰੀ ਸਾਹਿਬ ਸੁਣਨ ਵਾਲਿਆਂ ਨੂੰ ਕੁਛ ਦੱਸਣਾ ਚਾਹੋ, ਤੁਸੀਂ ਇੰਸਟ੍ਰਕਟਰ ਹੋ, ਮੈਨੇਜ ਕਰ ਰਹੇ ਹੋ ਅਲੱਗ, ਕਿਉਂਕਿ ਬੱਚਾ ਤਾਂ ਬੱਚਾ, ਚਾਹੇ ਕੈਨੇਡਾ 'ਚ ਸਾਡਾ ਇੱਥੇ ਪੜ੍ਹ ਰਿਹਾ ਚਾਹੇ ਜਲੰਧਰ ਦੇ ਵਿੱਚ ਸਾਡਾ ਬੱਚਾ ਪੜ੍ਹ ਰਿਹਾ, ਤੁਹਾਡਾ ਤਜਰਬਾ ਕੀ ਹੈ ਜੀ, ਥੋੜ੍ਹਾ ਜਿਹਾ ਸ਼ੇਅਰ ਕਰੋ।
ਗਿੱਲ ਸਾਹਿਬ ਇਹਦੇ ਵਿੱਚ ਕੀ ਹੈ ਕਿ ਜਿਹੜੇ ਕਿ ਕੁਝ ਡਿਸੇਬਿਲਿਟੀਜ਼ ਹੈ ਜਿਹੜੀ ਜਿਵੇਂ ਤੁਸੀਂ ਕਿਹਾ ਕਿ ਨਜ਼ਰ ਆ ਜਾਂਦੀ ਹੈ, ਜਿਹੜਾ ਬੱਚਾ ਗੂੰਗਾ ਬੋਲਾ ਹੈ, ਜਿਹੜਾ ਕਿ ਡੈਫ ਹੈ, ਹੀਅਰਿੰਗ ਇੰਪੇਅਰਡ ਹੈ, ਆਪਾਂ ਉਹਨੂੰ ਜਦੋਂ ਤੱਕ ਉਹਦੇ ਨਾਲ ਗੱਲ ਨਹੀਂ ਕਰ ਸਕਦੇ ਉਦੋਂ ਤੱਕ ਉਹਦਾ ਪਤਾ ਨਹੀਂ ਲਗਾ ਸਕਦੇ ਕਿ ਉਹਦੇ ਵਿੱਚ ਕੋਈ ਡਿਸੇਬਿਲਿਟੀ ਹੈਗੀ ਹੈ। ਪਰੰਤੂ ਕੁਝ ਡਿਸੇਬਿਲਿਟੀ ਜੀ ਹੈ ਜਿਹੜੀ ਕਿ ਇੰਟਲੈਕਚੁਅਲ ਡਿਸੇਬਿਲਿਟੀ ਹੈ, ਉਹ ਦੂਰੋਂ ਹੀ ਆਪਾਂ ਨੂੰ ਬੱਚੇ ਦੀ ਲੁੱਕ ਤੋਂ ਹੀ ਕਈ ਵਾਰੀ ਪਤਾ ਲੱਗ ਜਾਂਦਾ ਹੈ ਕਿ ਇਹ ਬੱਚਾ ਜਿਹੜਾ ਇੰਟਲੈਕਚੁਅਲ ਡਿਸੇਬਲਡ ਹੈ, ਇਹਦੇ ਵਿੱਚ ਡਾਊਨ ਸਿੰਡਰੋਮ ਹੈ। ਜਿਹੜਾ ਬੱਚਾ ਬੈਡਰਿਡਨ ਹੋਏਗਾ, ਜ਼ਿਆਦਾਤਰ ਸਰਬਲ ਪਾਲਸੀ ਵਾਲੇ ਬੱਚੇ ਹੈਗੇ ਜੀ ਜਿਹੜੇ ਕਿ ਬੈਡਰਿਡਨ ਹੁੰਦੇ ਆ। ਲੋਕੋਮੋਟਰ ਬੱਚੇ ਨੂੰ ਜਦੋਂ ਆਪਾਂ ਚੁੱਕਦੇ ਹਾਂ ਜੀ, ਤਾਂ ਬੱਚਿਆਂ ਦੀ ਕੈਂਚੀ ਬਣ ਜਾਂਦੀ ਹੈ ਜੀ ਪੈਰਾਂ ਦੀ, ਜਿਹਨੂੰ ਕਿ ਆਪਾਂ ਸੀਜ਼ਰ ਗੇਟ ਕਹਿੰਦੇ ਹਾਂ, ਤੇ ਉਹਦੀ ਵੀ ਪਛਾਣ ਹੋ ਜਾਂਦੀ ਹੈ ਦੂਰੋਂ ਹੀ ਦੇਖ ਕੇ ਵੀ ਹਾਂ ਬੱਚੇ ਨੂੰ ਸਰਬਲ ਪਾਲਸੀ ਹੈ। ਪਰੰਤੂ ਜਿਹੜੀ ਔਟਿਜ਼ਮ ਦੇ ਵਿੱਚ ਗੱਲ ਆਈ ਜੀ, ਔਟਿਜ਼ਮ ਦਾ ਕੀ ਹੈ ਕਿ ਜੀ ਹਜੇ ਆਈ ਥਿੰਕ ਇੰਡੀਆ ਦੇ ਵਿੱਚ ਜਿਹੜੀ ਉਹ ਰਿਸਰਚ ਕੰਟੀਨਿਊ ਚੱਲ ਰਹੀ ਹੈ। ਇਹਦੇ ਵਿੱਚ ਬੱਚਾ ਜਿਹੜਾ ਨੋਰਮਲ ਬਾਈ ਬਰਥ ਨੋਰਮਲ ਹੀ ਹੁੰਦਾ ਹੈ, ਤੇ ਉਸ ਤੋਂ ਬਾਅਦ ਹੌਲੀ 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 3 ਸਾਲਾਂ ਦੇ ਵਿੱਚ ਵਿੱਚ ਜਿਹੜਾ ਹੈਗਾ, ਪਹਿਲੇ 3 ਈਅਰਸ ਜਿਹੜੇ ਹੈਗੇ ਆ ਉਹਦੇ ਵਿੱਚ ਕਈ ਵਾਰੀ ਬੱਚੇ ਦਾ ਜਿਹੜਾ ਹੈ ਬ੍ਰੇਨ ਦਾ ਡਿਸਫੰਕਸ਼ਨਿੰਗ ਹੋ ਜਾਂਦੀ ਹੈ, ਤੇ ਉਹ ਆਪਣਾ ਆਪਾਂ ਮਤਲਬ ਇੱਕ ਤਰ੍ਹਾਂ ਦਿਮਾਗ ਦਾ ਖੋ ਦਿੰਦਾ ਹੈ, ਤੇ ਉਹਦੇ ਵਿੱਚ ਉਹਦਾ ਆਈ ਕੰਟੈਕਟ ਜਿਹੜਾ ਹੈ ਉਹ ਟੋਟਲੀ ਹੀ ਖਤਮ ਹੋ ਜਾਂਦਾ ਹੈ, ਤੇ ਉਹ ਬੱਚਾ ਆਈਸੋਲੇਟ ਆਪਣੇ ਆਪ ਨੂੰ ਇੱਕ ਪਾਸਾ ਰੱਖਦਾ ਹੈ ਵੀ ਕਿਤੇ ਵੀ ਉਹ ਇਕੱਲਾ ਲੱਗਾ ਹੋਏਗਾ, ਉਹਨੇ ਆਪਣੀ ਬੱਚੇ ਨੇ ਗੇਮ ਆਪਣੇ ਆਪ ਹੀ ਕੋਈ ਲੱਭ ਲੈਣੀ ਹੈ ਜੀ। ਤੇ ਪਰੰਤੂ ਆਪਾਂ ਜਿਹੜੀ ਵੀ ਡਿਸੇਬਿਲਿਟੀ ਤਜਰਬੇ ਦੇ ਹਿਸਾਬ ਨਾਲ ਹੀ ਆਪਾਂ ਕਹਿ ਰਹੇ ਹਾਂ ਕਿ ਕੋਈ ਵੀ ਅਪੰਗਤਾ ਏਦਾਂ ਦੀ ਨਹੀਂ ਹੈ ਕਿ ਜਿਹਦੇ ਵਿੱਚ ਆਪਾਂ ਬੱਚੇ ਨਾਲ ਕੰਮ ਕਰਕੇ ਪ੍ਰੋਪਰ ਉਹਦਾ ਡਾਇਗਨੋਸ ਕਰਕੇ ਕੋਈ ਵੀ ਡਿਸੇਬਿਲਿਟੀ ਅਪੰਗਤਾ ਨਹੀਂ ਹੈ ਜਿਹਦੇ ਵਿੱਚ ਆਪਾਂ ਉਹਨੂੰ ਵੱਧ ਤੋਂ ਵੱਧ ਜਿਹੜਾ ਇੰਪਰੂਵ ਨਾ ਕਰ ਸਕੀਏ। ਮੇਨਲੀ ਕੰਮ ਹੁੰਦਾ ਜੀ ਕਿ ਸਭ ਤੋਂ ਪਹਿਲਾਂ ਪੇਰੈਂਟਸ ਨੂੰ ਜਿਹੜਾ ਹੈ ਉਹ ਮੰਨਣਾ ਚਾਹੀਦਾ ਹੈ ਕਿ ਵੀ ਸਾਡੇ ਬੱਚੇ ਦੇ ਵਿੱਚ ਇਸ ਚੀਜ਼ ਦੀ ਜਿਹੜੀ ਹੈ ਉਹ ਆਹ ਚੀਜ਼ ਦੀ ਲੱਕ ਹੈ ਵੀ ਠੀਕ ਹੈ ਇਹ ਉਹਦੇ ਵਿੱਚ ਘਾਟ ਹੈ। ਤਾਂ ਸੋ ਜਦੋਂ ਪੇਰੈਂਟਸ ਇਹ ਚੀਜ਼ ਮੰਨ ਲੈਂਦੇ ਆ ਕਿ ਹਾਂਜੀ ਸਾਡੇ ਬੱਚੇ 'ਚ ਇਹ ਪ੍ਰੋਬਲਮ ਹੈਗੀ ਹੈ, ਜਦੋਂ ਐਕਸੈਪਟ ਕਰ ਲਿਆ ਉਸ ਤੋਂ ਬਾਅਦ ਪੇਰੈਂਟਸ ਸਾਡੇ ਨਾਲ ਜਦੋਂ ਰਲ ਕੇ ਕੰਮ ਕਰਦੇ ਆ ਤਾਂ ਆਪਾਂ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਇੰਪਰੂਵਮੈਂਟ ਜਿਹੜੀ ਉਹਨਾਂ ਨੂੰ ਸ਼ੋ ਕਰਦੇ ਹਾਂ ਜੀ। ਉਹਦੇ ਵਿੱਚ ਇੱਕ ਟੀਮ ਵਰਕ ਹੈ ਜੀ, ਟੀਮ ਵਰਕ ਦੇ ਵਿੱਚ ਸਪੈਸ਼ਲ ਐਜੂਕੇਟਰਸ, ਡਾਕਟਰਸ, ਸਾਈਕੋਲੋਜਿਸਟ ਤੇ ਹੋਰ ਸੋਸਾਇਟੀ ਦੇ ਮੈਂਬਰਸ, ਪਰਿਵਾਰਿਕ ਮੈਂਬਰ ਜਿਹੜੇ ਕਿ ਸਾਰੇ ਰਲ ਮਿਲ ਕੇ ਜੋ ਸਪੈਸ਼ਲ ਐਜੂਕੇਟਰ ਵੱਲੋਂ ਕੰਮ ਦਿੱਤਾ ਜਾਂਦਾ ਹੈ, ਜੋ ਪੇਰੈਂਟਸ ਜਿਹੜੇ ਆ ਆਪਣੇ ਕਈ ਵਾਰੀ ਤਜਰਬੇ ਨਾਲ ਉਹ ਵੀ ਕਹਿੰਦੇ ਜੀ ਸਾਡੇ ਬੱਚੇ ਨੂੰ ਆਹ ਚੀਜ਼ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਸਿੱਖ ਜਾਵੇ, ਤਾਂ ਜਦੋਂ ਆਪਾਂ ਉਹਦੀ ਟ੍ਰੇਨਿੰਗ ਦਿੰਦੇ ਹਾਂ ਜੀ ਤਾਂ ਭਾਵੇਂ ਉਹ ਔਟਿਜ਼ਮ ਹੈ, ਭਾਵੇਂ ਸਰਬਲ ਪਾਲਸੀ ਹੈ, ਭਾਵੇਂ ਕੋਈ ਵੀ ਡਿਸੇਬਿਲਿਟੀ ਹੈ, ਤੇ ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਇੰਪਰੂਵਮੈਂਟ ਕਰ ਸਕਦੇ ਹਾਂ ਜੀ। ਅੱਛਾ, ਮੈਨੂੰ ਹੁਣ ਇਹ ਦੱਸਿਓ ਕਮਿਊਨਿਟੀ ਦੇ ਵਿੱਚੋਂ ਇਹ ਸਿਰਫ ਤੁਹਾਡੇ ਜਲੰਧਰ ਦੀ ਤੁਸੀਂ ਗੱਲ ਕਰਦੇ ਹੋ, ਮੰਨ ਲਓ ਇੱਥੇ ਕੋਈ ਸੁਣਨ ਵਾਲਾ ਆਪਣੇ ਏਰੀਏ 'ਚ ਆਪਣੇ ਪਿੰਡ ਦੇ ਵਿੱਚ ਇਸ ਤਰ੍ਹਾਂ ਕੁਛ ਕੋਈ ਇੰਤਜ਼ਾਮ ਕਰਨਾ ਚਾਹੇ ਵੀ ਮੈਂ ਆਪਣੇ ਪਿੰਡ 'ਚ ਚਾਹਾਂ ਵੀ ਕੋਈ ਬੱਚਾ ਡਿਸੇਬਿਲਿਟੀ ਦਾ ਮੇਰੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਮੈਂ ਮਦਦ ਕਰਨਾ ਚਾਹਾਂ ਫਾਈਨੈਂਸ਼ਲੀ, ਕੁਛ ਅਜਿਹਾ ਹੋ ਸਕਦਾ ਚੌਧਰੀ ਸਾਹਿਬ? ਸਰ ਬਿਲਕੁਲ ਹੋ ਸਕਦਾ ਜੀ। ਇਹਦੇ ਵਿੱਚ ਕੀ ਹੈ ਜੀ, ਤੁਸੀਂ ਐਜ਼ ਅ ਸੋਸਾਇਟੀ ਮੈਂਬਰ ਜਦੋਂ ਤੁਸੀਂ ਖੁੱਲ੍ਹ ਕੇ ਸਾਹਮਣੇ ਆਉਂਦੇ ਹੋ ਤਾਂ ਆਪਾਂ ਇੱਕ ਬੱਚੇ ਲਈ ਇੱਕ ਸੈਲਟਰ ਬਣ ਕੇ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ ਜੀ। ਸਭ ਤੋਂ ਪਹਿਲਾਂ ਹੁੰਦਾ ਕਿ ਬੱਚੇ ਦਾ ਆਈਡੈਂਟੀਫਾਈ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਬੱਚਾ ਸੋਸਾਇਟੀ ਦੇ ਵਿੱਚ ਸਭ ਤੋਂ ਘਾਟ ਜਿਹੜੀ ਉਹ ਅਵੇਅਰਨੈਸ ਦੀ ਹੈ ਜੀ, ਕਿਉਂਕਿ ਅਵੇਅਰ ਨਹੀਂ ਹੋਣ ਕਰਕੇ ਕਈ ਵਾਰੀ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਸਾਡੇ ਬੱਚੇ ਦੇ ਵਿੱਚ ਮੇਨਲੀ ਪ੍ਰੋਬਲਮ ਕੀ ਹੈ। ਪਰ ਜਦੋਂ ਅਸੀਂ ਖੁੱਲ ਕੇ ਆ ਜਾਂਦੇ ਹਾਂ, ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਤੁਸੀਂ ਗੌਰਮੈਂਟ ਸਕੂਲਸ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਬਾਈ ਲਾ ਕਿ ਬੱਚਾ ਅਸੀਂ ਸਕੂਲ ਦੇ ਵਿੱਚ ਐਡਮਿਟ ਕਰਨਾ ਹੈ, ਤਾਂ ਕੋਈ ਵੀ ਸਕੂਲ ਇੰਡੀਆ ਦੇ ਵਿੱਚ ਤਾਂ ਜਿਹੜਾ ਐਕਟ ਬਣਿਆ ਹੋਇਆ ਜੀ ਰਾਈਟ ਟੂ ਐਜੂਕੇਸ਼ਨ ਐਕਟ, ਉਹਦੇ ਅਕੋਰਡਿੰਗ ਇੰਡੀਆ ਦੇ ਵਿੱਚ ਬੱਚਾ ਕਿਸੇ ਵੀ ਟਾਈਮ ਕਦੀ ਵੀ ਕਿਸੇ ਵੀ ਡਿਸੇਬਿਲਿਟੀ ਦਾ ਹੋਵੇ ਉਹ ਗੌਰਮੈਂਟ ਸਕੂਲ ਦੇ ਵਿੱਚ ਐਡਮਿਸ਼ਨ ਲੈਣ ਦਾ ਹੱਕਦਾਰ ਹੈ। ਉਹਨੂੰ ਕੋਈ ਵੀ ਪ੍ਰਿੰਸੀਪਲ, ਕੋਈ ਵੀ ਸਕੂਲ ਮੁਖੀ, ਕੋਈ ਵੀ ਉਹਨੂੰ ਮਨਾ ਨਹੀਂ ਕਰ ਸਕਦਾ। ਉਸ ਤੋਂ ਬਾਅਦ ਦੀ ਜਿਹੜੀ ਰੈਫਰਲ ਸਰਵਿਸਿਸ ਦੀ ਗੱਲ ਹੈ, ਉਹ ਬਾਅਦ ਦੀ ਗੱਲ ਹੈ ਕਿ ਬੱਚੇ ਦਾ ਅਸੀਂ ਅਪੰਗਤਾ ਸਰਟੀਫਿਕੇਟ ਨਹੀਂ ਹੈ ਤਾਂ ਅਸੀਂ ਸਿਵਲ ਸਰਜਨ ਨਾਲ ਟਾਈ ਅਪ ਕਰਕੇ ਉਸ ਬੱਚੇ ਦਾ ਜਿਹੜਾ ਹੈ ਕਿ ਅਪੰਗਤਾ ਸਰਟੀਫਿਕੇਟ ਬਣਵਾਵਾਂਗੇ।
उस तो बाद उसका सोशल वेलफेयर डिपार्टमेंट तो ओदी जड़ी भी बेनिफिट्स ओनू मिल रहे हैं फिर आप नेक्स्ट प्रोसेस वो स्टार्ट करांगे। अब बीइंग ए सोसाइटी मेंबर ये सी सारे रल के किसी भी दिव्यांग बच्चे की सीडब्ल्यूएसएम की अगर हेल्प करना चाहते हैं तो असी बहुत कुछ कर सकते हैं, परंतु ओदे लई सानू एक होना पैना जी, असी साडे बच्चे दे हक लई सानू मोहरे आना पैना, ओदे हक लई सानू लड़ना पैना है, असी कर सकते हैं। बिल्कुल ठीक है। अखीर दे विच चौधरी साहब सुनने वाले नूं कोई जानकारी देनी चाहूं? सर मैं सारे स्रोतियां नूं इक्को गल कहना चाहूंगा कि जेकर आपां नूं किते भी आले दुआले भी जेकर बच्चा सानूं इदां दा कोई लगता है भी दिमागी तौर ते है या उहनूं कोई भी किसी भी किस्म दा जे उहनूं प्रॉब्लम हैगी है तां आपां अपनी संस्थावां नाल या अपने डॉक्टर्स टीम नाल या कोई गवर्नमेंट का सैटअप है तो उहदे विच जाके आपां बच्चे का प्रोपर डायग्नोस करवाइए ते उस तो बाद जिहड़े जिहड़े बच्चे के हक है जिहड़े जिहड़े राइट है उन्होंने आपां देण लई मोहरे आके एक्टिवली सानूं काम करना पैना है। जदों आपां इकट्ठे एकजुट होके काम करांगे ता कोई भी इदा भी जेड़े कि नामुमकिन वाला कोई भी इदा दा शब्द नहीं है कि असी बच्चे लई ना कर सकीए। जब आप बच्चे नूं वध तों वध सोसाइटी दे विच लैके आवांगे घरों बाहर कढ़ांगे उहनूं उहनूं एक्टिविटीज दे विच इनवॉल्व करांगे ता आपां नूं उस बच्चे दे विच काफी इंप्रूवमेंट अपने आप च ही लगेगी ते फिर जदों इंप्रूवमेंट हुंदी है ता फिर सानूं होर थोड़ा जिहा लालच हुंदा है साडे दिल दे विच कि हां साडा बच्चा आ वी कर सकदा है परंतु ओदे लई सारे स्रोतियां नूं मैं यही बेनती करना चाहूंगा कि खुल के अपने आप मोहरे आण, जेकर उहनां नूं नहीं किसी चीज की जानकारी तां अपने एरिए दे किसी भी डॉक्टर्स नाल उत्थे कोई एनजीओ ओदे नाल या कोई स्पेशल स्कूल भी बने हुए हैं तां आपां उत्थे भी जिहड़ी जाके उहनां नूं मिल सकदे आ ते फर्दर की ओह बच्चे लई प्लान कीता जा सकदा है आपां ओदे बारे सारी जानकारी उत्थे लै सकदे आ। चौधरी साहब पहली तां गल पंजाब दे विच इह गल करनी इहदे बारे साखरता अवेयरनैस करनी बहुत वड्डी गल है क्योंकि मापे ही इस गल बारे नहीं गल करनी चाहुंदे वी साडे बच्चे नूं मुश्किल है, उत्थे मापे नूं तैयार करना, बच्चा आइडेंटीफाई करना, स्कूल दे विच उहनूं पढ़ाउणा ते फिर उसनूं जिहड़ा मर्ज करना एक बहुत वड्डा इशू है। मैनूं बड़ा वधिया बहुत चंगा लग्गिया जां रोमन ने मैनूं दस्सिया कि तुसीं उहनां दे कॉन्टैक्ट दे विचों ते इसे उसे समय मैं तुहाडे नाल गल करनी चाही ते धन्नवाद, बहुत बहुत शुभ शामां। जद पंजाब दा फेरा लग्गिया ठंड दे विच कोशिश करांगा तुहानूं मिल के बच्चियां नूं उहनां दे हालात देख के स्कूलां चों किवें पढ़दे आ ते फिर होर इस दे बारे गलबात कर सकदे आ। ते कदे वी तुसीं इह महसूस करो भी इत्थे कोई बच्चे मेरे कोल ज़्यादा ने ते उहनां नूं फाइनैंशियल बर्डन करके सहूलतां नहीं दे हुंदियां ते प्लीज़ लेट अस नो शेरे पंजाब नूं दस्सिओ ते असीं इत्थों तुहानूं ऑर्गेनाइज़ करके देवांगे तां कि बच्चा जिहड़ा इस मुश्किल दे विच होवे उह पैसे धेले खुणों ਇਹ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਜੀ ਮੈਂ ਇਸ ਗੱਲ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ, ਕਿਉਂਕਿ ਤੁਸੀਂ ਖੁੱਲ ਕੇ ਆਪਣੇ ਆਪ ਹੀ ਸਾਡੀ ਜਿਹੜੀ ਹੈ ਮਦਦ ਕਰਨਾ ਚਾਹੁੰਦੇ ਹੋ ਤੇ ਅਸੀਂ ਵੀ ਜਿੱਥੇ ਵੀ ਲੋੜ ਹੋਈ ਲੋੜ ਮੁਤਾਬਕ ਤੁਹਾਨੂੰ ਜ਼ਰੂਰ ਤੋਂ ਜ਼ਰੂਰ ਤੁਹਾਡੇ ਨਾਲ ਗੱਲ ਕਰਾਂਗੇ ਜੀ ਤੇ ਇੱਕ ਵਾਰੀ ਫੇਰ ਤੋਂ ਮੇਰੇ ਵੱਲੋਂ ਪੂਰੀ ਸਵੇਰੇ ਪੰਜਾਬ ਟੀਮ ਨੂੰ ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਚੌਧਰੀ ਸਾਹਿਬ ਧੰਨਵਾਦ ਤੇ ਸ਼ੁਭ ਸ਼ਾਮ। ਹੁਣ ਤੁਹਾਡੇ ਲਈ ਤੁਸੀਂ ਪਲੀਜ਼ ਆਪਣੇ ਕੋਲ 10-15 ਮਿੰਟ ਹੈ, ਮੈਂ ਗੱਲ ਕਰਨੀ ਚਾਹੁੰਦਾ। ਮਾਪੇ ਹੋਣਗੇ ਜਿਹੜੇ ਸੁਣਦੇ ਆ, ਜਿਹੜੇ ਇਸ ਸਮੇਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਬੱਚੇ ਉਹ ਪਲ ਰਹੇ ਨੇ ਜਿਹੜੇ ਸਪੈਸ਼ਲ ਨੀਡਸ ਆ ਉਹਨਾਂ ਨੂੰ, ਅਤੇ ਇੱਥੇ ਬਹੁਤ ਸਹੂਲਤ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਫਿਰ ਵੀ ਇਸ਼ੂਜ਼ ਨੇ। ਇੱਕ ਜਾਨ ਨੂੰ ਤਾਂ ਇਸ਼ੂ ਆ ਨਾ, ਮਾਪੇ ਨੂੰ ਇਸ਼ੂ ਆ ਅਤੇ ਬੱਚੇ ਨੂੰ ਇਸ਼ੂ ਆ। ਉਹ ਕੀ ਨੇ ਤਜ਼ਰਬੇ, ਜੇ ਤੁਸੀਂ ਆਪਣਾ ਨਾਂ ਗੁਪਤ ਵੀ ਰੱਖਣਾ ਚਾਹੋ ਤਾਂ ਵੀ ਦੱਸ ਸਕਦੇ ਹੋ ਵੀ ਸਰ ਮੇਰਾ ਬੱਚਾ ਆਟਿਜ਼ਮ ਦੇ ਨਾਲ ਸੀ ਜਾਂ ਸਰੈਬਰਲ ਪੈਲਸੀ ਦੇ ਨਾਲ ਹੈ ਅਤੇ ਜਾਂ ਕੋਈ ਹੋਰ ਹੀਅਰਿੰਗ ਲੋਸ ਹੈ ਅਤੇ, ਪਰ ਚੈਲੇਂਜਸ ਜਿਹੜੇ ਜਿਨ੍ਹਾਂ ਨੂੰ ਇਹ ਨੇ ਉਹ ਬ੍ਰਾਈਟ ਵੀ ਬਹੁਤ ਨੇ ਦਿਮਾਗੀ ਤੌਰ 'ਤੇ। ਮੰਨ ਲਓ ਕਈ ਵਾਰ
कुदरती तुहाडी अखां दी जोत नहीं है, कईयां दी जवानी दे विच जा के किसे मुश्किल नाल हो जांदी है, पर ਉਹ ਜੇ ਜੋਤ ਕੁਦਰਤੀ ਰੱਬ ਲੈ ਗਿਆ ਪਰ ਉਹ ਵੇਖਣ ਵਾਲੇ ਸੌਆਂ ਦੇ ਬਰਾਬਰ ਨੇ, ਇੰਨਾ ਦਿਮਾਗ ਆ ਅਤੇ ਇੰਨਾ ਮਨ ਦੇ ਵਿੱਚ ਚਾਹ ਕੌਮ ਦਾ। ਇਹ ਨਹੀਂ ਹੈ ਕਿ ਕਿਤੇ ਦੇਖ ਕੇ ਤੁਸੀਂ ਵਧੀਆ ਕੰਮ ਕਰ ਸਕਦੇ ਹੋ, ਕੁਦਰਤ ਹੈ ਕੁਛ, ਇਹ ਡੈਸਟਨੀ ਆ ਆਪਣੀ। ਮੈਂ ਜ਼ਿੰਦਗੀ ਦੇ ਬਾਰੇ ਇੱਕ ਸ਼ੋਅ ਰੈਡੀ ਕਰ ਰਿਹਾ ਵੀ ਜ਼ਿੰਦਗੀ ਕੀ ਹੈ ਅਤੇ ਜ਼ਿੰਦਗੀ ਦੇ ਵਿੱਚ ਉਮਰ ਉਮਰ ਦੇ ਵਿੱਚੋਂ ਤੁਹਾਡੀ ਉਮਰ ਅਤੇ 65 ਸਾਲ ਤੋਂ ਉੱਪਰਲੀ ਉਮਰ, ਇਹਦੇ 'ਤੇ ਮੈਂ ਇੱਕ ਦਿਨ ਗੱਲ ਕਰਾਂਗਾ, ਰੈਡੀ ਕਰ ਰਿਹਾ। ਅਤੇ ਪਰ ਹੁਣ ਮੈਂ ਤੁਹਾਨੂੰ ਬੇਨਤੀ ਕਰਦਾ ਜੇ ਕੋਈ ਤਜ਼ਰਬੇ ਦੇ ਵਿੱਚੋਂ ਹੋਵੇ, ਕੋਈ ਰਿਸ਼ਤੇਦਾਰੀ 'ਚੋਂ ਜਾਂ ਬੱਚਾ ਕੋਈ ਤੁਹਾਡੇ 604-204-0600 ਆਪਣਾ ਤਜ਼ਰਬਾ ਜੇ ਸਾਂਝਾ ਕਰਨਾ ਚਾਹੋ। ਇਹ ਸਾਰੀ ਗੱਲ ਮੈਂ ਤਾਂ ਕੀਤੀ ਹੈ ਕਿ ਇੱਕ ਤਾਂ ਲਿਮਿਟਡ ਰਿਸੋਰਸਿਸ ਨਾਲ ਬੱਚਿਆਂ ਦੀ ਉੱਥੇ ਮਦਦ ਹੋ ਰਹੀ ਹੈ, ਇੱਕ ਸਮਾਜ ਇਹੋ ਜਿਹਾ ਜਿੱਥੇ ਹੀਣ ਭਾਵਨਾ ਬਹੁਤ ਪ੍ਰਬਲ ਹੈ, ਬੱਚੇ ਨੂੰ ਬੱਚਾ ਉੱਥੇ ਤੰਗ ਕਰਦਾ, ਤੂੰ ਆਹ ਤੂੰ ਆਹ ਤੂੰ ਆਹ ਕਹਿ ਸਕਦਾ, ਪਰ ਇੱਥੇ ਉਸ ਤਰ੍ਹਾਂ ਨਹੀਂ ਹੈ। ਇੱਥੇ ਸਪੈਸ਼ਲ ਨੀਡਸ ਜਿਹੜੇ ਬੱਚੇ ਨੇ ਉਹਨਾਂ ਦੇ ਇੰਸਟਰਕਟਰ ਅਲੱਗ ਨੇ, ਟੀਚਰ ਅਲੱਗ ਨੇ, ਥਰੇਪੀਜ਼ ਦੇ ਲਈ ਫੰਡਿੰਗ ਹੈ, ਪਰ ਉਹਦੇ ਸਾਰੀਆਂ ਚੀਜ਼ਾਂ ਤੋਂ ਬਾਅਦ ਇੱਕ ਮੁਸ਼ਕਲ, ਜਿਹੜੀ ਮੁਸ਼ਕਲ ਨਹੀਂ ਮੈਂ ਕਹਿ ਸਕਦਾ, ਇਹ ਕੁਦਰਤ ਦੀ ਦੇਣ ਹੈ, ਮੁਸ਼ਕਲ ਕੋਈ ਨਹੀਂ ਹੈ। ਬਿਮਾਰੀ ਤਾਂ ਸਾਰੀ ਮੁਸ਼ਕਲ ਹੈ, ਜੇ ਡਿਸੇਬਿਲਟੀ ਨਾਲ ਨਹੀਂ ਪੈਦਾ ਹੋਇਆ ਅਤੇ ਚੜ੍ਹਦੀ ਜਵਾਨੀ ਦੇ ਵਿੱਚ ਕੋਈ ਕੈਂਸਰ ਹੋ ਗਿਆ, ਸ਼ੂਗਰ ਹੋ ਗਿਆ, ਜੇ ਹੋ ਗਿਆ, ਵੋ ਹੋ ਗਿਆ, ਇਹ ਵੀ ਮੁਸ਼ਕਲਾਂ ਨੇ। ਇਹ ਜੇ ਕੁਦਰਤ ਵੱਲੋਂ ਇਹੋ ਜਿਹੀ ਗੱਲ ਹੋ ਗਈ, ਪਰ ਉਹਨਾਂ ਨਾਲ ਜਿਉਣਾ ਕਿਵੇਂ ਆ? ਤੁਹਾਡੇ ਤਜ਼ਰਬੇ ਦੇ ਵਿੱਚੋਂ ਕੋਈ ਕਿਸੇ ਨੂੰ ਤਜ਼ਰਬਾ ਹੋਵੇ ਚਿਲਡਰਨ ਵਿਦ ਡਿਸੇਬਿਲਟੀ, ਚਿਲਡਰਨ ਵਿਦ ਸਪੈਸ਼ਲ ਨੀਡਸ ਦੇ ਪੇਰੈਂਟਸ ਹੋ ਜਿਹੜੇ, ਜਾਂ ਕੋਈ ਇਹੋ ਜਿਹਾ ਕੋਈ ਸੁਣਦਾ ਹੋਵੇ ਜਿਹੜਾ ਠੀਕ ਹੋ ਕੇ ਅੱਜ ਕਮਿਊਨਿਟੀ ਦੇ ਵਿੱਚ ਬੰਦਾ ਵਿਚਰ ਰਿਹਾ, ਅਤੇ ਜਾਂ ਤੁਸੀਂ ਡਿਸੇਬਿਲਟੀ ਨਾਲ ਜਿਉਂ ਰਹੇ ਹੋ, ਤੁਹਾਡਾ ਮਨੋ ਬਲ ਕਹਿ ਚ ਉਹਨੂੰ ਕਿਵੇਂ ਲੈਂਦੇ ਹੋ ਤੁਸੀਂ? ਕੋਈ ਤੁਰਨ ਦੀ ਤੰਗੀ ਹੈ, ਖਾਣ ਦੀ ਤੰਗੀ ਹੈ, ਵੇਖਣ ਦੀ ਤੰਗੀ ਹੈ, ਉਹ ਆਪਣਾ ਤਜ਼ਰਬਾ ਜਿਹੜਾ ਦਿਲ ਦਾ ਤਜ਼ਰਬਾ ਹੈ ਵੀ ਕਿੱਥੇ ਤੁਸੀਂ ਕਿਵੇਂ ਮਹਿਸੂਸ ਕਰਦੇ ਹੋ। 604-204-0600 ਜੇ ਤੁਸੀਂ ਸਾਂਝ ਪਾਉਣੀ ਚਾਹੋ। ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ 604-503-8787 ਡੇ ਟੂ ਡੇ ਹੋਲਸੇਲ .ca 78 ਤੇ 128 ਤੇ ਜਿਹੜੀ ਇਹ ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਵੱਡਾ ਗਰੋਸਰੀ ਸਟੋਰ ਹੈ, ਵੱਡੇ ਸਟੋਰ ਦੇ ਵਿੱਚ ਤਾਜ਼ੇ ਫਲ ਸਬਜ਼ੀਆਂ ਸਾਰੀ ਗਰੋਸਰੀ ਤੁਸੀਂ ਲੈ ਸਕਦੇ ਹੋ। 604-503-8787 ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ। ਓਕ ਐਂਡ ਓਨੈਕਸ ਇੱਕ ਵਾਲੀ ਦੇ ਵਿੱਚ ਮਲਟੀ ਫੈਮਲੀ ਪ੍ਰੋਜੈਕਟ ਆ ਰਿਹਾ, ਓਕ ਓਨੈਕਸ OAKONYX.CA 604-363-5654 6043-63-5654 140 Street ਦਾ ਜਿਹੜਾ ਸਟੇਸ਼ਨ ਬਣਨਾ ਸਰੀ ਲੈਂਗਲੀ ਸਕਾਈ ਟ੍ਰੇਨ ਐਕਸਟੈਂਸ਼ਨ 'ਤੇ, ਅਤੇ ਉੱਥੇ 5 ਮਿੰਟ ਦੀ ਦੂਰੀ ਤੋਂ ਇਹ ਸਕਾਈ ਟ੍ਰੇਨ ਸਟੇਸ਼ਨ ਤੋਂ ਇਹ ਬਿਲਡਿੰਗ ਬਣ ਰਹੀ ਹੈ, 1-2-3 ਬੈਡਰੂਮ ਦੇ ਘਰ, ਅਤੇ ਬਾਲੀ ਦਾ ਏਰੀਆ, ਅਤੇ ਇੰਪੋਰੀਓ ਪ੍ਰੋਪਰਟੀਜ਼ ਜਿਹੜੀਆਂ ਇਹ ਪ੍ਰੀਮੀਅਮ ਕਮਿਊਨਿਟੀ ਪ੍ਰੀਮੀਅਰ ਕਮਿਊਨਿਟੀ ਸਰੀ ਦੀ ਲੈ ਕੇ ਆ ਰਹੇ ਨੇ ਤੁਹਾਡੇ ਲਈ। 604-363-5654 ਟਰਾਂਸਵਰਲਡ ਐਕਸਪ੍ਰੈਸ, ਟਰਾਂਸਵਰਲਡ ਐਕਸਪ੍ਰੈਸ ਭਾਈਚਾਰੇ ਦੀ ਮੰਨੀ ਪ੍ਰਮੰਨੀ ਇੱਕ ਟਰਾਂਸਪੋਰਟ ਕੰਪਨੀ, ਓਨਰ ਓਪਰੇਟਰ ਡਰਾਈਵਰ ਅਤੇ ਡਿਸਪੈਚਰ ਚਾਹੀਦੇ ਨੇ। 778-865-2534 LMIA ਇਹਨਾਂ ਦੇ ਕੋਲ ਹੈ, ਇਹ ਪਿੰਨ ਟੂ ਪਿੰਨ ਕੰਮ ਹੈ। ਲੈਂਗਲੀ ਦੇ ਵਿੱਚ ਵੱਡਾ ਯਾਰਡ ਹੈ, ਇਸ ਤਰ੍ਹਾਂ ਵਿਨੀਪੈਗ ਦੇ ਵਿੱਚ ਯਾਰਡ ਹੈ। 778-865-2534 ਟਰਾਂਸਵਰਲਡ ਐਕਸਪ੍ਰੈਸ। ਗੁਲ ਸਾਹਿਬ ਤੁਸੀਂ ਏਅਰ 'ਤੇ ਹੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ, ਨਮਸਕਾਰ। ਹੋਰ ਜੀ ਗਿੱਲ ਸਾਹਿਬ ਕੀ ਹਾਲ ਹੈ ਜੀ? ਠੀਕ ਹੈ ਗੁਲ ਸਾਹਿਬ ਜੀ, ਹਾਂਜੀ ਠੀਕ ਹੈ ਜੀ। ਹਾਂਜੀ ਦੇਖੋ ਗੱਲ ਇਹ ਜੀ, ਕਈ ਵਾਰੀ ਤੁਹਾਨੂੰ ਪਰਸਨਲ ਕਈ ਵਾਰੀ ਇਹ ਹੁੰਦਾ ਆਪਦੀ ਫੈਮਿਲੀ 'ਚ ਵਿੱਚ ਵੀ ਕੋਈ ਪ੍ਰੋਬਲਮ ਆ ਜਾਂਦੀ ਹੈ। ਮੇਰਾ ਆਪਦਾ ਪੋਤਾ ਹੈਗਾ, ਉਹ ਬਾਕੀ ਸਾਰਾ ਕੁਛ ਸਮਝ ਆਉਂਦੇ, ਉਹਨੂੰ ਹਰ ਕੁਛ ਸਭ ਕੁਛ ਕਰਦਾ, 7-8 ਸਾਲ ਦਾ ਹੀ ਹੈਗਾ, ਪਰ ਉਹ ਥੋੜਾ ਜਿਹਾ ਬੋਲਣ ਦੀ ਪ੍ਰੋਬਲਮ ਹੈ। ਅੱਛਾ ਜੀ। ਜ਼ਿਆਦਾ ਬੋਲ ਨਹੀਂ ਸਕਦਾ, ਸਮ ਟਾਈਮ ਉਹ ਕੁਛ ਵਰਡ ਬੋਲਦਾ, ਪਰ ਸਕੂਲ ਜਾਂਦਾ ਰੈਗੂਲਰਲੀ, ਤੋ ਕੋਈ ਕਿਸੇ ਨੇ ਜਵਾਕਾਂ ਦਾ ਪਲੇ ਕਰਦਾ ਐਵਰੀਥਿੰਗ,
ਸੋ ਕਈ ਵਾਰੀ ਕੀ ਹੁੰਦਾ ਵੀ ਤੁਹਾਨੂੰ ਆਪ ਵੀ ਕੋਸ਼ਿਸ਼ ਕਰਨੀ ਪੈਂਦੀ ਹੈ ਬੱਚਿਆਂ ਵਾਸਤੇ ਵੀ ਇਹ ਨੀ ਹੈਗਾ ਵੀ ਨਿਰਾ ਪੂਰਾ ਤੁਸੀਂ ਸਾਡੇ ਬੱਚੇ ਨੂੰ ਆਹ ਨੀ ਹੈਗਾ ਤਾਂ ਗੌਰਮੈਂਟ ਨੂੰ ਕਹੋ ਜੀ ਆਹ ਕਰੋ ਤੁਸੀਂ ਲੇਕਿਨ ਤੁਹਾਨੂੰ ਆਪ ਜਿਹੜੀ ਮਿਹਨਤ ਜਿਹੜੀ ਹੈ ਨਾ ਜੀ ਉਹ ਜ਼ਿਆਦਾ ਕਰਨੀ ਪੈਂਦੀ ਹੈ ਇਹ ਜਿਹੜੀ ਮੇਨ ਚੀਜ਼ ਹੁੰਦੀ ਹੈ ਕਿ ਤੁਸੀਂ ਬੱਚੇ ਨੂੰ ਜੇ ਕਰੇ ਹੋਰ ਬੱਚੇ ਹੈਗੇ ਛੋਟੇ ਵੀ ਉਹਨਾਂ ਨਾਲ ਉਹ ਪਲੇ ਕਰੇ ਤਾਂ ਕਿ ਉਹ ਆਪਣੀ ਕੋਸ਼ਿਸ਼ ਕਰੇ ਵੀ ਮੈਂ ਇਹਨਾਂ ਨਾਲ ਬੋਲਾਂ ਗੱਲ ਕਰਾਂ ਔਰ ਇਸੇ ਕਰਕੇ ਜੋ ਸਕੂਲ ਆਪਾਂ ਲਾਉਣੇ ਹੈਗੇ ਵੀ ਜਿਹੜੇ ਬੱਚੇ ਉੱਥੇ ਇਹਦੇ ਹਾਂਦੇ ਹੁੰਦੇ ਆ ਜਾਂ ਥੋੜੇ ਛੋਟੇ ਮੋਟੇ ਵੱਡੇ ਵੀ ਹੁੰਦੇ ਹੈਗੇ ਜਦੋਂ ਉਹਨਾਂ 'ਚ ਬੱਚਾ ਪਲੇ ਕਰਦਾ ਹੈਗਾ ਨਾ ਤਾਂ ਆਟੋਮੈਟਿਕਲੀ ਜਿਹੜੀ ਇਹ ਇੰਟਰਨਲ ਪਾਵਰ ਹੈ ਨੇ ਬੱਚੇ ਦੀ ਉਹ ਆਪਣੇ ਆਪ ਗਰੋ ਹੁੰਦੀ ਹੈ ਫਿਰ ਉਹ ਤੁਹਾਨੂੰ ਆਪਣੇ ਆਪ ਕੋਸ਼ਿਸ਼ ਕਰਦਾ ਹੈਗਾ ਵੀ ਮੈਂ ਵੀ ਕਰਾਂ ਇਹ ਬੋਲ ਰਿਹਾ ਮੈਂ ਵੀ ਬੋਲਾਂ ਸੋ ਇਸ ਕਰਕੇ ਜੀ ਥੋੜ੍ਹੀ ਜਿਹੀ ਪੇਰੈਂਟਸ ਨੂੰ ਵੀ ਜਿਹੜੀ ਹੈਗੀ ਆਪਣਾ ਜਿਹੜੀ ਖੱਜਲ ਖੁਆਰੀ ਜੀ ਹੁੰਦੀ ਹੈ ਪਰ ਲੇਕਿਨ ਖੱਜਲ ਖੁਆਰੀ ਨਾ ਸਮਝੋ ਆਪਦੀ ਡਿਊਟੀ ਸਮਝੋ ਫਿਰ ਇਸ ਕਰਕੇ ਕਿ ਆਪਦਾ ਪੁੱਤਰ ਹੈ ਆਪਦਾ ਲੜਕੀ ਹੈ ਜੋ ਵੀ ਹੈ ਸੋ ਇਸ ਕਰਕੇ ਤੁਹਾਨੂੰ ਅਗਰ ਆਪ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੀ ਮਿਹਨਤ ਬਿਲਕੁਲ ਸਕਸੈਸਫੁਲ ਹੋ ਜਾਂਦੀ ਹੈ ਜੀ ਤਾਂ ਕਿ ਆਪਾਂ ਦੂਸਰਿਆਂ ਦੇ ਉੱਤੇ ਨਾ ਸੋਚੀਏ ਵੀ ਇਹ ਸਾਡੀ ਹੈਲਪ ਕਰੂਗਾ ਅਗਰ ਤੁਸੀਂ ਹੈਲਪ ਕਰੋਗੇ ਤਾਂ ਆਟੋਮੈਟਿਕਲੀ ਰੱਬ ਵੀ ਤੁਹਾਡੀ ਹੈਲਪ ਕਰਦਾ ਜੀ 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 ਧੰਨਵਾਦ ਥੈਂਕ ਯੂ ਜੀ ਧੰਨਵਾਦ ਗੋਲ ਸਾਹਿਬ ਥੈਂਕ ਯੂ ਥੈਂਕ ਯੂ ਸਰ ਹਰਜੀਤ ਸਿੰਘ ਜੀ ਲਾਈਨ ਨੰਬਰ 2 ਹਾਂਜੀ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਹਾਂਜੀ ਮੈਂ ਤੁਹਾਡਾ ਪ੍ਰੋਗਰਾਮ ਸੁਣਦਾ ਜੀ ਬਹੁਤ ਸੋਹਣਾ ਤੁਸੀਂ ਟੋਪਿਕ ਲੈ ਕੇ ਆਏ ਆ ਇਹ ਧੰਨਵਾਦ ਜੀ ਤੇ ਇਹਦੇ ਬਹੁਤ ਜ਼ਿਆਦਾ ਆਪਣੇ ਅਵੇਅਰਨੈਸ ਦੀ ਸਪੈਸ਼ਲੀ ਆਪਣੀ ਕਮਿਊਨਿਟੀ ਦਾ ਬਹੁਤ ਲੋੜ ਆ ਲਿਟਰੇਸੀ ਮੇਰੇ ਵਾਈਫ ਸਪੈਸ਼ਲ ਨੀਡਸ ਕਿਸ ਨਾਲ ਕੰਮ ਕਰਦੇ ਇੱਥੇ ਅੱਛਾ ਜੀ ਜਿਵੇਂ ਡਿਸਬਿਲਿਟੀ ਆ ਜਾਂ ਤੇ ਜਿਵੇਂ ਨਿਆਣਿਆਂ ਨੂੰ ADHD ਆ ਆਟਿਜ਼ਮ ਇਹ ਪ੍ਰੋਬਲਮ ਆ ਨਾ ਤੇ ਪਰਸਨਲ ਐਕਸਪੀਰੀਅੰਸ ਮੈਂ ਦੱਸ ਦਿੰਦਾ ਮੈਂ ਇੰਡੀਆ ਹੁੰਦੇ ਸੀ ਨਾ ਸਾਡੇ ਪਿੰਡ ਇੱਕ ਹੁੰਦਾ ਸੀ ਮੁੰਡਾ ਉਹਨੂੰ ਪਿੰਡ 'ਚ ਕਮਲਾ ਕਮਲਾ ਕਹਿੰਦੇ ਰਹਿੰਦੇ ਸੀ ਤੇ ਮੈਂ ਜੋ ਇੱਥੇ ਆਇਆ ਆਪਣੇ US ਦੇ ਵਿੱਚ ਤੇ ਮੈਂ ਇਹਦੇ ਡਿਵੈਲਪਮੈਂਟ ਸੈਂਟਰ 'ਚ ਕੰਮ ਕੀਤਾ ਤੇ ਉਹਨੂੰ ਡਾਊਨ ਸਿੰਡਰੋਮ ਸੀਗਾ ਸਾਨੂੰ ਤੁਹਾਨੂੰ ਪਤਾ ਲੱਗਿਆ ਅੱਛਾ ਜੀ ਆਪਣਾ ਤੇ ਆਪਣੇ ਇੰਡੀਆ 'ਚ ਦਮਾ ਗੱਲ ਪੰਜਾਬ ਦੇ ਵਿੱਚ ਕੋਈ ਨਾ ਅਵੇਅਰਨੈਸ ਘੱਟ ਹੋਣ ਕਰਕੇ ਜੀ ਤੇ ਇੱਕ ਫੈਮਿਲੀਜ਼ ਵੀ ਇੱਕ ਤਰ੍ਹਾਂ ਆਪਾਂ ਕਿ ਧੱਬਾ ਸਮਝਦੇ ਆ ਕਲੰਕ ਸਮਝਦੇ ਆ ਜਾਂ ਆਪਾਂ ਕਿ ਡਿਸਗ੍ਰੇਸ ਸਮਝਦੇ ਆ ਉਹ ਸ਼ੇਅਰ ਨਹੀਂ ਕਰਦੇ ਗੇ ਤੇ ਨਿਆਣੇ ਨੂੰ ਛੋਟੇ ਹੁੰਦੇ ਨੂੰ ਜੇ ਹੈਲਪ ਮਿਲਦੇ ਨਾ ਉਹਦੇ ਨਾਲ ਬਹੁਤ ਫਾਇਦਾ ਹੋ ਸਕਦਾ ਇਨ ਦਾ ਲੌਂਗ ਰਨ ਤੇ ਮੇਰੇ ਵਾਈਫ ਵੀ ਕਿਉਂਕਿ ਉਹ ਕੰਮ ਕਰਦੇ ਆ ਇਹਨਾਂ ਸਪੈਸ਼ਲ ਨੀਡਸ ਨਾਲ ਕਈ ਵਾਰੀ ਇਹ ਡਿਸਕਸ ਕਰਦੇ ਹਾਂ ਵੀ ਇੰਡੀਆ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਕੋਈ ਫੈਸਿਲਿਟੀ ਖੁੱਲ੍ਹੇ ਤੇ ਆਪਾਂ ਉਹਦੀ ਅਸਿਸਟੈਂਸ ਕਰ ਸਕੀਏ ਚਾਹੇ ਆਪਾਂ ਕੋਈ ਆਪਣੇ ਕੋਲ ਮਟੀਰੀਅਲ ਜੋ ਵੀ ਨੇ ਨਿਆਣਿਆਂ ਨੂੰ ਅਸੈਸ ਕਰਨ ਲਈ ਤਾਂ ਕਿ ਉਹਨਾਂ ਨੂੰ ਬੈਟਰ ਲਾਈਫ ਹੋ ਸਕੇ ਯਾਰ ਤੁਸੀਂ ਆਹ ਲੈ ਕੇ ਆਏ ਆ ਤੇ ਜਿਹੜੇ ਤੁਸੀਂ ਭਾਈ ਸਾਹਿਬ ਨਾਲ ਗੱਲ ਕਰ ਰਹੇ ਸੀ ਉਹਨਾਂ ਦੀ ਕੰਟੈਕਟ ਇਨਫੋਰਮੇਸ਼ਨ ਸ਼ੇਅਰ ਕਰਿਓ ਕਿ ਆਪਾਂ ਵੀ ਕੁਛ ਪਾਰਟੀਸਪੇਟ ਕਰ ਸਕੀਏ ਬਿਲਕੁਲ ਜੀ ਮੈਂ ਉਹਨਾਂ ਦਾ ਫੋਨ ਨੰਬਰ ਸ਼ੇਅਰ ਕਰ ਦਿੰਦਾ ਜੀ ਹੁਣੇ ਕਰ ਦਿੰਦਾ ਹਾਂਜੀ ਥੈਂਕ ਯੂ ਜੀ ਧੰਨਵਾਦ ਜੀ ਸਰਜੀਤ ਸਿੰਘ ਜੀ ਥੈਂਕ ਯੂ ਜੀ ਬਾਏ ਬਾਏ ਸੋ ਇਹ ਉੱਥੇ ਸਟਿਗਮਾ ਬਹੁਤ ਵੱਡਾ ਸੀ ਪਰ ਇੱਥੇ ਇਹ ਬਹੁਤ ਅਲੱਗ ਕਿਸਮ ਦੇ ਨਾਲ ਇਸ ਨੂੰ ਲਿਆ ਜਾਂਦਾ ਬਹੁਤ ਜਿਵੇਂ ਦੱਸ ਕੇ ਗਏ ਨੇ ਸਰ ਹਰਜੀਤ ਸਿੰਘ ਹੋਣੀ ਕਿ ਭੈਣ ਜੀ ਹੋਣੀ ਕੰਮ ਇਸ ਵਿਸ਼ੇ 'ਤੇ ਇਹਨਾਂ ਇਹਨਾਂ ਬੱਚਿਆਂ ਨਾਲ ਕਰਦੇ ਨੇ ਇੱਕ ਅਲੱਗ ਆਨੰਦ ਹੈ ਕੁਦਰਤ ਦੀ ਉਹ ਦੇਣ ਹੈ ਕੁਦਰਤ ਦੀ ਦੇਣ ਨੂੰ ਤੁਸੀਂ ਕਿਸ ਤਰ੍ਹਾਂ ਉਹਨਾਂ ਦੀ ਸੇਵਾ ਕਰਦੇ ਹੋ ਇਹ ਬੜਾ ਅਲੱਗ ਕਿਸਮ ਦਾ ਜਿਹੜਾ ਇੱਕ ਤਜ਼ਰਬਾ ਹੈ ਇਸ ਨੂੰ ਰੱਖਣਾ ਵੀ ਇਸ ਤਰ੍ਹਾਂ ਹੀ ਚਾਹੀਦਾ ਪਿਆਰ ਦੇ ਨਾਲ ਦੇਣਾ ਉਹ ਅਤੇ ਸਭ ਠੀਕ ਹੋ ਜਾਂਦਾ ਸਮੇਂ ਨਾਲ ਮੁਸ਼ਕਲ ਜੇ ਆਉਂਦੀ ਹੈ ਜਿਹਨੇ ਦਿੱਤੀ ਆ ਉਹ ਦੂਰ ਵੀ ਲੈ ਜਾਂਦਾ ਮੁਸ਼ਕਲ ਤੁਹਾਡੇ ਤੋਂ ਲਾਈਫ ਸਟਾਈਲ ਮੈਂ ਮੁਸ਼ਕਲ ਫਿਰ ਵੀ ਨਾ ਕਹਾਂ ਮੁਸ਼ਕਲ ਨਹੀਂ ਹੈ ਇਹਨੂੰ ਸ਼ਬਦ ਏ ਠੀਕ ਨਹੀਂ ਮੁਸ਼ਕਲ ਇਹ ਕੁਦਰਤ ਹੈ ਕੋਈ ਕਿਸੇ ਉਹਦੇ ਨਾਲ ਜੰਮ ਪੈਂਦਾ ਮੁਸ਼ਕਲ ਕੋਈ ਕਿਸੇ ਨਾਲ ਜਿਹੜੀ ਡਿਸੇਬਿਲਿਟੀ ਨਾਲ ਪੈਦਾ ਹੋ ਜਾਂਦਾ ਮਨੋਜ ਜੀ ਲਾਈਨ ਨੰਬਰ 1 ਹਾਂਜੀ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਨੋਜ ਜੀ ਭਾਅ ਜੀ ਇਹ ਟੌਪਿਕ ਬਹੁਤ ਵਧੀਆ ਤੇ ਮੇਰੇ ਵਾਈਫ ਵੀ ਇਸੇ ਫੀਲਡ 'ਚ ਜੌਬ ਕਰਦੇ ਆ ਅੱਛਾ ਜੀ ਤੇ ਉਹ ਇਹੀ ਕਹਿੰਦੇ ਆ ਕਹਿੰਦੇ ਜਿਵੇਂ ਆਪਾਂ ਇੰਡੀਆ 'ਚ ਕਹਿ ਦਿੰਦੇ ਆ ਨਾ ਵੀ ਡਿਸੇਬਲ ਹੈ ਬੱਚਾ ਤੇ ਉਰੇ ਕਹਿੰਦੇ ਵੀ ਇਹ ਚੀਜ਼ ਨੀ ਕਹਿੰਦੇ ਉਰੇ ਕਹਿੰਦੇ ਡਿਫਰੈਂਟਲੀ ਏਬਲ ਵੀ ਉਹਨੂੰ ਉਵੇਂ ਹੀ ਟ੍ਰੀਟ ਕਰਨਾ ਜਿਵੇਂ ਨਾਰਮਲ ਬੱਚਾ ਟ੍ਰੀਟ ਕਰਦੇ ਆ ਆਪਾਂ ਵੈਰੀ ਗੁੱਡ ਤੇ ਬਾਕੀ ਉਹ ਕਹਿੰਦੇ ਵੀ ਡੇਲੀ ਬੱਚੇ ਦਾ ਬਿਹੇਵ ਵੀ ਚੇਂਜ ਹੋ ਸਕਦਾ ਉਹ ਫਿਰ ਉਵੇਂ ਹੀ ਮੋਲਡ ਹੋਣਾ ਪੈਂਦਾ ਇਹਨਾਂ ਨੂੰ ਤੇ ਬਾਕੀ ਇੱਕ ਮੇਰਾ ਐਕਸਪੀਰੀਅੰਸ ਸੀਗਾ ਆਸਟ੍ਰੇਲੀਆ 'ਚ ਵੀ ਮੈਂ ਟੈਕਸੀ ਡਰਾਈਵ ਕਰਦਾ ਸੀਗਾ ਅੱਛਾ ਜੀ ਵਿਜ਼ਨ ਇੰਪੇਅਰਡ ਪਰਸਨ ਸੀਗੇ ਅੱਛਾ ਜੀ ਉਹ ਮੈਨੂੰ ਮਿਲੇ ਜਦ ਮੈਂ ਟੈਕਸੀ 'ਚ ਉਹਨਾਂ ਨੂੰ ਬਿਠਾਇਆ ਤਾਂ ਮੈਨੂੰ ਨਹੀਂ ਸੀ ਪਤਾ ਵੀ ਉਹ ਵਿਜ਼ਨ ਇੰਪੇਅਰਡ ਹੈ ਬੈਠ ਕੇ ਉਹਨਾਂ ਨੇ ਮੈਨੂੰ ਡਾਇਰੈਕਸ਼ਨ ਇੰਨੀ ਵਧੀਆ ਦਈ ਤੇ ਮੈਂ ਖੁਦ ਹੈਰਾਨ ਹੋ ਗਿਆ ਸੀਗਾ ਇੱਕ ਇੱਕ ਪੁਆਇੰਟ ਉਹਨਾਂ ਨੇ ਦੱਸਿਆ ਵੀ ਉਰੇ ਜਾ ਕੇ ਐਂ ਲਾਈਟ ਆਊਗੀ ਅੱਗੇ ਇੱਧਰ ਪਿੱਲਰ ਆਊਗਾ ਐਵੇਂ ਆਊਗਾ ਤੇ ਮੈਨੂੰ ਉਰੇ ਡ੍ਰੌਪ ਕਰ ਦੇ ਕਮਾਲ ਹੋ ਗਈ ਕਮਾਲ ਹੋ ਗਈ ਤੇ ਜਦ
ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਉਰੇ ਕੀ ਕਰਨ ਆਏ ਹੈ, ਫਿਰ ਉਹਨਾਂ ਨੇ ਮੈਨੂੰ ਇਹ ਕਿਹਾ, ਕਹਿੰਦੇ ਅਸੀਂ ਹਰ ਥਰਸਡੇ ਤਿੰਨ ਚਾਰ ਜਾਣੇ ਹੈ ਤੇ ਟੇਬਲ ਟੈਨਿਸ ਖੇਲਣ ਆਉਂਦੇ ਵਾਹ ਬਿਨਾਂ ਅੱਖਾਂ ਤੋਂ ਵਾਹ ਮਤਲਬ ਉਹ ਇਹੋ ਜਿਹੀ ਤਰ੍ਹਾਂ ਪ੍ਰਿਪੇਅਰ ਕਰਦੇ ਆ ਲੋਕ ਮਨੋਜ ਜੀ ਬਹੁਤ ਮੈਂ ਮਤਲਬ ਸ਼ਬਦ ਨੀ ਹੈਰਾਨੀ ਹੋ ਗਈ ਕੀ ਕਹਿ ਸਕਦਾ ਜੀ ਬੰਦਾ ਕੀ ਕਹਿ ਸਕਦਾ ਇਹਦੇ ਬਾਅਦ ਕੋਈ ਸ਼ਬਦ ਹੀ ਹੈ ਨੀ ਹਾਂਜੀ ਵੀ ਮਤਲਬ ਅੱਖਾਂ ਵਾਲਾ ਬੰਦਾ ਵੀ ਆਪਾਂ ਕਹਿ ਦਿੰਦੇ ਵੀ ਕਈ ਵਾਰ ਚੀਜ਼ ਮਿਸ ਹੋਜੂਗੀ ਪਰ ਉਹ ਬੰਦੇ ਨੇ ਜਿਵੇਂ ਮੈਨੂੰ ਡਾਇਰੈਕਸ਼ਨ ਦੱਸੀ ਤੇ ਮੈਂ ਜਾ ਕੇ ਉਹ ਚੀਜ਼ਾਂ ਮੇਰੀ ਅੱਖਾਂ ਦੇ ਮੂਹਰੇ ਆਈ ਜਾਣ ਵੀ ਹਾਂ ਆ ਗਿਆ ਆ ਗਿਆ ਵਾਹ ਤੇ ਉਸ ਤੋਂ ਬਾਅਦ ਜਦ ਉਹਨੇ ਕਿਹਾ ਵੀ ਅਸੀਂ ਟੇਬਲ ਟੈਨਿਸ ਖੇਲਦੇ ਹਾਂ ਤੇ ਉੱਪਰੋਂ ਫਿਰ ਉਹੀ ਗੱਲ ਹੋ ਗਈ ਵੀ ਹੈਰਾਨੀ ਦਾ ਕੋਈ ਉਹ ਨੀ ਰਿਹਾ ਮਨੋਜ ਜੀ ਧੰਨਵਾਦ ਬਹੁਤ ਬਹੁਤ ਤੁਸੀਂ ਫੋਨ ਕੀਤਾ ਥੈਂਕ ਯੂ ਭਾਈ ਸਾਹਿਬ ਨੇ ਸਾਡੇ ਹਰਵੀਰ ਸਿੰਘ ਗਰੇਵਾਲ ਲਿਕਰ ਬ੍ਰਾਂਚ ਦੇ ਵਿੱਚ ਮੈਨ ਜਿਹੜੀ ਮੈਨੇਜਮੈਂਟ ਦੇ ਵਿੱਚ ਡਿਜ਼ਾਈਨ ਉਹ ਪ੍ਰੋਗਰਾਮ ਕਰ ਲਏ ਜਿਹੜੇ ਮਤਲਬ ਤੁਸੀਂ ਸ਼ਬਦ ਵੇਖਿਓ ਕਦੇ ਈਮੇਲ ਲਿਖੀ ਹੋਈ ਬਾਈ ਜੀ ਦੀ ਅਤੇ ਫੋਨ ਆਉਣੇ ਫੋਨ ਜਾਣੇ ਅਤੇ ਗੱਲ ਜਿਹੜੀ ਸੌ ਸੰਜਾਖਿਆਂ ਦੇ ਬਰਾਬਰ ਦੀ ਅਕਲ ਹੈ ਅਤੇ ਕਮਿਊਨਿਟੀ ਅਵੇਅਰਨੈਸ ਲਈ ਜਿੱਥੇ ਪੈਰ ਗੱਡ ਤਾਂ ਪਿੱਛੇ ਨੂੰ ਨਹੀਂ ਹੋਣ ਦੀ ਕਹਾਣੀ ਕੋਈ ਔਰ ਅਲੀਟ ਅਲੀਟ ਆਫ ਅਲੀਟ ਜਿਹੜੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਬਾਈ ਜੀ ਨੇ ਪੜ੍ਹਾਈ ਕੀਤੀ ਹੈ ਸਿਰੇ ਹੁਣ ਕਰ ਲਓ ਗੱਲ ਕਿਸੇ ਵਿਸ਼ੇ 'ਤੇ ਜੇ ਨਾ ਉੱਤਰ ਹੋਵੇ ਤਾਂ ਮੈਨੂੰ ਕਹਿ ਦਿਓ ਲੈ ਮਤਲਬ ਯੂ ਨੇਮ ਇਟ ਕੋਈ ਵਿਸ਼ਾ ਹੋਵੇ ਅਤੇ ਸਜਾਖਿਆਂ ਦੀ ਗੱਲ ਜਿਹਨੇ ਕਰਨਾ ਹੀ ਕਿਸੇ ਲਈ ਕੁਛ ਨਹੀਂ ਉਹਨਾਂ ਉਹਨਾਂ ਨਾਲੋਂ ਉਹ ਉਹਨੂੰ ਕਿਹੜੇ ਕਿਹੜੀ ਕੈਟੇਗਰੀ 'ਚ ਰੱਖੋਗੇ ਰਾਜਸਵੰਤ ਸਿੰਘ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਅੱਛਾ ਮੈਂ ਵੀ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ ਸੀ ਜੀ ਜਿਹੜੇ ਬੱਚੇ ਡਿਸੇਬਲਡ ਹੁੰਦੇ ਆ ਜੀ ਇਹਨਾਂ ਨੂੰ ਸੰਭਾਲਣਾ ਕਿੰਨਾ ਔਖਾ ਹੈਗਾ ਮੈਂ ਮੇਰੇ ਦੋਸਤ ਹੈਗੇ ਆ ਚੰਗੀ ਜੋਬ ਹੈ ਦੋਨੇ ਮਤਲਬ ਮੀਆਂ ਬੀਬੀ ਦੋਨੇ ਹਾਈਲੀ ਕੁਆਲੀਫਾਈਡ ਹੈ ਉਹਨਾਂ ਦੇ ਦੋ ਬੱਚੇ ਹੋਏ ਪਹਿਲਾ ਬੱਚਾ ਲੜਕਾ ਹੋਇਆ ਦੂਜਾ ਵੀ ਲੜਕਾ ਹੋਇਆ ਦੋਨੋਂ ਡਿਸੇਬਲਡ ਮੈਂ ਵੀ ਬਹੁਤ ਜਾਣਨ ਦੀ ਕੋਸ਼ਿਸ਼ ਕੀਤੀ ਉਹ ਵੀ ਛੋਟੇ ਹੁੰਦੇ ਨੂੰ ਸੰਭਾਲਣਾ ਤਾਂ ਸੌਖਾ ਹੈਗਾ ਸੰਭਾਲਦੇ ਆ ਉਹ ਜੋਬ ਕਰਦੇ ਜਨਾਨੀ ਨੂੰ ਫਿਰ ਬੱਚੇ ਸੰਭਾਲਣ ਤੇ ਹੋ ਗਏ ਮਤਲਬ ਜਿਹੜੀ ਉਹਨੂੰ ਵੀ ਪਏ ਸੀ ਉਹਨਾਂ ਨੂੰ ਨਹਾਉਣਾ ਧੋਣਾ ਬਹੁਤ ਸੇਵਾ ਘਰ ਵੀ ਅੱਛਾ ਪੈਸੇ ਵਾਲੇ ਬੰਦੇ ਉਦਾਂ ਤੇ ਕਿਉਂ ਹੁੰਦਾ ਇਹ ਕਈ ਤਾਂ ਜੇਜ ਦੀ ਗੱਲ ਹੁੰਦੀ ਹੈ ਵੀ ਜਿਹੜੇ ਇੱਦਾਂ ਦੇ ਹੰਡੀ ਬੱਚੇ ਪੈਦਾ ਹੋ ਜਾਂਦੇ ਆ ਜਿਹੜੇ ਬੋਲ ਨਹੀਂ ਸਕਦੇ ਇੱਕ ਮਾਤਾ ਦੇ ਲਈ ਉਹਨਾਂ ਨੂੰ ਮਤਲਬ ਨਹਾਉਣਾ ਧੋਣਾ ਕੱਪੜੇ ਬਦਲਣੇ ਬਹੁਤ ਮੁਸ਼ਕਲ ਹੈ ਹਾਂਜੀ ਇਸ ਕਰਕੇ ਉਹ ਫਿਰ ਜਦੋਂ ਇਹ ਕਹਿੰਦੇ ਹੁਣ ਇਹ ਕਿਸਮਤ ਦੀ ਗੱਲ ਹੈ ਭਾਗਾਂ ਦੀ ਗੱਲ ਹੈ ਜੋ ਪਰਮਾਤਮਾ ਨੂੰ ਕਰਨਾ ਹੁੰਦਾ ਹੋਣਾ ਹੁੰਦਾ ਮਤਲਬ ਬੇਵੱਸ ਹੋ ਜਾਂਦਾ ਜੀ ਬੰਦਾ ਮਤਲਬ ਬਹੁਤ ਚੰਗੀ ਹੈ ਬਹੁਤ ਹੀ ਗੁਰੂ ਘਰ ਦੇ ਪ੍ਰੇਮੀ ਹੈ ਪਰ ਬੱਚਿਆਂ ਦੇ ਵੱਲੋਂ ਉਹਨਾਂ ਨੂੰ ਬਹੁਤ ਮਤਲਬ ਜਾਏਗਾ ਮੈਂ ਤਾਂ ਹਮੇਸ਼ਾ ਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਧੰਨ ਦੇ ਉਹ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਸੰਭਾਲਦੇ ਕੁਦਰਤ ਹੈ ਜੀ ਕੁਦਰਤ ਹੈ ਬਰਾੜ ਸਾਹਿਬ ਆਖਰੀ ਕਾਲਰ ਲਾਈਨ ਨੰਬਰ 1 ਸਤਿ ਸ਼੍ਰੀ ਅਕਾਲ ਜੀ ਗੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ ਇੱਕ ਗੀਤ ਹੈ ਜੀ ਮੈਂ ਕਾਫੀ ਰਾਜੂ ਚੌਧਰੀ ਜੀ ਦਾ ਵਟਸਐਪ ਲੈ ਲਓ ਜੀ 91 ਓਬੀਅਸਲੀ ਕੋਡ 814-606-6887 814-606-6887 ਜੇ ਨਾ ਲਿਖੋਵੇ ਤਾਂ ਰੋਮਨ ਸ਼ੋਅ ਦੀ ਪ੍ਰੋਡਿਊਸਰ ਹੈ ਮੇਰੇ ਦੀ ਉਹਨਾਂ ਤੋਂ ਤੁਸੀਂ ਬਾਅਦ 'ਚ ਵੀ ਲੈ ਸਕਦੇ ਹੋ ਇਹ ਸੀ ਅੱਜ ਦਾ ਪ੍ਰੋਗਰਾਮ ਜੀ ਕੱਲ੍ਹ ਨੂੰ ਫੇਰ 9:15 ਵਜੇ ਮੁੜਤਾ ਧੰਨਵਾਦ ਆਪਣਾ ਖਿਆਲ ਰੱਖਣਾ